The Harjit Gill Show, only on Sher-E-Punjab Radio, AM600, your favorite news talk station. ਸ਼ੇਰ-ਏ-ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:12 ਹੋਏ ਨੇ। 5 ਦਸੰਬਰ ਦਾ ਦਿਨ ਹੈ, 2023 ਦਾ ਮੰਗਲਵਾਰ ਹੈ। 20 ਮੱਘਰ ਨਾਨਖੇ ਸੰਮਤ 555। ਨਿੱਘਾ ਹਾਰਦਿਕ ਸਵਾਗਤ ਹੈ ਜੀ। ਚੱਲਾਂਗੇ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੇ ਨਾਲ ਕਰਾਂਗੇ ਗੱਲਬਾਤ। ਉਸ ਤੋਂ ਬਾਅਦ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਆ ਰਹੇ ਨੇ। ਕਾਰਨ ਐਕਸਟੋਰਸ਼ਨ ਦੀਆਂ ਜਿਹੜੀਆਂ ਕਾਲਜ਼, ਘਰਾਂ 'ਤੇ ਚੱਲਦੀਆਂ ਗੋਲੀਆਂ, ਉਹਨਾਂ ਨੇ ਵਪਾਰੀਆਂ ਦਾ ਵਫਦ ਉਹਨਾਂ ਨੂੰ ਕੱਲ੍ਹ ਮਿਲਿਆ। ਕੀ ਉਹ ਸੋਚਦੇ ਨੇ, ਇਹਦਾ ਕਾਰਨ ਕੀ ਹੈ, ਇਸ 'ਤੇ ਗੱਲਬਾਤ ਹੋਏਗੀ। ਪਿਛਲੇ ਘੰਟੇ ਦੇ ਵਿੱਚ 2 ਵਿਸ਼ੇ ਤੁਹਾਡੇ ਨਾਲ ਵਿਚਾਰੇ ਜਾਣਗੇ ਅਤੇ ਤੁਸੀਂ ਸ਼ਾਮਲ ਹੋਣਾ। 604 204 0600 6042040600 604 204 0600 ਇਹੀ ਵਟਸਐਪ ਦਾ ਨੰਬਰ ਹੈ। ਤੁਸੀਂ ਵਟਸਐਪ 'ਤੇ ਕੋਈ ਸੁਨੇਹਾ ਭੇਜਣਾ ਚਾਹੁੰਦੇ ਹੋ ਅਤੇ ਸੈੱਲ ਨੰਬਰ ਮੇਰਾ 604 729 1224 ਹੈ। 6047291224। ਕਿੱਕਰ ਦਾ ਸੱਕ ਉਬਲੇ ਤੇ ਜੜ੍ਹਾਂ ਮਜੀਠ ਦੀਆਂ, ਇੱਕ ਚੁਟਕੀ ਸੂਹੇ ਖਾਬ ਦੀ, ਨਿਤ ਸੁਪਨੇ ਪੀਠ ਦੀਆਂ, ਵਿੱਚ ਰੰਗਣ ਖੱਦਰ ਨੱਡੀਆਂ ਤੇ ਡੁੱਲ ਡੁੱਲ ਪੈਂਦਾ ਚਾਵੇ, ਅੱਕ ਦੇ ਕੂਲੇ ਫੰਬਿਆ ਕਿਤੋਂ ਉੱਡਦਾ ਉੱਡਦਾ ਆ। ਅੱਜ ਕੋਟ ਕਲੀ ਦਾ ਰੰਗ ਵੇ ਤੇਰੀ ਦੇਹ ਨੂੰ ਦਿਆਂ ਚੜਾ, ਤੇ ਪਿੰਜ ਤੁੰਬ ਸੰਗ ਸਲੀਕਿਆਂ ਮੈਂ ਧਾਗਾ ਲਵਾਂ ਬਣਾ। ਇਹ ਧਾਗਾ ਮੇਰੇ ਦਾਜ ਦਾ ਮੈਨੂੰ ਲੱਗਦਾ ਸਕਾ ਭਰਾ, ਜਾਂ ਰੋਹੀ ਵਾਲੇ ਖੇਤ ਨੂੰ ਇੱਕ ਜਾਂਦੀ ਪਹੀ ਜਿਹਾ। ਵਿਰਖ ਨਵਾਈਆਂ ਟਾਹਣੀਆਂ ਤੇ ਤੁਸਾਂ ਨਵਾਈ ਧੌਣ ਕੇ, ਹੱਥ ਭਰੇਂਦੇ ਤੋਪਿਆਂ ਨੂੰ ਫੁੱਲ ਤਾਂ ਛਾਹੁੰਦੇ ਗਾਉਣ। ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ ਲਾਉਣ, ਤੇ ਦੂਜਾ ਪੱਤਰੋਂ ਪੱਤਰੀ ਅੱਜ ਮੱਛਰੀ ਫਿਰਦੀ ਪਾਉਣ। ਹਵਾ ਵੀ ਮੱਛਰ ਗਈ। ਸੁੱਬਰ ਤੇ ਤਿਲ ਪੱਤਰਾ ਹੈ ਨੀਲਕ ਘੁੰਗਟ ਬਾਗ, ਇੱਕ ਚੋਪ ਤਾਂ ਬੜੀ ਰੰਗੀਲੜੀ, ਧਾਗੇ ਦੇ ਖੁੱਲ੍ਹ ਗਏ ਭਾਗ। ਇਹ ਧੁੱਪਾਂ ਜ਼ਹਿਰ ਕਸੀਦੀਆਂ, ਇਹ ਧਰਤਾਂ ਮੋਰਨੀਆਂ, ਨੀ ਬਾਬਲ ਆਖੇ ਪੈਂਦੀਆਂ ਨੇ ਧੀਆਂ ਤੋਰਨੀਆਂ। ਇੱਕ ਸੂਈ ਮੇਰੀ ਨਿਕੜੀ, ਇੱਕ ਦਰਦ ਸਲੰਮੜੇ ਨੇ, ਲਿਖਿਆ ਸਾਹਾਂ ਨੂੰ ਚੁਗਣਾ ਹੈ ਪਰ ਮਾਨਸ ਚਮੜੇ ਨੇ। ਅੱਜ ਲਾਲ ਝਰੰਗਤਾ ਹੋ ਗਏ ਖੱਦਰ ਦੇ ਦਰਿਆ, ਮੈਨੂੰ ਅਗਲੇ ਘਰ ਵਿੱਚ ਤੋਰ ਕੇ ਪਰ ਕੱਲੀ ਰਹਿ ਜੂ ਮਾਂ। ਜੋ ਹਵਾ 'ਚ ਕੰਬਣ ਮੂੰਗਰੇ, ਮੇਰਾ ਮੱਥਾ ਜਿਹਾ ਡਰੇ, ਤੇ ਨਾਲੇ ਵੰਗਾਂ ਮਹਿੰਦੀਆਂ ਦਾ ਸੁਪਨਾ ਇੱਕ ਤਰੇ। ਮੈਂ ਬਣ ਜਾ ਫੁੱਲ ਫੁਲਕਾਰੀਆਂ, ਕੋਈ ਤੋਪੇ ਆਣ ਭਰੇ, ਮੈਨੂੰ ਚੁੰਮ ਕੇ ਹਿੱਕ ਨਾ ਲਾ ਲਵੇ, ਮੇਰੇ ਸਭੇ ਦੁੱਖ ਹਰੇ। ਮੈਨੂੰ ਚੁੰਮ ਕੇ ਹਿੱਕ ਨਾ ਲਾ ਲਵੇ, ਮੇਰੇ ਸਭੇ ਦੁੱਖ ਹਰੇ। ਦੁੱਖ ਨੂੰ ਪੀਓ ਜਾਊ। ਲਓ ਚੱਲੀਏ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਨਾਲ, ਪੱਤੀ ਸੇਖਵਾਂ ਬਰਨਾਲਿਓਂ ਗੱਲ ਕਰਦੇ ਹਾਂ। ਅਤੇ ਸਪੋਂਸਰ ਨੇ ਪਰਮਿੰਦਰ ਸਿੰਘ ਥਿੰਦ, ਥਿੰਕ ਇੰਸ਼ੋਰੈਂਸ। 604 828 7213 604 828 7213। ਦੂਸਰੇ ਸਪੋਂਸਰ ਨੇ ਪਰਮਿੰਦਰ ਸਿੰਘ ਥਿੰਦ ਨਾਲ ਥਿੰਕ ਇੰਸ਼ੋਰੈਂਸ.ca। ਇੰਸ਼ੋਰੈਂਸ ਦੇ ਸੰਬੰਧੀ ਜਾਣਕਾਰੀ ਸਾਰੀ ਲੈਣੀ ਹੈ ਤਾਂ 604 828 7213 ਥਿੰਕ ਇੰਸ਼ੋਰੈਂਸ.ca। ਦੂਸਰੇ ਸਪੋਂਸਰ ਨੇ ਸਮੋਸਾ ਟਾਈਮ 11 ਸਵੀਟਸ, ਸੀਡਰ ਪਾਰਕ ਪਲੇਸ ਦੇ ਵਿੱਚ ਮਠਿਆਈ ਦੀ ਵੱਡੀ ਦੁਕਾਨ ਆ, ਬੁਚਕਰ ਵਾਲੇ ਸੰਘੇੜਿਆਂ ਦੀ। ਰਵੀ ਸੰਘੇੜੇ ਨਾਲ 604 504 43 43 ਤੇ ਕੋਈ ਇਕੱਠ ਆ ਰਿਹਾ, ਕੋਈ ਮੰਗਣਾ, ਵਿਆਹ ਸ਼ਾਦੀ, ਤੇ ਕੋਈ ਭੋਗ ਅਖੰਡ ਪਾਠ ਸਾਹਿਬ ਦਾ ਪੈਣਾ, ਤਾਂ ਹਲਵਾਈ ਚਾਹੀਦਾ, ਮਠਿਆਈਆਂ ਚਾਹੀਦੀਆਂ ਨੇ ਤਾਜ਼ੀਆਂ ਅਤੇ ਸੁੱਚਮ ਨਾਲ ਬਣਾਈਆਂ, ਤਾਂ 604 504 43 43। ਠੰਡ ਵਾਲੀਆਂ ਖਾਸ ਮਠਿਆਈਆਂ ਨੇ, ਪੁੱਛਿਓ ਕਦੇ ਜਾ ਕੇ ਵੀ ਬਾਈ ਉਹ ਦੇ ਜਿਹੜੀ ਠੰਡ ਦੇ ਵਿੱਚ ਤਰੌਟੀ ਰੱਖਦੀ ਹੈ। 604 504 43 43। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ। ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਇਹ ਬਲਵੰਤ ਸਿੰਘ ਰਾਜੋਆਣੇ ਨੂੰ ਭਾਈਚਾਰੇ ਨੇ, ਕੌਮ ਨੇ ਬੜਾ ਮਾਣ ਦਿੱਤਾ ਹੈ ਉਸ ਦੇ ਕੰਮਾਂ ਲਈ, ਪਰ ਜਦ ਉਹ ਜੇਲ੍ਹ ਦੇ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਅਤੇ ਅਕਾਲੀ ਦਲ ਬਾਰੇ ਉਹਨਾਂ ਦੇ ਹੱਕ 'ਚ ਰਹਿੰਦੇ ਹੈ,
ਹੁਣ ਜਿਹੜੀਆਂ ਉਹ ਗੱਲਾਂ ਬਾਤਾਂ ਕਰਦੇ ਨੇ, ਕਿਤੇ ਕਿਤੇ ਰਾਜਨੀਤੀ ਤੋਂ ਪ੍ਰੇਰਿਤ ਤਾਂ ਨਹੀਂ ਕਿਸੇ ਤੋਂ? ਹੁਣ ਭੁੱਖ ਹੜਤਾਲ ਸ਼ੁਰੂ ਕਰਤੀ ਉਹਨਾਂ ਨੇ। ਵਾਕਈ ਜੀ ਗਿੱਲ ਸਾਹਿਬ, ਬਲਵੰਤ ਸਿੰਘ ਰਾਜੋਆਣਾ ਬੰਦੀ ਸਿੰਘਾਂ ਦੇ ਵਿੱਚੋਂ ਇਕਲੌਤੇ ਉਹ ਬੰਦੀ ਸਿੰਘ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਦੇ ਵਿੱਚ ਭੁਗਤਦੇ ਰਹੇ ਨੇ। ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਕਿਹਾ ਸੀ ਕਿ ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ। ਲੇਕਿਨ ਹੁਣ ਬਲਵੰਤ ਸਿੰਘ ਰਾਜੋਆਣਾ ਦੀ ਅਕਾਲੀ ਦਲ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਾਰਾਜ਼ਗੀ ਚੱਲਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਜਿਹੜੀ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਅੱਜ, ਉਸ ਨੂੰ ਰੋਕਣ ਦੇ ਲਈ ਜਾਂ ਅੱਗੇ ਪਾਉਣ ਦੇ ਲਈ ਅਕਾਲੀ ਦਲ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਫੀ ਕੋਸ਼ਿਸ਼ ਕੀਤੀ, ਕਿਉਂਕਿ ਅਕਾਲੀ ਦਲ ਦੇ ਉੱਤੇ ਸਵਾਲ ਉੱਠਦੇ ਨੇ ਇਸ ਮਸਲੇ ਨੂੰ ਲੈ ਕੇ। ਬਲਵੰਤ ਸਿੰਘ ਰਾਜੋਆਣਾ ਇਹ ਮੰਗ ਕਰ ਰਹੇ ਨੇ ਕਿ ਜਿਹੜਾ ਕੇਂਦਰ ਸਰਕਾਰ ਕੋਲੇ ਪਟੀਸ਼ਨ ਪਾਈ ਹੋਈ ਹੈ SGPC ਵੱਲੋਂ, ਜਿਸ ਪਟੀਸ਼ਨ ਦੇ ਵਿੱਚ 12 ਸਾਲ ਪਹਿਲਾਂ ਮੰਗ ਕੀਤੀ ਗਈ ਸੀ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਹੋਈ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ, ਕਿ ਉਸ ਪਟੀਸ਼ਨ ਨੂੰ ਵਾਪਸ ਲਓ। ਸੈਂਟਰ ਨੇ ਉੱਤੇ ਡਿਸੀਜਨ ਨਹੀਂ ਲਿਆ। ਅਜੇ ਤੱਕ ਵੀ ਬਲਵੰਤ ਸਿੰਘ ਰਾਜੋਆਣਾ ਫਾਂਸੀ ਵਾਲੀ ਕੋਠੀ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦੀ ਫਾਂਸੀ ਦੀ ਸਜ਼ਾ ਨੂੰ ਰੋਕ ਜ਼ਰੂਰ ਦਿੱਤਾ ਗਿਆ ਸੀ 12 ਸਾਲ ਪਹਿਲਾਂ, ਪਰ ਉਮਰ ਕੈਦ ਦੇ ਵਿੱਚ ਤਬਦੀਲ ਨਹੀਂ ਕੀਤਾ ਗਿਆ। ਬਲਵੰਤ ਸਿੰਘ ਰਾਜੋਆਣਾ ਮੰਗ ਕਰਦੇ ਨੇ ਕਿ ਜਾਂ ਤਾਂ ਕੇਂਦਰ ਸਰਕਾਰ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰੇ, ਜਾਂ ਫਿਰ ਜੋ SGPC ਨੇ ਅਪੀਲ ਪਾਈ ਆ ਵੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰੋ, ਵਾਪਸ ਲਓ। ਇਹ ਮੰਗ ਆ ਜਿਹੜੀ ਉਹ ਕਰ ਰਹੇ ਨੇ। ਇਹਦੇ ਤੇ ਉਹ ਅਕਾਲੀ ਦਲ ਦੇ ਉੱਤੇ ਹੁਣ ਸਵਾਲ ਵੀ ਉਠਾ ਰਹੇ ਨੇ ਕਿ ਭਾਈ ਤੁਸੀਂ ਸੈਂਟਰ ਦੇ ਵਿੱਚ ਮਨਿਸਟਰੀਆਂ ਦਾ ਜਿਹੜਾ ਆਨੰਦ ਮਾਣਿਆ, ਤੁਸੀਂ ਸੈਂਟਰ ਦੇ ਵਿੱਚ ਭਾਈਵਾਲ ਰਹੇ, ਉਦੋਂ ਤੁਸੀਂ ਇਸ ਮਸਲੇ ਨੂੰ ਕਿਉਂ ਨਾ ਵਾਰਿਆ। ਉਹਨੇ ਬਲਵੰਤ ਸਿੰਘ ਰਾਜੋਆਣਾ ਦੇ ਉੱਤੇ ਵੀ ਸਵਾਲ ਉੱਠਦੇ ਆ, ਭਾਈ ਜਦੋਂ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਅਕਾਲੀ ਦਲ ਦੇ ਨਾਲ ਆ, ਜਦੋਂ ਤੁਹਾਡੀ ਮੂੰਹ ਬੋਲੀ ਭੈਣ ਨੇ ਸੰਗਰੂਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ, ਉਦੋਂ ਪਹਿਲਾਂ ਵੀ ਤਾਂ ਇਹ ਭਾਈਵਾਲ ਰਹੇ ਸੀ ਸੈਂਟਰ ਦੇ ਨਾਲ। ਖੈਰ, ਅੱਜ ਬਲਵੰਤ ਸਿੰਘ ਰਾਜੋਆਣਾ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਨੇ ਜੀ। ਉਹਨਾਂ ਨੇ ਪਹਿਲਾਂ 1 ਦਸੰਬਰ ਨੂੰ ਭੁੱਖ ਹੜਤਾਲ ਦੇ ਉੱਤੇ ਬੈਠਣਾ ਸੀ, ਪਰ SGPC ਦੇ ਵੱਲੋਂ ਅੱਗੇ ਪਾਉਣ ਦੀ ਅਪੀਲ ਕਰਨ ਤੋਂ ਬਾਅਦ ਉਹ ਅੱਜ 5 ਦਸੰਬਰ ਨੂੰ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਉਹ ਪਿਛਲੇ 1 ਮਹੀਨੇ ਦੇ ਵਿੱਚ 3 ਚਿੱਠੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ SGPC ਦੇ ਪ੍ਰਧਾਨ ਤੱਕ ਨੂੰ ਲਿਖ ਚੁੱਕੇ ਨੇ ਜੇਲ੍ਹ ਦੇ ਵਿੱਚੋਂ। ਬਲਵੰਤ ਸਿੰਘ ਰਾਜੋਆਣਾ ਨੇ 28 ਸਾਲ ਤੋਂ ਵੱਧ ਦਾ ਸਮਾਂ ਜੇਲ੍ਹ ਦੇ ਵਿੱਚ ਗੁਜ਼ਾਰਿਆ। ਲੁਧਿਆਣਾ ਜ਼ਿਲ੍ਹੇ ਦੇ ਰਾਏਕੋਟ ਨੇੜਲੇ ਪਿੰਡ ਰਾਜੋਆਣਾ ਕਲਾਂ ਦੇ ਵਿੱਚ 23 ਅਗਸਤ 1967 ਨੂੰ ਜਨਮੇ ਬਲਵੰਤ ਸਿੰਘ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਸਨ। ਬਲਵੰਤ ਸਿੰਘ ਰਾਜੋਆਣਾ ਵੱਲੋਂ ਅਦਾਲਤ ਵਿੱਚ ਦਿੱਤੇ ਬਿਆਨ ਮੁਤਾਬਕ 1984 ਦੇ ਆਪਰੇਸ਼ਨ ਬਲੂ ਸਟਾਰ ਤੇ ਫਿਰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਏ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਕਾਰਨ ਨਿਰਾਸ਼ ਹੋ ਕੇ ਖਾਲਿਸਤਾਨ ਲਹਿਰ ਦੇ ਵਿੱਚ ਸ਼ਾਮਲ ਹੋਏ ਸੀ। ਔਰ ਅਦਾਲਤ ਵਿੱਚ ਦਿੱਤੇ ਹਲਫੀਆ ਬਿਆਨ ਦੇ ਵਿੱਚ ਰਾਜੋਆਣਾ ਨੇ ਸਾਫ਼ ਕਿਹਾ ਸੀ ਕਿ ਉਹ ਬੈਰਤ ਸਿੰਘ ਕਤਲਕਾਂਡ ਦੇ ਵਿੱਚ ਸ਼ਾਮਲ ਸਨ। ਜਾਂਚ ਏਜੰਸੀਆਂ ਨੇ ਦਾਅਵਾ ਕੀਤਾ ਸੀ ਕਿ ਰਾਜੋਆਣਾ ਮਨੁੱਖੀ ਬੰਬ ਬਣੇ ਦਿਲਾਵਰ ਸਿੰਘ ਦੇ ਪਿੱਛੇ ਸਨ। ਜੇਕਰ ਉਹ ਸਫਲ ਹੋ ਜਾਂਦੇ ਤਾਂ ਰਾਜੋਆਣਾ ਨੇ ਮਨੁੱਖੀ ਬੰਬ ਵਜੋਂ ਹਮਲਾ ਕਰਨਾ ਸੀ। ਇਹ ਜਾਂਚ ਏਜੰਸੀਆਂ ਦਾ ਦਾਅਵਾ ਕੀਤਾ ਜਾਂਦਾ ਰਿਹਾ ਗਾ। ਔਰ ਇਸ ਵਿਸ਼ੇ ਦੇ ਵਿੱਚ 2007 ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ CBI ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਅਪੀਲ ਕਰਨ ਤੋਂ ਬਲਵੰਤ ਸਿੰਘ ਰਾਜੋਆਣਾ ਨੇ ਇਨਕਾਰ ਕਰ ਦਿੱਤਾ ਸੀ ਕਿ ਉਹਨਾਂ ਨੂੰ ਭਾਰਤੀ ਨਿਆਂ ਪ੍ਰਣਾਲੀ ਦੇ ਵਿੱਚ ਭਰੋਸਾ ਨਹੀਂ ਹੈ। ਰਾਜੋਆਣਾ ਨੂੰ 31 ਮਾਰਚ 2012 ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ, ਇਹ ਮੁਕਰਰ ਕੀਤਾ ਹੋਇਆ ਸੀ, ਪਰ ਪੂਰਾ ਪੰਜਾਬ ਸੜਕਾਂ ਤੇ ਆ ਗਿਆ ਸੀ। ਪੰਜਾਬ 'ਚ ਰਾਜੋਆਣਾ ਦੇ ਪੱਖ ਦੇ ਵਿੱਚ ਇੱਕ ਲਹਿਰ ਚੱਲ ਪਈ ਸੀ, ਘਰ ਘਰ ਕੇਸਰੀ ਝੰਡੇ ਝੂਲ ਗਏ ਸੀ। ਔਰ ਉਦੋਂ ਜਿਹੜਾ ਇੱਕ ਮੁਹਿੰਮ ਚੱਲੀ, ਉਹਦੇ 'ਚ ਫਾਂਸੀ ਦੀ ਸਜ਼ਾ ਤਾਂ ਰੋਕ ਦਿੱਤੀ ਗਈ, ਪਰ ਉਸ ਤੋਂ ਬਾਅਦ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਨਹੀਂ ਕੀਤਾ ਗਿਆ। ਸੁਪਰੀਮ ਕੋਰਟ ਨੇ ਵੀ ਇਸ ਵਿਸ਼ੇ ਦੇ ਉੱਤੇ ਕੇਂਦਰ ਸਰਕਾਰ ਨੂੰ ਝਾੜ ਪਾਈ ਹੈ। 2022 ਦੇ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਦੀ ਅਰਜ਼ੀ ਉੱਤੇ ਤੁਰੰਤ ਕਾਰਵਾਈ ਕਰਨ ਦੇ ਲਈ ਕਿਹਾ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਇਸ ਮਾਮਲੇ 'ਚ ਤੁਸੀਂ ਜੋ ਵੀ ਫੈਸਲਾ ਲੈਣਾ ਹੈ ਤੁਰੰਤ ਲਵੋ। ਈਵਨ ਇੱਥੋਂ ਤੱਕ ਵੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਨ ਦਾ ਫੈਸਲਾ ਕੇਂਦਰ ਸਰਕਾਰ ਨੇ ਇੱਕ ਵਾਰ ਖੁਦ ਲੈਣ ਦਾ ਦਾਅਵਾ ਕੀਤਾ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ ਕੇਂਦਰ ਸਰਕਾਰ ਨੇ ਜਿਹਨਾਂ 8 ਕੈਦੀਆਂ ਦੀ ਸਜ਼ਾ ਜਿਹੜੀ ਹੈ ਉਹ ਘਟਾਉਣ ਦਾ ਡਿਸੀਜਨ ਲੈਣ ਦੀ ਗੱਲ ਕੀਤੀ ਸੀ, ਉਹ 'ਚ ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਵੀ ਸੀਗਾ।
ਬਲਵੰਤ ਸਿੰਘ ਰਾਜੋਆਣਾ ਨੂੰ ਉਂਝ ਜਿੰਦਾ ਸ਼ਹੀਦ ਦਾ ਸਨਮਾਨ ਵੀ ਜਿਹੜਾ ਉਹ ਦਿੱਤਾ ਗਿਆ, ਜਿਸ ਨੂੰ ਲੈਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ, ਪਰ ਬਾਅਦ 'ਚ 27 ਮਾਰਚ 2012 ਦੇ ਵਿੱਚ ਉਹਨਾਂ ਨੇ ਇਹ ਦਰਜਾ ਸਵੀਕਾਰ ਕਰ ਲਿਆ ਸੀ। ਜੀ ਗਿੱਲ ਸਾਹਿਬ। ਅੱਛਾ, ਹੁਣ ਚਿੱਠੀ ਵੀ ਲਿਖੀ ਆ ਹੋਰ ਕੋਈ? ਬਾਕੀ ਜੀ ਅੱਜ ਇੱਕ ਚਿੱਠੀ ਹੋਰ ਜਿਹੜੀ ਆ ਉਹ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੇ ਵੱਲੋਂ ਲਿਖੀ ਗਈ ਆ, ਜਿਸ ਚਿੱਠੀ ਨੂੰ ਉਹਨਾਂ ਦੀ ਮੂੰਹ ਬੋਲੀ ਭੈਣ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ ਅੱਜ ਜਾਰੀ ਕੀਤਾ ਗਿਆ ਗਾ। ਔਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਸੰਬੋਧਨ ਹੋਏ ਆ। ਔਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 25 ਮਾਰਚ 2012 ਨੂੰ ਦੇਸ਼ ਦੇ ਰਾਸ਼ਟਰਪਤੀ ਜੀ ਕੋਲ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਪਾਈ ਗਈ ਅਪੀਲ ਨੂੰ ਵਾਪਸ ਲੈਣ ਲਈ ਆਦੇਸ਼ ਜਾਰੀ ਕਰਨ ਦੀ ਬੇਨਤੀ ਕਰ ਚੁੱਕਾ ਹਾਂ, ਕਿਉਂਕਿ ਰਾਸ਼ਟਰਪਤੀ ਕੋਲ ਪਾਈ ਗਈ ਕਿਸੇ ਵੀ ਅਪੀਲ ਤੇ ਰੂਟੀਨ 'ਚ 6 ਮਹੀਨੇ ਤੋਂ ਲੈ ਕੇ 1 ਸਾਲ 'ਚ ਫੈਸਲਾ ਹੋ ਜਾਂਦਾ, ਪਰ ਇਸ ਅਪੀਲ ਤੇ ਤਾਂ ਪਿਛਲੇ 11 ਸਾਲ 8 ਮਹੀਨੇ ਤੋਂ ਨਾ ਤਾਂ ਕੇਂਦਰ ਸਰਕਾਰ ਨੇ ਕੋਈ ਫੈਸਲਾ ਕੀਤਾ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਅਪੀਲ ਤੇ ਕੋਈ ਫੈਸਲਾ ਕਰਵਾ ਸਕੇ। ਇਸ ਅਪੀਲ ਤੇ ਫੈਸਲਾ ਕਰਵਾਉਣ ਲਈ ਮੈਂ ਨਵੰਬਰ 2016 ਨੂੰ ਪਹਿਲੀ ਵਾਰ ਭੁੱਖ ਹੜਤਾਲ ਰੱਖੀ। ਉਸ ਸਮੇਂ ਪੰਜਾਬ ਅਤੇ ਕੇਂਦਰ 'ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਭਾਈਵਾਲ ਸਰਕਾਰ ਸੀ। ਉਸ ਸਮੇਂ ਦੇ SGPC ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬੰਡੂੰਗਰ ਜੀ ਹੋਰਾਂ ਨੇ ਮੇਰੀ ਭੁੱਖ ਹੜਤਾਲ ਤੋਂ ਬਾਅਦ ਮੈਨੂੰ ਲਿਖਤੀ ਭਰੋਸਾ ਦੇ ਕੇ ਭੁੱਖ ਹੜਤਾਲ ਖਤਮ ਕਰਵਾਈ ਕਿ ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨਾਲ ਤਾਲਮੇਲ ਕਰਕੇ ਇਸ ਅਪੀਲ ਤੇ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰਨਗੇ। ਫਿਰ ਕੁਝ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਮੈਂ ਜੁਲਾਈ 2018 'ਚ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਦੂਜੀ ਵਾਰ ਭੁੱਖ ਹੜਤਾਲ ਸ਼ੁਰੂ ਕੀਤੀ। ਉਦੋਂ ਉਹ ਕਹਿੰਦੇ SGPC ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਨੇ ਮੇਰੀ ਭੁੱਖ ਹੜਤਾਲ ਤੋਂ ਬਾਅਦ 20 ਜੁਲਾਈ 2018 ਨੂੰ ਮੈਨੂੰ ਲਿਖਤੀ ਭਰੋਸਾ ਦਿੱਤਾ ਕਿ ਉਹ ਕੇਂਦਰੀ ਗ੍ਰਹਿ ਮੰਤਰਾਲੇ ਤੱਕ ਪਹੁੰਚ ਕਰਕੇ ਇਸ ਅਪੀਲ ਤੇ ਜਲਦੀ ਫੈਸਲਾ ਕਰਵਾਉਣਗੇ। ਫਿਰ ਉਹ ਕਹਿੰਦੇ ਤੀਸਰੀ ਵਾਰ ਜੁਲਾਈ 2020 'ਚ ਭੁੱਖ ਹੜਤਾਲ ਕਰਨ ਦਾ ਮੈਂ ਐਲਾਨ ਕੀਤਾ। ਫਿਰ ਉਸ ਸਮੇਂ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਸਾਡੇ ਘਰ ਆ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਤੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬੰਡੂੰਗਰ ਜੀ ਇੱਕ ਵਫਦ ਸਮੇਤ ਮੇਰੇ ਨਾਲ ਜੇਲ੍ਹ 'ਚ ਮੁਲਾਕਾਤ ਕਰਕੇ ਮੈਨੂੰ ਭੁੱਖ ਹੜਤਾਲ ਨਾ ਰੱਖਣ ਦੀ ਬੇਨਤੀ ਕਰਕੇ ਗਏ। ਮੈਂ ਕਹਿੰਦੇ ਭੁੱਖ ਹੜਤਾਲ ਉਦੋਂ ਵੀ ਮੁਲਤਵੀ ਕੀਤੀ, ਪਰ ਵਾਅਦੇ ਵਫਾ ਨਾ ਹੋ ਸਕੇ। ਉਹਨਾਂ ਨੇ ਲਿਖਿਆ ਕਿ ਸਿੰਘ ਸਾਹਿਬ ਜੀ, ਪਹਿਲਾਂ ਮੇਰੇ ਵੱਲੋਂ ਭੁੱਖ ਹੜਤਾਲਾਂ ਤੇ ਕੋਸ਼ਿਸ਼ਾਂ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਕੀਤੀਆਂ ਗਈਆਂ ਸੀ, ਪਰ ਹੁਣ ਗੱਲ ਬਿਲਕੁਲ ਵੱਖਰੀ ਹੈ। ਹੁਣ ਮੈਂ ਇਸ ਅਪੀਲ ਨੂੰ ਵਾਪਸ ਕਰਾਉਣਾ ਚਾਹੁੰਦਾ ਹਾਂ। ਮੇਰਾ ਜੀਵਨ ਸਾਡੀਆਂ ਮਹਾਨ ਸੰਸਥਾਵਾਂ ਤੇ ਮਾਣ ਨੂੰ ਸਮਰਪਿਤ ਆ। ਉਹ ਕਹਿੰਦੇ ਹੁਣ ਮੈਂ ਪਿੱਛੇ ਨਹੀਂ ਹਟਾਂਗਾ। ਇਹ ਜਿਹੜੀ ਉਹਨਾਂ ਨੇ ਅੱਜ ਚਿੱਠੀ ਲਿਖੀ ਹੈਗੀ ਜੀ ਗਿੱਲ ਸਾਹਿਬ। ਔਰ ਇਸ ਚਿੱਠੀ ਤੋਂ ਬਾਅਦ ਸਿੰਘ ਸਾਹਿਬ ਦੇ ਵੱਲੋਂ ਵੀ ਕੱਲ ਨੂੰ 5 ਤਖ਼ਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੀ ਮੀਟਿੰਗ ਬੁਲਾ ਲਈ ਗਈ ਹੈ। ਸੋ ਕੱਲ ਨੂੰ 5 ਤਖ਼ਤਾਂ ਦੇ ਜਥੇਦਾਰ ਸਾਹਿਬ ਮੀਟਿੰਗ ਕਰਨਗੇ ਜੀ। ਹੋ ਸਕਦਾ ਹੈ ਕਿ ਇਸ ਵਿਸ਼ੇ ਦੇ ਉੱਤੇ ਜਥੇਦਾਰ ਸਾਹਿਬ ਕੋਈ ਪ੍ਰੋਗਰਾਮ ਲਿਖਣ, ਹੋ ਸਕਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਕੋਈ ਅਪੀਲ ਕਰਨ, ਹੋ ਸਕਦਾ ਹੈ ਕੋਈ ਸੰਘਰਸ਼ ਦੀ ਵਿਉਂਤਬੰਦੀ ਕਰਨ। ਸੋ ਕੱਲ ਨੂੰ ਇੱਕ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ। ਉਧਰੋਂ ਅਕਾਲੀ ਦਲ ਦਾ ਪ੍ਰਤੀਕਰਮ ਆਇਆ। ਅਕਾਲੀ ਦਲ ਦਾ ਕਹਿਣਾ ਇਹ ਹੈਗਾ ਕਿ ਜੇ ਕੱਲ ਸਾਨੂੰ ਮਿਲਣ ਦੇ ਦਿੱਤਾ ਜਾਂਦਾ ਤਾਂ ਸ਼ਾਇਦ ਬਲਵੰਤ ਸਿੰਘ ਰਾਜੋਆਣਾ ਦੀ ਭੁੱਖ ਹੜਤਾਲ ਆ ਜਿਹੜੀ ਉਹ ਅੱਗੇ ਕਰਵਾਈ ਜਾ ਸਕਦੀ ਸੀ। ਉਹ ਕਹਿੰਦੇ ਸਾਡੇ ਜਿਹੜੇ ਵਫਦ ਦੀ ਮੁਲਾਕਾਤ ਨਾ ਕਰਵਾਈ ਗਈ, ਇਸ ਕਰਕੇ ਹੀ ਇਹ ਨੌਬਤ ਆ ਜਿਹੜੀ ਉਹ ਆਈ ਹੈ ਜੀ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਪੁਲਿਸ ਅਫਸਰਾਂ ਨਾਲ, ਵੱਡੇ ਪੁਲਿਸ ਅਫਸਰਾਂ ਨਾਲ ਮੁਲਾਕਾਤ ਕੀਤੀ ਹੈ। ਬਾਕੀ ਜੀ ਅੱਜ ਭਗਵੰਤ ਮਾਨ ਹੋਰਾਂ ਨੇ ਇੱਕ ਵੱਡੀ ਮੀਟਿੰਗ ਹੈਗੀ ਜਿਹੜੀ ਉਹ ਪੰਜਾਬ ਦੀ ਸੀਨੀਅਰ IPS ਲੌਬੀ ਦੇ ਨਾਲ ਕੀਤੀ ਹੈ। ਔਰ ਪੁਲਿਸ ਕਮਿਸ਼ਨਰਾਂ ਤੇ ਸਾਰੇ ਜ਼ਿਲ੍ਹਿਆਂ ਦੇ SSP ਦੇ ਨਾਲ ਭਗਵੰਤ ਮਾਨ ਹੋਰਾਂ ਨੇ ਇੱਕ ਲੰਬੀ ਮੀਟਿੰਗ ਕੀਤੀ ਹੈ। ਮੁੱਖ ਮੰਤਰੀ ਨੇ ਅਧਿਕਾਰੀਆਂ ਦੇ ਨਾਲ ਹੋਈ ਇਸ ਮੀਟਿੰਗ ਨੂੰ ਇਹ ਦੱਸਿਆ ਗਾ ਕਿ ਨਸ਼ਿਆਂ ਖਿਲਾਫ ਕਿਸੇ ਵੀ ਤਰ੍ਹਾਂ ਦਾ ਲਿਹਾਜ਼ ਨਾ ਵਰਤਣ ਦੇ ਲਈ ਅਸੀਂ ਇਹ ਮੀਟਿੰਗ ਕੀਤੀ ਗਈ ਹੈ। ਔਰ ਉਹ ਕਹਿੰਦੇ ਨਸ਼ਿਆਂ ਦੀ ਸਪਲਾਈ ਲਾਈਨ ਨੂੰ ਪਹਿਲਾਂ ਹੀ ਤੋੜ ਦਿੱਤਾ, ਵੱਡੇ ਨਸ਼ਾ ਤਸਕਰਾਂ ਨੂੰ ਫੜਿਆ ਗਿਆ ਗਾ। ਇਹ ਮੁਹਿੰਮ ਸਖਤੀ ਨਾਲ ਜਾਰੀ ਰਹਿਣੀ ਚਾਹੀਦੀ ਹੈ, ਇਸ ਲਈ ਅਸੀਂ ਮੀਟਿੰਗ ਕੀਤੀ ਹੈ। ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਪੁਲਿਸ ਨੂੰ ਸਮਗਲਰਾਂ ਦੀ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਜਾਇਦਾਦ ਨੂੰ ਜ਼ਬਤ ਕਰਨ ਦੀ ਪ੍ਰਕਿਰਿਆ ਦੇ ਵਿੱਚ ਤੇਜ਼ੀ ਲਿਆਉਣ ਲਈ ਕਿਹਾ ਗਿਆ। ਪੁਲਿਸ ਅਧਿਕਾਰੀਆਂ ਨੂੰ ਬਿਨਾਂ ਕਿਸੇ ਦਬਾਅ ਦੇ ਤੇ ਦਲੇਰੀ ਨਾਲ ਕੰਮ ਕਰਨਾ ਚਾਹੀਦਾ। ਇਹ ਜ਼ਿਕਰ ਜਿਹੜਾ ਉਹਨਾਂ ਨੇ ਕੀਤਾ ਗਾ। ਸੋ ਅੱਜ ਜਿਹੜੀ IPS ਅਫਸਰਾਂ ਦੀ
ਪੰਜਾਬ ਦੀ ਲੌਬੀ ਦੇ ਨਾਲ ਭਗਵੰਤ ਮਾਨ ਹੋਰਾਂ ਦੀ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਇੱਕ ਮਾਇਨਾ ਤਾਂ ਇਹੀ ਹੈਗਾ ਕਿ ਜਿਹੜੀਆਂ 5 ਰਾਜਾਂ ਦੀਆਂ ਚੋਣਾਂ ਹੋਈਆਂ ਉਹਦੇ 'ਚ ਆਮ ਆਦਮੀ ਪਾਰਟੀ ਦੇ ਪੈਰ ਨਹੀਂ ਲੱਗੇ, ਔਰ ਭਗਵੰਤ ਮਾਨ ਹੋਰਾਂ ਨੂੰ ਇਸ ਗੱਲ ਦਾ ਅੰਦੇਸ਼ਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਮਸਲਾ ਹੈਗਾ ਜਿਹੜਾ ਉਹ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਗਾ। ਹੋ ਸਕਦਾ ਹੈ ਕਿ ਇੱਕ ਦਿਨ ਦੀ ਚੁੱਪ ਤੋਂ ਬਾਅਦ, ਕਿਉਂਕਿ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਇੱਕ ਦਿਨ ਤੱਕ ਆਮ ਆਦਮੀ ਪਾਰਟੀ ਦਾ ਕੋਈ ਖਾਸ ਪ੍ਰਤੀਕਰਮ ਸਾਹਮਣੇ ਨਹੀਂ ਆਇਆ ਸੀ। ਹੁਣ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਨੇ ਆਤਮ ਚਿੰਤਨ ਕੀਤਾ ਹੋਵੇ ਕਿ ਨਸ਼ਿਆਂ ਦਾ ਮਸਲਾ ਪੰਜਾਬ ਦੇ ਵਿੱਚ ਚਰਚਾ 'ਚ ਹੈ, ਔਰ ਬਾਕੀ ਸਟੇਟਾਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲੱਗ ਰਿਹਾ। ਇਸ ਕਰਕੇ ਕਿਉਂ ਨਾ ਨਸ਼ਿਆਂ ਦੇ ਮਸਲੇ ਨੂੰ ਹੱਥ ਪਾਇਆ ਜਾਵੇ। ਦੂਸਰਾ ਮਾਈਨਿੰਗ ਦਾ ਮਸਲਾ ਹੈਗਾ ਜਿਹੜਾ ਉਹ ਵੀ ਪੰਜਾਬ ਦੇ ਵਿੱਚ ਕਾਫੀ ਚਰਚਾ 'ਚ ਬਣਿਆ ਹੋਇਆ ਗਾ। ਸੋ ਮਾਈਨਿੰਗ ਦੇ ਮਸਲੇ ਦੇ ਉੱਤੇ ਵੀ ਇਹ ਗੱਲ ਕੀਤੀ ਹੋ ਸਕਦੀ ਹੈ। ਬਾਕੀ ਬਲਵੰਤ ਸਿੰਘ ਰਾਜੋਆਣਾ ਦੀ ਭੁੱਖ ਹੜਤਾਲ ਤੋਂ ਬਾਅਦ ਪੰਜਾਬ ਦੇ ਵਿੱਚ ਉਹਨਾਂ ਦੇ ਪੱਖ ਦੇ ਵਿੱਚ ਇੱਕ ਲਹਿਰ ਜਿਹੜੀ ਉਹ ਬਣਨ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈਗੀ। ਇਹਦੀ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਰਚਾ ਕੀਤੀ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਜੀ। ਅੱਛਾ ਜੀ, ਇਹ ਦੱਸਿਓ ਵੀ ਰਾਜਸਥਾਨ ਦੇ ਵਿੱਚ ਰਾਜਪੂਤ ਕਰਨੀ ਸੈਨਾ ਦੇ ਪ੍ਰਧਾਨ ਦਾ ਕਤਲ ਹੋਇਆ, ਕੀ ਗੱਲ ਹੈ? ਗਿੱਲ ਸਾਹਿਬ, ਇਹ ਕਾਫੀ ਵੱਡਾ ਮਸਲਾ ਹੈਗਾ ਜਿਹੜਾ ਉਹ ਬਣ ਚੁੱਕਿਆ, ਕਿਉਂਕਿ ਰਾਸ਼ਟਰੀ ਰਾਜਪੂਤ ਕਰਨੀ ਸੈਨਾ ਦੇ ਪ੍ਰਧਾਨ ਸੁਖਦੇਵ ਸਿੰਘ ਗੋਗਾ-ਮਾੜੀ ਨੂੰ 3 ਹਥਿਆਰਬੰਦਾਂ ਨੇ ਜਿਹੜਾ ਉਹ ਅੱਜ ਦੁਪਹਿਰੇ ਜੈਪੁਰ ਦੇ ਵਿੱਚ ਉਹਦੇ ਘਰੇ ਗੋਲੀਆਂ ਮਾਰ ਕੇ ਮਾਰ ਦਿੱਤਾ। ਜਵਾਬੀ ਫਾਇਰਿੰਗ ਵੀ ਹੋਈ, ਉਹਦੇ 'ਚ ਇੱਕ ਹਮਲਾਵਰ ਵੀ ਮਾਰਿਆ ਗਿਆ। ਹਾਲਾਂਕਿ ਇਹਦੇ ਇੱਕ ਸਿਕਿਉਰਿਟੀ ਗਾਰਡ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ, ਕਿਉਂਕਿ ਇਹਦਾ ਗਨਮੈਨ ਵੀ ਜ਼ਖਮੀ ਹੋਇਆ ਹੈਗਾ, ਔਰ ਇਹ ਪਤਾ ਲੱਗਿਆ ਹੈਗਾ ਕਿ ਉਹ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈਗਾ। ਪਤਾ ਇਹ ਲੱਗਿਆ ਹੈਗਾ ਜੀ ਕਿ ਇਸ ਦੇ ਵੱਲੋਂ ਸੁਖਦੇਵ ਸਿੰਘ ਗੋਗਾ-ਮਾੜੀ ਦੇ ਵੱਲੋਂ ਰਾਸ਼ਟਰੀ ਰਾਜਪੂਤ ਕਰਨੀ ਸੈਨਾ 2015 'ਚ ਬਣਾਈ ਗਈ ਸੀ। ਜਦੋਂ ਰਾਜਪੂਤ ਕਰਨੀ ਸੈਨਾ ਦੇ ਬਾਨੀ ਲਖੇਂਦਰ ਸਿੰਘ ਕਲਬੀ ਦੇ ਨਾਲ ਉਹਨਾਂ ਦੇ ਮਤਭੇਦ ਹੋਣ ਕਰਕੇ ਇਹਨੂੰ ਬਾਹਰ ਕੱਢਤਾ ਸੀ। ਫਿਰ ਇਹਨਾਂ ਦੋਹਾਂ ਜਥੇਬੰਦੀਆਂ ਨੇ 2018 ਦੇ ਵਿੱਚ ਦੀਪਿਕਾ ਪਾਦੂਕੋਣ ਦੀ ਫਿਲਮ ਆਈ ਸੀ ਪਦਮਾਵਤ, ਉਹਦਾ ਵਿਰੋਧ ਕੀਤਾ ਸੀ। ਉਦੋਂ ਰਾਜਪੂਤ ਭਾਈ ਬਾਰੇ ਕਾਫੀ ਚਰਚਾ ਦੇ ਵਿੱਚ ਜਿਹੜਾ ਇਹ ਜਥੇਬੰਦੀਆਂ ਰਹੀਆਂ ਸੀ। ਹੁਣ ਜੈਪੁਰ ਦੇ ਪੁਲਿਸ ਕਮਿਸ਼ਨਰ ਦਾ ਕਹਿਣਾ ਇਹ ਹੈਗਾ ਕਿ 3 ਹਮਲਾਵਰ ਘਰ ਪੁੱਜ ਕੇ ਸਿਕਿਉਰਿਟੀ ਗਾਰਡਾਂ ਨੂੰ ਇਹਨਾਂ ਨੂੰ ਕਿਹਾ ਕਿ ਉਹਨਾਂ ਗੋਗਾ-ਮਾੜੀ ਨੂੰ ਮਿਲਣਾ ਹੈ। ਗਾਰਡ ਉਹਨਾਂ ਨੂੰ ਅੰਦਰ ਲੈ ਗਏ, ਔਰ ਅੰਦਰ ਜਾ ਕੇ ਉਹਨਾਂ ਨੇ 10 ਮਿੰਟ ਗੱਲਬਾਤ ਕੀਤੀ। ਉਦੋਂ ਬਾਅਦ ਫਾਇਰ ਖੋਲ੍ਹਤੇ। ਜਵਾਬੀ ਫਾਇਰਿੰਗ ਦੇ ਵਿੱਚ ਹਮਲਾਵਰ ਨਵੀਨ ਸਿੰਘ ਸ਼ੇਖਾਵਤ ਮਾਰਿਆ ਗਿਆ, ਜਦਕਿ 2 ਘਰ ਦੇ ਬਾਹਰੋਂ ਜਿਹੜਾ ਉਹ ਫਰਾਰ ਹੋਏ ਦੱਸੇ ਜਾ ਰਹੇ ਨੇ। ਦੱਸਿਆ ਜਾਂਦਾ ਹੈ ਕਿ ਸ਼ੇਖਾਵਤ ਦੁਕਾਨ ਚਲਾਉਂਦਾ ਸੀ। ਹਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਗੋਗਾ-ਮਾੜੀ ਦੇ ਹਮਾਇਤੀ ਉਹਦੇ ਘਰ ਤੇ ਹਸਪਤਾਲ ਦੇ ਬਾਹਰ ਇਕੱਠੇ ਹੋ ਗਏ, ਜਿੱਥੇ ਉਹਨੂੰ ਲਿਜਾਇਆ ਗਿਆ ਸੀਗਾ। ਹੁਣ ਮਸਲਾ ਇਹ ਬਣ ਚੁੱਕਿਆ ਹੈਗਾ ਕਿ ਜੈਪੁਰ ਦੇ ਵਿੱਚ ਖਾਸ ਕਰਕੇ ਉਂਝ ਰਾਜਸਥਾਨ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਰਾਜਪੂਤ ਭਾਈਚਾਰਾ ਸੜਕਾਂ ਤੇ ਉੱਤੇ ਉਤਰਿਆ ਹੈਗਾ, ਔਰ ਕਾਫੀ ਜ਼ਿਆਦਾ ਉੱਥੇ ਸੰਘਰਸ਼ ਆ ਜਿਹੜਾ ਉਹ ਖੜਾ ਹੋ ਸਕਦਾ ਹੈਗਾ। ਜੈਪੁਰ ਦੇ ਵਿੱਚ ਇਹਨਾਂ ਦੇ ਵੱਲੋਂ ਰਿਜ਼ਰਵੇਸ਼ਨ ਦੀ ਮੰਗ ਵੀ ਜਿਹੜੀ ਵਧਾਉਣ ਦੀ ਕੀਤੀ ਜਾਂਦੀ ਰਹੀ ਹੈਗੀ। ਸੋ ਇੱਕ ਪਾਸੇ ਰਾਜਸਥਾਨ ਦੇ ਵਿੱਚ ਨਵੀਂ ਸਰਕਾਰ ਦੇ ਵੱਲੋਂ ਸਹੁੰ ਚੁੱਕੀ ਜਾਣੀ ਹੈ, ਨਵੀਂ ਸਰਕਾਰ ਦਾ ਗਠਨ ਹੋਣਾ, ਲੇਕਿਨ ਦੂਜੇ ਪਾਸੇ ਨਵੀਂ ਸਰਕਾਰ ਦੇ ਗਠਨ ਤੋਂ ਪਹਿਲਾਂ ਹੀ ਰਾਜਪੂਤ ਭਾਈਚਾਰੇ ਦਾ ਇੱਕ ਵੱਡਾ ਲੀਡਰ ਹੈਗਾ ਜਿਹੜਾ ਕਤਲ ਕਰ ਦਿੱਤਾ ਗਿਆ ਹੈਗਾ। ਸੋ ਇਹ ਉੱਥੇ ਕਾਫੀ ਚਰਚਾ ਦਾ ਵਿਸ਼ਾ ਰਾਜਸਥਾਨ ਦੇ ਵਿੱਚ ਬਣ ਚੁੱਕਿਆ ਹੈ ਜੀ। ਤਲਵੰਡੀ ਪਰਿਵਾਰ ਦੇ ਵਿੱਚ ਇੱਕ ਹੋਰ ਬਹੁਤ ਮਾੜੀ ਖਬਰ ਹੈ। ਜਥੇਦਾਰ ਜਗਦੇਵ ਸਿੰਘ ਤਲਵੰਡੀ ਇੱਕ ਜਿਹੇ ਲੀਡਰ ਸਨ ਜਿਹੜੇ ਵੱਡੇ ਲੀਡਰਾਂ ਨੂੰ, ਈਵਨ ਸ਼੍ਰੋਮਣੀ ਅਕਾਲੀ ਦਲ 'ਚ ਬਾਦਲ ਟੌੜੇ, ਉਹਨਾਂ ਨੂੰ ਵੱਡਿਆਂ ਨੂੰ ਉਹਨਾਂ ਤੋਂ ਜਰਕ ਸੀ, ਪਰਾਂ ਹੁੰਦੇ ਸੀ, ਇੰਨੀ ਸੱਚ 'ਤੇ ਉਹ ਪਹਿਰਾ ਦਿੰਦੇ। ਅਤੇ ਰਣਜੀਤ ਸਿੰਘ ਤਲਵੰਡੀ ਉਹਨਾਂ ਦੇ ਪੁੱਤਰ ਇੱਥੋਂ ਗਏ, ਪਹਿਲਾਂ ਰਹਿੰਦੇ ਰਹੇ ਨੇ ਕੈਲਗਰੀ ਜਾ ਕੇ। ਉਹਨਾਂ ਦਾ ਇਲਾਕਾ ਸੀ ਮੁੱਲਾਂਪੁਰੀਏ ਸੀ, ਮੁੱਲਾਂਪੁਰ ਦਾਖਿਓਂ ਟਿਕਟ ਨਾ ਮਿਲੀ, ਧੱਕ ਕੇ ਖੰਨੇ ਕਰਤੇ। ਅਤੇ ਅਕਾਲੀ ਦਲ ਦੇ ਵਿੱਚ ਕਿਉਂਕਿ ਉਹਨਾਂ ਦੇ ਪਰਿਵਾਰ ਦੀ ਬੈਕਗਰਾਊਂਡ ਅਤੇ ਆਪ ਜਗਦੇਵ ਆਪਣੇ ਰਣਜੀਤ ਸਿੰਘ ਤਲਵੰਡੀ ਮਿਲਣਾ ਗਿਲਣਾ ਸਾਰਿਆਂ ਨੂੰ ਬਹੁਤ ਚੰਗਾ ਸੀ। ਅਤੇ ਪਰ ਫਿਰ ਪੁੱਤਰ ਦੀ ਮੌਤ ਨੇ ਉਹਨਾਂ ਨੂੰ ਬਹੁਤ ਜਿਹੜਾ ਝਟਕਾ ਦਿੱਤਾ, ਅਤੇ ਹੁਣ ਉਹ ਵੀ ਪੂਰੇ ਹੋ ਗਏ। ਸੋ ਰਣਜੀਤ ਸਿੰਘ ਤਲਵੰਡੀ ਦਾ ਕਦ ਦੇਹਾਂਤ ਹੋਇਆ ਜੀ?
ਗਿੱਲ ਸਾਹਿਬ, ਰਣਜੀਤ ਸਿੰਘ ਤਲਵੰਡੀ ਦਾ 67 ਸਾਲ ਦੀ ਉਮਰ ਦੇ ਵਿੱਚ ਅੱਜ PGI ਚੰਡੀਗੜ੍ਹ ਦੇ ਵਿੱਚ ਦੇਹਾਂਤ ਹੋਇਆਗਾ। ਸਿਰਕੱਢ ਅਕਾਲੀ ਲੀਡਰ ਰਹੇ ਮਰਹੂਮ ਜਗਦੇਵ ਸਿੰਘ ਤਲਵੰਡੀ ਦੇ ਉਹ ਵੱਡੇ ਪੁੱਤਰ ਸੀਗੇ ਔਰ ਉਹਨਾਂ ਦੀ ਮੌਤ ਜਿਹੜੀ PGI ਦੇ ਵਿੱਚ ਹੋਈ ਹੈਗੀ, ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਹੈਗਾ ਜਿਹੜਾ ਬੁੱਧਵਾਰ ਦੇ ਦਿਨ ਉਹ ਤਲਵੰਡੀ ਰਾਏ ਜਿਹੜਾ ਰੈਕੋਟ ਦੇ ਨੇੜੇ ਪਿੰਡ ਪੈਂਦਾ ਉੱਥੇ ਕੀਤਾ ਜਾਊਗਾ। 2002 ਤੋਂ 2007 ਤੱਕ ਉਹ ਹਲਕਾ ਰੈਕੋਟ ਤੋਂ MLA ਰਹੇ ਨੇ ਔਰ ਰਣਜੀਤ ਸਿੰਘ ਤਲਵੰਡੀ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਸਕੱਤਰ ਜਨਰਲ ਸੀਗੇ। ਉਹ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਧੜੇ ਨਾਲ ਸੀ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪਾਰਟੀ ਉਹ ਛੱਡ ਗਏ ਸੀਗੇ। ਜੀ ਗਿੱਲ ਸਾਹਿਬ। ਅੱਛਾ ਜੀ, ਨਾਲ ਇਹ ਦੱਸਿਓ ਲਖਵੀਰ ਸਿੰਘ ਰੋਡੇ ਉਹਨਾਂ ਦੀ ਮੌਤ ਦੀ ਖਬਰ ਵੀ ਆ ਰਹੀ ਹੈ ਲਾਹੌਰ ਦੇ ਵਿੱਚ। ਵਾਕਈ ਜੀ, ਲਖਵੀਰ ਸਿੰਘ ਰੋਡੇ ਹੋਰਾਂ ਦੀ ਮੌਤ ਦੀ ਪੁਸ਼ਟੀ ਹੈਗੀ ਜਿਹੜੀ ਉਹ ਉਹਨਾਂ ਦੇ ਭਰਾ ਜਸਵੀਰ ਸਿੰਘ ਰੋਡੇ ਹੋਰਾਂ ਨੇ ਕਰ ਦਿੱਤੀ ਹੈਗੀ ਔਰ ਜਸਵੀਰ ਸਿੰਘ ਰੋਡੇ ਹੋਰਾਂ ਨੇ ਦਾਅਵਾ ਕੀਤਾ ਗਿਆ ਕਿ ਲਖਵੀਰ ਸਿੰਘ ਰੋਡੇ ਦੀ ਮੌਤ 2 ਦਸੰਬਰ ਨੂੰ ਹੋਈ ਸੀ। 72 ਸਾਲ ਦੀ ਉਮਰ ਦੇ ਵਿੱਚ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਦੱਸਿਆ ਜਾਂਦਾ ਉਹ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਰੋਡੇ ਦੇ ਵਸਨੀਕ ਸੀਗੇ। 1984 ਤੋਂ ਬਾਅਦ ਹਾਲਾਂਕਿ ਉਹ ਆਪਦੇ ਪਿੰਡ ਨਹੀਂ ਆਏ, ਲੇਕਿਨ ਉਹਨਾਂ ਦਾ ਪਿੰਡ ਰੋਡੇ ਦੇ ਵਿੱਚ ਪਰਿਵਾਰ ਆ ਜਿਹੜਾ ਉਹ ਪਹਿਲਾਂ ਰਹਿੰਦਾ ਰਿਹਾ ਗਾ, ਕਿਉਂਕਿ ਲਖਵੀਰ ਸਿੰਘ ਰੋਡੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਰਹੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਸੀਗੇ ਤੇ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਦੇ ਭਰਾ ਸੀਗੇ। ਜਸਵੀਰ ਸਿੰਘ ਰੋਡੇ ਨੇ ਦੱਸਿਆ ਕਿ ਅਸੀਂ 3 ਭਰਾ ਸੀ ਤੇ ਸਾਡੇ 2 ਹੋਰ ਪਰਿਵਾਰਕ ਮੈਂਬਰ 1984 ਤੋਂ ਪਹਿਲਾਂ ਦੁਬਈ 'ਚ ਆਪਦਾ ਕਾਰੋਬਾਰ ਕਰਦੇ ਸੀ। ਭਾਰਤ ਦੇ ਵਿੱਚ ਸਾਡੀ ਕੋਈ ਗਤੀਵਿਧੀ ਨਹੀਂ ਸੀਗੀ। ਉਂਝ ਲਖਵੀਰ ਸਿੰਘ ਰੋਡੇ ਦਾ ਨਾਂ ਉਸ ਵੇਲੇ ਚਰਚਾ 'ਚ ਆਇਆ ਸੀ ਜਦੋਂ 1984 'ਚ ਉਹਨਾਂ ਨੇ ਆਪਦੀ ਜਥੇਬੰਦੀ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦਾ ਗਠਨ ਕੀਤਾ ਸੀਗਾ। ਲਖਵੀਰ ਸਿੰਘ ਰੋਡੇ ਦਾ ਪਰਿਵਾਰ ਕੈਨੇਡਾ ਦੇ ਵਿੱਚ ਰਹਿੰਦਾ ਜੀ, ਲੇਕਿਨ ਉਹ ਪਾਕਿਸਤਾਨ ਦੇ ਵਿੱਚ ਰਹਿੰਦੇ ਦੱਸੇ ਜਾਂਦੇ ਨੇ। ਲਖਵੀਰ ਸਿੰਘ ਰੋਡੇ ਖਿਲਾਫ 1997 ਦੇ ਵਿੱਚ ਰੈੱਡ ਕਾਰਨਰ ਨੋਟਿਸ ਆ ਜਿਹੜਾ ਉਹ ਜਾਰੀ ਕੀਤਾ ਗਿਆ ਸੀਗਾ ਔਰ ਕਾਫੀ ਚਰਚਾ ਦੇ ਵਿੱਚ ਉਹਨਾਂ ਦਾ ਨਾਂ ਗਾ ਜਿਹੜਾ ਉਹ ਰਿਹਾ ਗਾ। ਪਿਛਲੇ ਸਮੇਂ ਵੀ ਚਰਚਾ ਸੀ ਜਦੋਂ ਉਹਨਾਂ ਦੀ ਜ਼ਮੀਨ ਆ ਜਿਹੜੀ ਉਹ NIA ਦੀ ਇੱਕ ਟੀਮ ਦੇ ਵੱਲੋਂ ਕੁਰਕ ਕਰਨ ਦੀ ਕਾਰਵਾਈ ਕੀਤੀ ਗਈ ਸੀ। ਜੀ, 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਦੇ ਭਤੀਜੇ ਸਨ ਉਹ ਸੰਤ ਆਪਣੇ ਲਖਵੀਰ ਸਿੰਘ ਰੋਡੇ ਹੋਣੀ। ਭਾਰਤ ਤੇ ਕੀਨੀਆ ਵਿਚਾਲੇ 5 ਸਮਝੌਤੇ ਹੋਏ ਨੇ। ਕਿਹੜੇ ਸਮਝੌਤੇ ਹੋਏ ਆ ਜੀ? ਭਾਰਤ ਤੇ ਕੀਨੀਆ ਦੇ ਵਿਚਾਲੇ ਜਿਹੜੇ 5 ਸਮਝੌਤੇ ਹੋਏ ਆ ਜੀ, ਇਹ ਰੱਖਿਆ ਦਾ ਮਸਲਾ, ਵਪਾਰ ਦਾ ਮਸਲਾ, ਊਰਜਾ ਤੇ ਸਿਹਤ ਖੇਤਰਾਂ ਦੇ ਮਸਲੇ ਦੇ ਵਿੱਚ ਹੋਏ ਨੇ। ਦਰਅਸਲ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤ ਦੌਰੇ ਦੇ ਉੱਤੇ ਆਏ ਕੀਨੀਆ ਦੇ ਰਾਸ਼ਟਰਪਤੀ ਵਿਲੀਅਮ ਸਮੋਈ ਰੂਟੋ ਦੇ ਨਾਲ ਗੱਲਬਾਤ ਤੋਂ ਬਾਅਦ ਅੱਜ ਇਹ ਸਮਝੌਤੇ ਜਿਹੜੇ ਉਹ ਕੀਤੇ ਨੇ। ਈਵਨ ਕੀਨੀਆ ਦੇ ਖੇਤੀਬਾੜੀ ਸੈਕਟਰ ਦੇ ਆਧੁਨਿਕੀਕਰਨ ਦੇ ਲਈ $250 ਕਰੋੜ ਦਾ ਕਰਜ਼ਾ ਦੇਣ ਦਾ ਭਾਰਤ ਨੇ ਐਲਾਨ ਵੀ ਕੀਤਾ ਹੈਗਾ। ਭਾਰਤ $250 ਕਰੋੜ ਦਾ ਕਰਜ਼ਾ ਦੇਊਗਾ। ਇਸ ਦੌਰਾਨ ਦੋਵਾਂ ਦੇਸ਼ਾਂ ਦੇ ਆਗੂਆਂ ਨੇ ਖੇਡਾਂ, ਸਿੱਖਿਆ ਤੇ ਡਿਜੀਟਲ ਖੇਤਰ ਦੇ ਵਿੱਚ ਸਹਿਯੋਗ ਬਣਾਉਣ ਦੇ ਲਈ 5 ਸਮਝੌਤੇ ਨੇ ਜਿਹੜੇ ਉਹ ਸਹੀਬੱਧ ਕੀਤੇ ਨੇ। ਕੀਨੀਆ ਦੇ ਰਾਸ਼ਟਰਪਤੀ ਰੂਟੋ ਬੀਤੇ ਦਿਨ ਦੋਵਾਂ ਦੇਸ਼ਾਂ ਵਿਚਾਲੇ ਦਵੱਲੇ ਸੰਧ ਵਧਾਉਣ ਦੇ ਉਦੇਸ਼ ਦੇ ਨਾਲ 3 ਰੋਜ਼ਾ ਦੌਰੇ ਦੇ ਉੱਤੇ ਭਾਰਤ ਪਹੁੰਚੇ ਹੋਏ ਨੇ। ਸੋ ਹਜੇ ਹੋਰ 2 ਦਿਨ ਭਾਰਤ ਰਹਿਣਗੇ ਜੀ ਔਰ ਭਾਰਤ ਨੇ ਅੱਜ ਕੀਨੀਆ ਕੋਲ ਪਿਛਲੇ ਸਾਲ ਜੁਲਾਈ ਦੇ ਵਿੱਚ ਪੂਰਬੀ ਅਫਰੀਕੀ ਦੇਸ਼ ਤੋਂ ਲਾਪਤਾ ਹੋਏ 2 ਭਾਰਤੀ ਨਾਗਰਿਕਾਂ ਦਾ ਮੁੱਦਾ ਵੀ ਉਠਾਇਆ ਹੈ। ਜੀ, ਕਿਤੇ ਕਿਤੇ ਅੱਜ ਤੋਂ 25-30 ਸਾਲ ਪਹਿਲਾਂ ਪਾਸਪੋਰਟ ਬਣਦਾ ਬੜਾ ਮੋਟਾ ਬਣਦਾ ਤਾਂ ਪਾਸਪੋਰਟ ਦੀ ਇਨਕੁਆਇਰੀ ਕਰਨ ਉਹਦੇ ਪੁਲਿਸੀਆਂ ਨੂੰ ਦੇਖ ਕੇ ਪਿੰਡ 'ਚ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਮੁੰਡੇ ਨੇ ਕਾਪੀ ਬਣਵਾ ਲਈ। ਕਾਪੀ ਕਹਿੰਦੇ। ਹੁਣ ਪਾਸਪੋਰਟ ਤੇ ਪਾਸਪੋਰਟ ਖੜਕ ਰਿਹਾ, ਪੰਜਾਬ ਖਾਲੀ ਹੋ ਰਿਹਾ, ਲੋਕ ਇੱਥੇ ਬੈਠ ਕੇ ਦੁੱਖ ਦਾ ਇਜ਼ਹਾਰ ਕਰ ਰਹੇ ਨੇ। ਕੋਠੀਆਂ ਦੇ ਵਿੱਚ ਯੂਪੀ ਬਿਹਾਰ ਤੋਂ ਆਏ ਲੋਕ ਰਹਿ ਰਹੇ ਨੇ। ਸਰਪੰਚ ਬਣਨਗੇ, ਕੱਲ੍ਹ ਨੂੰ MLA ਬਣਨਗੇ। ਹੋ ਸਕਦਾ ਕਦੇ ਚੀਫ ਮਿਨਿਸਟਰ ਪੰਜਾਬ ਦਾ 20 ਸਾਲਾਂ 'ਚ ਕੋਈ ਪ੍ਰਵਾਸੀ ਬਣੇ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਅਸੀਂ ਇੱਥੇ ਆ ਕੇ MP MLA ਬਣ ਗਏ ਅਤੇ ਇੱਥੇ ਆ ਕੇ ਮੁੱਖ ਮੰਤਰੀ ਬਣ ਗਏ। ਇਹ ਤਾਂ ਕੁਦਰਤ ਦਾ ਗੇੜ ਆ। ਜਦ ਤੁਸੀਂ ਆਪਣੀ ਧਰਤੀ ਛੱਡਣੀ ਹੈ ਤਾਂ ਕਿਸੇ ਨੇ ਤਾਂ ਆ ਕੇ ਬਹਿਣਾ ਹੀ ਆ। ਧਰਤੀ ਮਾਂ ਸਾਰਿਆਂ ਨੂੰ ਬੁੱਕਲ 'ਚ ਲੈਂਦੀ ਹੈ। ਪਾਸਪੋਰਟ ਕਿੰਨੇ ਕੁ ਬਣ ਰਹੇ ਨੇ ਪੰਜਾਬ 'ਚ ਜੀ? ਗਿੱਲ ਸਾਹਿਬ, ਪੰਜਾਬ ਦੇ ਵਿੱਚ ਨਾ ਇਸ ਵੇਲੇ ਅੰਦਾਜ਼ਨ 55 ਲੱਖ ਘਰ ਹੈ ਪੰਜਾਬ 'ਚ, ਪੂਰੇ 'ਚ 13,000 ਪਿੰਡ ਪੰਜਾਬ ਦਾ ਔਰ ਅੰਦਾਜ਼ਨ 55 ਲੱਖ ਘਰ। ਪਰ ਪੰਜਾਬ ਦੇ ਵਿੱਚ ਪਿਛਲੇ 9 ਸਾਲਾਂ ਦੇ ਵਿੱਚ 2014 ਤੋਂ 2023 ਤੱਕ
ਕੁੱਲ 79 ਲੱਖ ਤੋਂ ਵੱਧ ਪਾਸਪੋਰਟ ਬਣ ਗਏ ਜੀ, ਜਿਹਦੇ ਔਸਤ ਦੇਖੀਏ ਆਪਾਂ ਤਾਂ ਇੱਕ ਘਰ ਦੇ ਵਿੱਚ ਇੱਕ ਤੋਂ ਵੱਧ ਪਾਸਪੋਰਟ ਔਸਤ ਜਿਹੜਾ ਉਹ ਬਣਿਆ ਹੋਇਆ। ਭਾਰਤੀ ਵਿਦੇਸ਼ ਮੰਤਰਾਲੇ ਨੂੰ ਨਵੇਂ ਪਾਸਪੋਰਟਾਂ ਨਾਲ ਪੰਜਾਬ ਤੋਂ ਕਾਫੀ ਕਮਾਈ ਹੋ ਰਹੀ ਹੈ, ਇਹਦੀ ਹੁਣ ਫੀਸ ਵੀ ਵਧਾਈ ਹੋਈ ਆ। ਸਾਲ 2017 ਤੋਂ ਪੰਜਾਬ ਦੇ ਵਿੱਚ ਸਟੱਡੀ ਵੀਜ਼ੇ ਦੇ ਰੁਝਾਨ ਨੇ ਜੋੜ ਫੜਨਾ ਸ਼ੁਰੂ ਕੀਤਾ ਸੀ। ਹੁਣ ਜਦੋਂ ਪਹਿਲੇ ਪਹਿਲ ਗਏ ਵਿਦਿਆਰਥੀ ਦੂਸਰੇ ਮੁਲਕਾਂ 'ਚ ਨੌਕਰੀ ਕਰਨ ਲੱਗ ਪਏ ਤਾਂ ਉਹਨਾਂ ਦੇ ਮਾਪੇ ਵੀ ਪਿੱਛੇ ਪਿੱਛੇ ਵਿਦੇਸ਼ ਜਾਣੇ ਸ਼ੁਰੂ ਹੋਏ ਨੇ। ਪੰਜਾਬ ਦੇ ਪਿੰਡ ਖਾਲੀ ਹੋਏ ਪਏ ਨੇ। ਪਹਿਲਾਂ ਇਹ ਦੁਆਬੇ ਦੇ ਵਿੱਚ ਸੀ ਰੁਝਾਨ ਕਿ ਦੁਆਬੇ ਦੇ ਵਿੱਚ ਸਾਡੇ ਤਾਂ ਇੱਥੇ ਗਿੱਲ ਸਾਹਿਬ ਆਪਣੇ ਪੰਜਾਬ ਦੇ ਮਾਲਵੇ ਦੇ ਵਿੱਚ, ਤੁਸੀਂ ਮਾਲਵੇ 'ਚ ਆਉਂਦੇ ਹੋ, ਇਹ ਸੁਣਦੇ ਹੁੰਦੇ ਸੀ ਵੀ ਉੱਥੇ ਤਾਂ ਪਿੰਡ ਸੁੰਨੇ ਪਏ ਨੇ, ਘਰਾਂ ਦੇ ਵਿੱਚ ਕੋਈ ਹੈ ਨਹੀਂ, ਮਜ਼ਦੂਰ ਰੱਖੇ ਹੋਏ ਨੇ, ਮਤਲਬ ਅਲੋਕਾਰੀ ਜੀ ਗੱਲ ਲੱਗਦੀ ਸੀ। ਲੇਕਿਨ ਹੁਣ ਪੰਜਾਬ ਦੇ ਮਾਲਵੇ ਦੇ ਵਿੱਚ ਵੀ ਇਹ ਕੰਮ ਹੈਗਾ ਜਿਹੜਾ ਉਹ ਨਜ਼ਰ ਆ ਰਿਹਾ ਹੈ। ਔਰ ਸਾਲ 2020 ਦੇ ਵਿੱਚ ਪਾਸਪੋਰਟ ਵੰਡਾਉਣ ਦਾ ਅੰਕੜਾ ਘਟਿਆ ਸੀ, ਉਦੋਂ 5 ਲੱਖ ਤੋਂ ਘੱਟ ਰਹਿ ਗਏ ਸੀ ਪਾਸਪੋਰਟ, ਕਿਉਂਕਿ ਉਦੋਂ ਕੋਵਿਡ ਦਾ ਦੌਰ ਸੀ। 2021 ਦੇ ਵਿੱਚ 6,44,000 ਪਾਸਪੋਰਟ ਬਣੇ। 2022 ਦੇ ਵਿੱਚ ਇਹ ਅੰਕੜਾ ਵੱਧ ਕੇ 9,35,000 ਹੋ ਗਿਆ ਤੇ ਹੁਣ 2023 ਦੇ ਵਿੱਚ ਨਵੰਬਰ ਮਹੀਨੇ ਤੱਕ ਹੀ 9,79,000 ਪਾਸਪੋਰਟ ਬਣ ਚੁੱਕੇ ਨੇ। ਦਸੰਬਰ ਮਹੀਨੇ ਤੱਕ ਇਹ ਅੰਕੜਾ 10 ਲੱਖ ਨੂੰ ਪਾਰ ਕਰ ਸਕਦਾ ਗਾ। ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ ਦਿਨੀ ਦਾਅਵਾ ਕੀਤਾ ਗਿਆ ਸੀਗਾ ਕਿ ਅੰਗਰੇਜ਼ ਇੱਥੇ ਆ ਕੇ ਨੌਕਰੀ ਕਰਿਆ ਕਰਨਗੇ, ਪਰ ਸਥਿਤੀ ਇਹ ਹੈ ਕਿ ਦੇਸ਼ 'ਚੋਂ ਇਸ ਵੇਲੇ 13 ਲੱਖ ਵਿਦਿਆਰਥੀ ਵਿਦੇਸ਼ੀ ਧਰਤੀ ਤੇ ਐਜੂਕੇਸ਼ਨ ਹਾਸਲ ਕਰ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਮੋਸਟਲੀ ਉਹ ਵਿਦਿਆਰਥੀ ਨੇ ਜਿਹੜੇ 30-20 ਲੱਖ ਰੁਪਇਆ ਨਾਲ ਲੈ ਕੇ ਫੀਸਾਂ ਫੰਡਾਂ ਦੇ ਰੂਪ ਦੇ ਵਿੱਚ ਗਏ ਹੋਏ ਨੇ। ਹੁਣ ਤਾਂ ਗਿੱਲ ਸਾਹਿਬ ਇਹ ਖਬਰਾਂ ਵੀ ਆ ਰਹੀਆਂ ਨੇ ਇੱਥੇ ਕਿ ਉੱਥੇ ਵਿਦਿਆਰਥੀਆਂ ਤੋਂ ਅਗਲੀਆਂ ਫੀਸਾਂ ਫੰਡ ਪੂਰੇ ਨਹੀਂ ਹੁੰਦੇ, ਗੱਡੀ ਲੈਣ ਦੇ ਲਈ ਜਾਂ ਹੋਰ ਚੀਜ਼ਾਂ ਦੇ ਲਈ ਵੀ ਇੱਥੋਂ ਹੋਰ ਪੈਸਾ ਮੰਗਵਾਇਆ ਜਾ ਰਿਹਾ ਹੈ, ਜਿਹਦੇ ਕਰਕੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਿਦੇਸ਼ ਨੂੰ ਪੈਸਾ ਭੇਜਣ ਦਾ ਰੁਝਾਨ ਹੈ ਉਹ ਵੀ ਵਧਿਆ ਹੋਇਆ ਹੈਗਾ। ਸੋ ਕਾਫੀ ਰੁਝਾਨ ਵਿਦੇਸ਼ ਦਾ, ਪ੍ਰਵਾਸ ਦਾ ਪੰਜਾਬ ਦੇ ਵਿੱਚ ਹੈ। ਪ੍ਰਵਾਸ ਕੋਈ ਮਾੜੀ ਗੱਲ ਨਹੀਂ, ਮਨੁੱਖ ਮੁੱਢ ਕਦੀਮ ਤੋਂ ਪ੍ਰਵਾਸ ਕਰਦਾ ਆਇਆ, ਪਰ ਜਿਹੜਾ ਪ੍ਰਵਾਸ ਦੀ ਅੱਜ ਹਨੇਰੀ ਚੱਲ ਰਹੀ ਆ ਪੰਜਾਬ ਦੇ ਵਿੱਚ ਉਹ ਬੇਲੋੜੀ ਹੈ, ਜ਼ਿਆਦੇ ਹੈ, ਬੇਵਸੀ ਹੈ, ਇੱਥੇ ਰੁਜ਼ਗਾਰ ਹੈ ਨਹੀਂ, ਨਸ਼ੇ ਨੇ, ਹੋਰ ਬਹੁਤ ਸਾਰੇ ਕਾਰਨ ਨੇ ਜਿਹਦੇ ਕਰਕੇ ਘਰ ਘਰ ਪਾਸਪੋਰਟ ਬਣ ਰਹੇ ਨੇ ਜੀ। ਔਰ ਪੰਜਾਬੀ ਪਾਸਪੋਰਟ ਬਣਾਉਣ ਦੇ ਵਿੱਚ ਚੌਥੇ ਨੰਬਰ ਤੇ ਨੇ ਦੇਸ਼ 'ਚੋਂ। ਹਾਲਾਂਕਿ ਆਬਾਦੀ ਦੇ ਹਿਸਾਬ ਦੇ ਨਾਲ ਪੰਜਾਬ ਤੋਂ ਕਈ ਸੂਬੇ ਜਿਹੜੇ ਉਹ ਵੱਧ ਨੇ ਤੇ ਜੇ ਇਹੀ ਰੁਝਾਨ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਪਹਿਲੇ ਨੰਬਰ ਤੇ ਜਾਊ। ਕਿਉਂਕਿ ਜੇ ਸੂਬਿਆਂ ਦੇ ਵਾਈਜ਼ ਦੇਖਣਾ ਹੋਵੇ, ਹਰਿਆਣੇ ਦੇ ਵਿੱਚ ਨਵੰਬਰ ਮਹੀਨੇ ਤੱਕ 4,79,000 ਪਾਸਪੋਰਟ ਬਣੇ ਨੇ, ਰਾਜਸਥਾਨ ਦੇ ਵਿੱਚ 3,84,000 ਪਾਸਪੋਰਟ ਬਣੇ ਨੇ, ਗੁਜਰਾਤ ਦੇ ਵਿੱਚ 8,19,000 ਪਾਸਪੋਰਟ ਬਣੇ ਆ, ਗੁਜਰਾਤ ਦੇ ਵਿੱਚ ਵੱਧ ਬਣੇ ਆ ਜੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਮਹਿਜ 57,153 ਪਾਸਪੋਰਟ ਬਣੇ ਨੇ। ਦੇਸ਼ ਭਰ ਦੇ ਵਿੱਚੋਂ ਪਾਸਪੋਰਟ ਬਣਾਉਣ ਦੇ ਵਿੱਚ ਕੇਰਲਾ ਪਹਿਲੇ ਨੰਬਰ ਦੇ ਉੱਤੇ ਹੈ, ਜਿੱਥੇ 11 ਮਹੀਨਿਆਂ 'ਚ 12,85,000 ਪਾਸਪੋਰਟ ਬਣ ਚੁੱਕੇ ਨੇ। ਮਹਾਰਾਸ਼ਟਰ ਦੂਜੇ ਨੰਬਰ ਤੇ ਹੈ ਜੀ, ਜਿੱਥੇ 12,57,000 ਪਾਸਪੋਰਟ ਬਣੇ ਨੇ। ਯੂਪੀ ਤੀਜੇ ਨੰਬਰ ਦੇ ਉੱਤੇ ਆ, ਹਾਲਾਂਕਿ ਯੂਪੀ ਚਲੋ ਸੂਬਾ ਵੀ ਵੱਡਾ, ਉੱਥੇ 11,49,000 ਪਾਸਪੋਰਟ ਬਣੇ ਨੇ। ਪੰਜਾਬ 9,79,000 ਪਾਸਪੋਰਟ 11 ਮਹੀਨਿਆਂ 'ਚ ਬਣਾ ਕੇ ਚੌਥੇ ਨੰਬਰ ਦੇ ਉੱਤੇ ਨਜ਼ਰ ਆ ਰਿਹਾ ਹੈ ਜੀ। ਅੱਛਾ ਜੀ, ਇਹ ਦੱਸਿਓ ਵੀ ਪਾਕਿਸਤਾਨ ਦੀ ਇੱਕ ਕੁੜੀ ਭਾਰਤ 'ਚ ਵਿਆਹ ਕਰਾਉਣ ਆਈ ਹੈ, ਕੀ ਖਬਰ ਹੈ ਜੀ? ਇਹ ਬੜਾ ਸਵਾਗਤ ਹੋਇਆ ਜੀ ਉਸ ਕੁੜੀ ਦਾ, ਸ਼ਾਹੀ ਸਵਾਗਤ ਜਿਹੜਾ ਹੋਇਆ ਹੈਗਾ। ਔਰ ਇਹ ਕੁੜੀ 5 ਸਾਲ ਪਹਿਲਾਂ ਮੰਗੀ ਗਈ ਸੀ, ਇਹਦਾ ਮੰਗੇਤਰ ਭਾਰਤ ਦੇ ਵਿੱਚ ਰਹਿੰਦਾ ਸੀਗਾ ਔਰ ਇਹ ਕੁੜੀ ਅੱਜ 5 ਸਾਲ ਦੇ ਇੰਤਜ਼ਾਰ ਤੋਂ ਬਾਅਦ ਭਾਰਤੀ ਮੰਗੇਤਰ ਦੇ ਨਾਲ ਵਿਆਹ ਕਰਾਉਣ ਦੇ ਲਈ ਕਰਾਚੀ ਤੋਂ ਇੱਥੇ ਪਹੁੰਚੀ ਹੈ। ਜਵੇਰਿਆ ਖਾਨਮ ਇਹਦਾ ਨਾਂ, 21 ਸਾਲ ਦੀ ਇਹਦੀ ਉਮਰ ਹੈ ਜੀ। ਵਾਘਾਕਾਰੀ ਸਰਹੱਦ ਰਾਹੀਂ ਇਹ ਆਪਣੇ ਪੰਜਾਬ ਦੀ ਧਰਤੀ ਤੇ ਇਹਨੇ ਪੈਰ ਰੱਖਿਆ। ਇਹਦਾ ਮੰਗੇਤਰ ਸਮੀਰ ਖਾਨ ਆਪਦੇ ਪਰਿਵਾਰ ਸਮੇਤ ਫੁੱਲਾਂ ਦੇ ਗੁਲਦਸਤੇ ਲੈ ਕੇ ਪਹੁੰਚਿਆ ਹੋਇਆ ਸੀ ਔਰ ਜਿਵੇਂ ਹੀ ਇਸ ਕੁੜੀ ਨੇ ਭਾਰਤ ਦੀ ਸਰਜ਼ਮੀਨ ਦੇ ਉੱਤੇ ਕਦਮ ਰੱਖਿਆ, ਉਹਨੇ ਖੁਦਾ ਦਾ ਸ਼ੁਕਰ ਕੀਤਾ ਕਿ ਮੇਰਾ ਸੁਪਨਾ ਪੂਰਾ ਹੋ ਗਿਆ। ਜਵੇਰਿਆ ਖਾਨਮ ਨੇ ਭਾਰਤ ਸਰਕਾਰ ਤੇ ਮੀਡੀਆ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਉਹ ਪਹੁੰਚੀ ਹੈ, ਕਿਉਂਕਿ ਪਹਿਲਾਂ ਇਹਦਾ ਵੀਜ਼ਾ 2 ਵਾਰ ਡਿਨਾਈ ਕੀਤਾ ਗਿਆ ਸੀਗਾ। ਔਰ ਇਹ ਕੁੜੀ ਦੇ ਇੱਥੇ ਆਉਣ ਦੇ ਉੱਤੇ ਜੀ ਬੜਾ ਉਹਦਾ ਸਵਾਗਤ ਕੀਤਾ ਗਿਆ। ਢੋਲ, ਪੰਜਾਬੀਆਂ ਨੇ ਭੰਗੜੇ ਪਾਏ
ਔਰ ਇਹਦਾ ਵਿਆਹ ਤਾਂ ਜੇ 6 ਜਨਵਰੀ 2024 ਨੂੰ ਹੋਣਾ ਗਾ। ਜ਼ਵੇਰਿਆ ਖਾਨਮ ਜਿਹੜੀ ਹੈਗੀ ਉਹ ਕਰਾਚੀ ਦੀ ਰਹਿਣ ਵਾਲੀ ਹੈ। 45 ਦਿਨਾਂ ਦਾ ਇਹਨੂੰ ਵੀਜ਼ਾ ਮਿਲਿਆ। ਕੁਝ ਦਿਨਾਂ ਦੇ ਵਿੱਚ ਹੀ ਸਮੀਰ ਤੇ ਜ਼ਮੇਰਿਆ ਖਾਨਮ ਦਾ ਕੋਲਕਾਤਾ ਦੇ ਵਿੱਚ ਵਿਆਹ ਹੋਊਗਾ, ਕਿਉਂਕਿ ਇਹਦਾ ਸਹੁਰਾ ਪਰਿਵਾਰ ਜਿੱਥੇ ਇਹਨੇ ਵਿਆਹ ਕਰਾਉਣਾ ਕੋਲਕਾਤਾ ਦੇ ਵਿੱਚ ਰਹਿੰਦਾ ਗਾ। ਇਹ ਚੰਗੀ ਗੱਲ ਵੀ ਹੈ ਜੀ, ਜੇ ਐਂ ਵਿਆਹ ਹੋਣ ਦੋਨੇ ਮੁਲਕਾਂ ਦੇ ਵਿੱਚ ਆਪਸੀ ਸਾਂਝ ਵੀ ਵਧੂਗੀ ਜੀ। ਧੰਨਵਾਦ ਜੀ। ਤੇ ਬਾਕੀ ਗੱਲਾਂ ਬਾਤਾਂ ਫਿਰ ਕੱਲ੍ਹ ਨੂੰ। ਇੱਕ ਹੋਰ ਅਖੀਰ 'ਚ ਰਹਿ ਗਈ ਸਾਰੀ ਸੰਗਰੂਰ ਤੋਂ ਇੱਕ ਸੋਨਾ ਲੁੱਟਿਆ। ਬਠਿੰਡਾ ਪੁਲਿਸ ਦੇ ਇਹਦੇ ਵਿੱਚ ਸੀਨੀਅਰ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ। ਇਹ ਕਿਵੇਂ ਲੁੱਟ ਕੇ ਲੈ ਗਿਆ? ਗਿੱਲ ਸਾਹਿਬ, 2.25 ਕਰੋੜ ਦਾ ਸੋਨਾ ਇਹ ਜਿਹੜਾ ਉਹ ਦੱਸਿਆ ਜਾਂਦਾ, ਬਹੁਤ ਰਕਮ ਆ ਫਿਰ। 2.25 ਕਰੋੜ ਦਾ ਸੀਗਾ। ਇਹ ਤਾਂ ਗੱਲ ਕਰ ਫੜਿਆ ਗਿਆ ਜੀ ਇਹ, ਔਰ ਪੁਲਿਸ ਦਾ ਹੀ ਮੁਲਾਜ਼ਮ ਇਹ ਨਜ਼ਰ ਆ ਰਿਹਾ ਹੈਗਾ, ਕਿਉਂਕਿ ਇਹ ਦਿੱਲੀ ਤੋਂ ਆਇਆ ਸੀਗਾ ਅਸਲ 'ਚ ਸੋਨਾ, ਔਰ ਦਿੱਲੀ ਤੋਂ ਇਹ ਪੰਜਾਬ ਪਹੁੰਚਿਆ ਸੰਗਰੂਰ ਦੇ ਵਿੱਚ। ਸੰਗਰੂਰ ਤੋਂ ਇਹ ਲੁੱਟਿਆ ਗਿਆ, ਔਰ ਉੱਥੋਂ ਪੁਲਿਸ ਨੂੰ ਸੂਚਨਾ ਮਿਲੀ ਸੀਗੀ ਕਿ ਬਠਿੰਡੇ ਗਿਆ ਗਾ ਸੋਨਾ, ਔਰ ਬਠਿੰਡਾ ਪੁਲਿਸ ਨੇ ਜਦੋਂ ਪੈੜ ਨੱਪੀ ਤਾਂ ਉਦੋਂ ਬਾਅਦ ਇਹ ਸਾਹਮਣੇ ਆਇਆ ਸੀਗਾ ਕਿ ਇਹ ਪੁਲਿਸ ਦਾ ਹੀ ਸੀਨੀਅਰ ਕਾਂਸਟੇਬਲ ਹੈ। ਹੁਣ ਪੁਲਿਸ ਦੇ ਵੱਲੋਂ ਇਸ ਮਸਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਅਸਲ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਏਡੀ ਵੱਡੀ ਸ਼ਮੂਲੀਅਤ, ਐਡੀ ਵੱਡੀ ਲੁੱਟ ਦੇ ਵਿੱਚ ਹੈਰਾਨੀਜਨਕ ਜਿਹੜੀ ਉਹ ਨਜ਼ਰ ਆ ਰਹੀ ਹੈ। ਪੁਲਿਸ ਨੇ ਆਪਦੇ ਉਸ ਸੀਨੀਅਰ ਕਾਂਸਟੇਬਲ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਾ, ਔਰ ਹੋਰ ਵੀ ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਨੂੰ ਇਹ ਵੀ ਰੇਸ਼ਾ ਗਾ ਕਿ ਹੋਰ ਵੀ ਮਸਲਿਆਂ ਦੇ ਵਿੱਚ ਇਹਦੀ ਇਨਵੋਲਵਮੈਂਟ ਹੋ ਸਕਦੀ ਹੈ। ਇਹਨਾਂ ਅਸਲ ਦੇ ਵਿੱਚ ਰਾਜੂ ਰਾਮ ਨਾਮਕ ਇੱਕ ਵਿਅਕਤੀ ਰੇਲ ਗੱਡੀ ਰਾਹੀਂ ਦਿੱਲੀ ਤੋਂ ਬਠਿੰਡਾ ਤੱਕ ਸੋਨੇ ਦਾ ਆਰਡਰ ਲੈ ਕੇ ਜਾ ਰਿਹਾ ਸੀਗਾ। ਸੋਨਾ ਉਹਦੇ ਕੋਲੇ ਸੀਗਾ, ਔਰ ਰਸਤੇ ਦੇ ਵਿੱਚ ਸੰਗਰੂਰ ਉਹਨੂੰ ਲੁੱਟਿਆ ਗਿਆ ਸੀਗਾ। ਕਾਰ ਦੇ ਵਿੱਚ 5 ਬੰਦੇ ਬੈਠੇ ਸੀ, ਜਿਨ੍ਹਾਂ 'ਚੋਂ 2 ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ। ਉਹ ਸਾਰੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ, ਪਰ ਅਚਾਨਕ ਗੱਡੀ 'ਚੋਂ ਸੋਨੇ ਦਾ ਬੈਗ ਡਿੱਗ ਪਿਆ। ਪੁਲਿਸ ਨੂੰ ਬੈਗ ਦੀ ਰਿਕਵਰੀ ਕਰਦਿਆਂ ਉਹ ਸੋਨੇ 'ਚੋਂ ਹੀਰੇ ਦੇ ਗਹਿਣਿਆਂ ਦੇ 54 ਬਕਸੇ ਬਰਾਮਦ ਹੋਏ ਸੀਗੇ, ਜਿਨ੍ਹਾਂ ਦਾ ਕੁੱਲ ਵਜਨ ਸੋਨੇ ਦਾ 3 ਕਿਲੋ 765 ਗ੍ਰਾਮ ਦੱਸਿਆ ਜਾ ਰਿਹਾ ਹੈ, ਤੇ ਇਹਦੀ ਬਾਜ਼ਾਰ ਦੀ ਕੀਮਤ 1 ਕਰੋੜ 75 ਲੱਖ ਰੁਪਏ ਦੇ ਕਰੀਬ ਦੱਸੀ ਜਾਂਦੀ ਹੈਗੀ। ਔਰ ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਆਸ਼ੀਸ਼ ਕੁਮਾਰ ਪੁੱਤਰ ਬਿਕਰਮਜੀਤ ਸਿੰਘ ਵਾਸੀ ਪਿੰਡ ਰਾਮਸਰਾ, ਤਹਿਸੀਲ ਅਬੋਹਰ, ਫਾਜ਼ਿਲਕਾ ਦਾ ਨਿਵਾਸੀ ਹੈ, ਜਿਹੜਾ ਪੰਜਾਬ ਪੁਲਿਸ ਦੇ ਵਿੱਚ ਸੀਨੀਅਰ ਕਾਂਸਟੇਬਲ ਵਜੋਂ ਨੌਕਰੀ ਕਰਦਾ ਹੈ ਜੀ। ਧੰਨਵਾਦ ਜੀ। ਤੇ ਕੱਲ੍ਹ ਨੂੰ ਸਵੇਰੇ ਫਿਰ ਗੱਲਾਂ ਬਾਤਾਂ ਕਰਾਂਗੇ, ਤੇ ਆਪਣਾ ਖਿਆਲ ਰੱਖਿਓ। ਸ਼ੁਭ ਸ਼ਾਮ। ਸ਼ੁਕਰੀਆ ਜੀ। ਪੰਜਾਬ ਦੀ ਗੱਲਬਾਤ ਤੁਸੀਂ ਸੁਣ ਕੇ ਹਟੇ ਹੋ ਦੇਸ਼ ਪੰਜਾਬ ਦੇ ਝਰੋਖੇ 'ਚੋਂ ਨਵਕਿਰਨ ਸਿੰਘ ਪੱਤੀ ਦੇ ਨਾਲ। ਸਪੋਂਸਰ ਸਨ ਪਰਵਿੰਦਰ ਸਿੰਘ ਥਿੰਦ। 604 828 72 13 thinkinsurance.ca। ਸਮੋਸਾ ਟਾਈਮ 11 ਸਵੀਟਸ 604 504 43 43 ਸੀਡਰ ਪਾਰਕ ਪਲੇਸ ਦੇ ਵਿੱਚ, ਐਬਸਫੋਰਡ ਦੇ ਵਿੱਚ। ਦੁਨੀਆ ਦੀਆਂ ਖਬਰਾਂ ਇੱਕ ਦੋ ਸਾਂਝੀਆਂ ਕਰ ਦੇਵਾਂ, ਜਿਹਦੇ ਵਿੱਚ ਗਾਜ਼ਾ ਦੀ ਲੜਾਈ ਜਿਹੜੀ ਹੈ ਦੁਬਾਰਾ ਫੇਰ ਚੱਲ ਪਈ ਹੈ। ਤੁਸੀਂ ਦੇਖੋ ਮਨੁੱਖੀ ਮਨ ਕੀ ਹੈ। ਜਾਂ ਪਹਿਲਾਂ ਅਟੈਕ ਸ਼ੁਰੂ ਹੋਇਆ ਜਿਸ ਦਿਨ ਹਮਾਸ ਨੇ ਇਜ਼ਰਾਈਲ 'ਤੇ ਹਮਲਾ ਕੀਤਾ, ਉਸ ਤੋਂ ਜਵਾਬੀ ਕਾਰਵਾਈ ਦੇ ਵਿੱਚ ਗਾਜ਼ਾ ਤਾਂ ਪੱਧਰ ਕੀਤਾ ਪਿਆ ਜਿਵੇਂ ਕਰਾਹਾ ਫੇਰਿਆ ਹੁੰਦਾ। ਬਿਲਡਿੰਗਾਂ 'ਤੇ ਬਿਲਡਿੰਗਾਂ ਡਿੱਗ ਪਈਆਂ, ਟੁੱਟ ਰਹੀਆਂ ਨੇ। ਹਸਪਤਾਲਾਂ ਦੇ ਉੱਪਰ ਹਮਲਾ, ਮਸਜਿਦਾਂ ਦੇ ਉੱਪਰ, ਚਰਚਾਂ ਦੇ ਉੱਪਰ। ਅਤੇ ਲੋਕ ਜਿਵੇਂ ਬਹੁਤ ਵਾਰ ਮੈਂ ਕਹਿੰਦਾ ਨਾ, ਦਾੜ ਨਿਕਲੀ ਅਤੇ ਜੀਭ ਉੱਥੇ ਜਾਂਦੀ ਹੈ। ਜਿੱਦਣ ਦੰਦ ਨਿਕਲ ਆਉਂਦਾ ਹੈ ਅਤੇ ਫਿਰ ਜੀਭ ਜਾਣੋਂ ਹਟ ਜਾਂਦੀ ਹੈ। ਲੋਕ ਖਬਰ ਵੱਲ ਜਾਣੋਂ ਹਟ ਕੇ ਗਾਜ਼ਾ 'ਚ ਕੀ ਹੋ ਰਿਹਾ। ਇਸ ਤਰ੍ਹਾਂ ਹੀ ਯੂਕਰੇਨ ਦੀ ਲੜਾਈ ਦੇ ਵਿੱਚ ਮਨੁੱਖੀ ਮਨ ਇਹ ਹੈ ਜਾਨੂੰ ਬਹੁਤ ਚੀਜ਼ਾਂ ਤਾਜ਼ੀਆਂ ਆ ਜਾਂਦੀਆਂ ਨੇ। ਹੁਣ ਗਾਜ਼ਾ ਦੀਆਂ ਗੱਲਾਂ ਜਿਹੜੀਆਂ ਉਹ ਕਹਿ ਤਾਂ ਰਹੇ ਨੇ, ਕਤਰ ਦਾ ਸ਼ੇਖ ਜੈਨੋਸਾਈਡ ਕਹਿ ਰਿਹਾ, ਹੋਰ ਕੁਛ ਦੇਸ਼ ਕਹਿ ਰਹੇ ਨੇ, ਪਰ ਰੁਕ ਥੋੜ੍ਹਾ ਰਿਹਾ, ਕੁਛ ਨਹੀਂ ਰੁਕ ਰਿਹਾ। 5-4 ਦਿਨ ਉਹ ਤਾਂ ਬੰਦਿਸ਼ ਤਾਂ ਬੰਦੇ ਹੀ ਹੋ ਗਈ, ਅਤੇ ਉਹ ਕੁਛ ਕੁ 100-200 ਬੰਦਾ ਅਗਵਾ ਕਰ ਲਿਆ ਵਾਪਸੀ, ਅਤੇ ਹਮਾਸ ਵਾਲੇ ਨਹੀਂ, ਉੱਥੇ ਰੁਕਣਾ ਹੀ ਕੱਖ ਨਹੀਂ ਸੀ। ਅਤੇ ਸਭ ਤੋਂ ਵੱਡੀ ਗੱਲ, 25 ਲੱਖ ਬੰਦੇ ਦੇ ਵਿੱਚੋਂ ਨਾਰਥ ਵਾਲੇ ਪਾਸਿਓਂ ਸਾਊਥ 'ਚ ਲੈ ਆਂਦੇ, ਅਤੇ ਘਰਾਂ ਤੋਂ ਬੇਘਰ ਹੋ ਗਏ। ਜਵਾਕਾਂ ਦੇ ਨਾਲ ਆਪਣੀਆਂ ਮਤਲਬ
ਜੁੱਲੀਆਂ ਦੇ ਨਾਲ ਤੇ 2-2 ਬੈਗ ਨੇ ਤੇ ਚੱਕ ਕੇ ਸਮਾਨ ਤੁਰ ਪਏ, ਸਾਰਾ ਕੁਝ ਬਣਿਆ ਬਣਾਇਆ ਛੱਡ ਕੇ। ਤੇ ਹੁਣ ਜ਼ਿੰਦਗੀ ਕਿਹੋ ਜਿਹੀ ਹੋਏਗੀ, ਕਿਹੜਿਆਂ ਦੇਸ਼ਾਂ 'ਚ ਕੱਟਣਗੇ? ਪਹਿਲਾਂ ਲਬਨਾਨ ਭਰਿਆ ਪਿਆ, ਜਾਰਡਨ ਭਰਿਆ ਪਿਆ, ਤੇ ਮਿਸਰ ਦੇ ਵਿੱਚ ਮਿਸਰ ਕਹਿੰਦਾ ਮੈਂ ਲੈਣੇ ਨਹੀਂ ਰਿਫਿਊਜੀ। ਇਹ ਲੋਕ ਕਿੱਥੇ ਵਸਣਗੇ? ਤੇ ਇਹਨਾਂ ਘਰਾਂ ਦੇ ਵਿੱਚ, ਇਹਨਾਂ ਤੰਬੂਆਂ 'ਚ ਜਿਹੜੀ ਜਵਾਨ ਹੋਊ, ਉਹਨਾਂ 'ਚ ਕੀ ਹੋਊਗਾ? ਉਹ ਕਿਹੋ ਜਿਹੇ ਇਨਸਾਨ ਹੋ ਕੇ ਵਿਚਰਨਗੇ ਇਸ ਦੁਨੀਆ 'ਚ? ਕੋਈ ਨਹੀਂ ਬੋਲ ਰਿਹਾ, ਕੁਛ ਨਹੀਂ ਹੋ ਰਿਹਾ। ਤੇ ਨੈਤਨਯਾਹੂ ਜਦ ਆਉਂਦਾ ਜਿਹੜਾ ਮਾਈਕ 'ਤੇ, ਉਹ ਤਾਂ ਅੱਗ ਕੱਢਦਾ। ਉਹ ਕਹਿੰਦਾ ਮਤਲਬ ਇਹ ਹੈ ਨਹੀਂ, ਕਿਉਂਕਿ ਉਹਦੀ ਰਾਜਨੀਤੀ ਉਸ ਤਰ੍ਹਾਂ ਵਧੀਆ ਚੱਲਦੀ ਹੈ ਜਿਵੇਂ ਉਹ ਚਲਾ ਰਿਹਾ। ਲੋਕਾਂ ਦੇ ਸੁਣਨ ਦੀ ਗੱਲ ਇਹ ਨਹੀਂ ਹੈ ਵੀ ਸਾਰੇ ਯਹੂਦੀ ਉਹਨੂੰ ਫੋਲੋ ਕਰਦੇ। ਨੋ, ਬਹੁਤ ਵੱਡੇ ਵਿਰੋਧ ਹੋਏ ਨੇ ਜਦ ਉਹ ਜੁਡੀਸ਼ਰੀ ਸਿਸਟਮ ਦਾ ਓਵਰਹਾਲ ਕਰਨ ਲੱਗਿਆ ਸੀ। ਤੇ ਪਰ ਉਹ ਲੋਕ ਬਹੁਤ ਨੇ ਜਿਹੜੇ ਦੁਨੀਆ 'ਚ ਯਹੂਦੀ ਵਸਦੇ ਨੇ, ਅਲੱਗ-ਅਲੱਗ ਫਿਰਕੇ ਨੇ, ਅਲੱਗ-ਅਲੱਗ। ਜਿਵੇਂ ਸਿੱਖਾਂ ਦੇ ਵਿੱਚ ਬਹੁਤ ਸੰਸਥਾਵਾਂ ਨੇ, ਇਸ ਤਰ੍ਹਾਂ ਯਹੂਦੀ ਦੇਖਣਗੇ ਨੇ ਬਹੁਤ ਦਾੜੀ ਰੱਖੀਆਂ ਨੇ, ਕਈ ਸਿਰ 'ਤੇ ਟੋਪ ਲੈਂਦੇ ਨੇ, ਕੋਈ ਕੁੱਪਾ ਲੈਂਦੇ ਨੇ, ਅਲੱਗ-ਅਲੱਗ ਹੈ। ਪਰ ਉਹ ਦੇਸ਼ ਦੇ ਵਿੱਚ ਮਤਲਬ ਹੁਣ ਹਮਾਸ ਨੂੰ ਬਰਬਾਦ ਕਰਦੇ ਕਰਦੇ ਉਹਨਾਂ ਨੇ ਸਾਰਾ ਗਾਜ਼ਾ ਬਰਬਾਦ ਕਰ ਦੇਣਾ। ਬਿਲਡਿੰਗਾਂ ਢਹਿ ਜਾਣੀਆਂ ਨੇ, ਕਿੱਥੇ ਬਣਨੀਆਂ ਨੇ? ਮੁੜ ਕੇ ਬਲਡੋਜ਼ਰ ਦੇ ਨਾਲ ਪੱਧਰੀਆਂ ਹੋਣਗੀਆਂ ਤੇ ਆਪਣੇ ਹਿਸਾਬ ਨਾਲ ਉਹ ਵਸਾਊ। ਪਹਿਲਾਂ ਵੈਸਟ ਬੈਂਕ ਦੇ ਵਿੱਚ ਉਹਦਾ ਸਾਰੀ ਪੁਲਿਸ ਤੇ ਸਾਰਾ ਕੁਛ ਹੈ। ਇਹ ਵੀ ਪਾਣੀ ਵਾਲੇ ਪਾਸਿਓਂ, 3 ਪਾਸਿਓਂ, ਜ਼ਮੀਨ ਵਾਲੇ ਪਾਸਿਓਂ ਰੋਕਿਆ ਹੋਇਆ ਸੀ। ਹੁਣ ਰਹਿੰਦ ਖੂੰਦ ਚੱਕ ਦੇਣਗੇ ਜਮਾਂ ਹੀ, ਬਿਲਕੁਲ। ਪਰ ਦੁਨੀਆ ਆਬੂ ਧਾਬੀ 'ਚ ਤਾਂ ਇਕੱਠੀ ਹੋਈ ਹੈ, ਹੋ ਰਹੀ ਹੈ COP28। ਦੁਨੀਆ ਭਰ ਦੇ ਲੀਡਰ ਇਕੱਠੇ ਹੋਏ ਨੇ। ਦੇਖੋ ਜੀ ਬਹੁਤ ਮਾੜਾ ਹੋ ਗਿਆ ਜੀ, ਫੋਸਲ ਫਿਊਲ ਜੀ ਤੇ ਜੇ ਤੇ ਵੋ, ਇਹ ਜੀ ਬਹੁਤ ਔਖਾ ਹੋ ਰਿਹਾ, ਕਾਲਸ ਫਿਰ ਰਹੀ ਹੈ, ਮੀਥੇਨ ਗੈਸ ਨੂੰ ਬੰਦ ਹੋਣਾ ਚਾਹੀਦਾ। ਦੁਨੀਆ ਮਰ ਰਹੀ ਹੈ ਸਾਹਮਣੇ, ਉਹਨਾਂ ਬਾਰੇ ਨਹੀਂ ਕੋਈ ਬੋਲਦਾ। ਔਰ ਗੱਲ ਇਹ ਵੇਖੋ, ਦੁਨੀਆ ਦੇ ਸਭ ਤੋਂ ਅਮੀਰ ਮੁਸਲਮਾਨ ਦੇਸ਼ ਦੇ ਵਿੱਚ ਦੁਨੀਆ ਭਰ ਦੇ ਲੀਡਰ ਆਏ ਨੇ। ਜਾਂ ਤਾਂ ਕੰਦੂਰਿਆਂ ਵਾਲੇ ਸਿਰ 'ਤੇ ਬੰਨ੍ਹ ਕੇ ਮਸਰ ਇੱਕ ਸ਼ਬਦ ਵੀ ਕਹਿ ਦੇਣ, ਨਹੀਂ, ਕਿਉਂਕਿ ਉਹ ਭਾਵਨਾ ਹੈ ਉਹਨਾਂ ਦੀ ਵੀ ਅਮੀਰ ਜੱਟਾਂ ਦੇ ਫੋਗੂ ਨਰਾਇਣ ਦਾ। ਬਸ ਜਦ 4 ਪੈਸੇ ਆ ਜਾਂਦੇ ਨੇ, ਉਹ ਕਹਿੰਦੇ ਛੱਡੋ, ਬਾਕੀ ਦੁਨੀਆ 'ਤੇ ਆਏ ਆ ਘੁੰਮਣ ਫਿਰਨ, ਆਨੰਦ ਕਰਕੇ ਜਾਈਏ, ਮਸਾਂ ਇੱਕ ਵਾਰ ਜੀਵਨ ਮਿਲਿਆ। ਖਬਰਾਂ ਦਾ ਸਮਾਂ ਹੋ ਗਿਆ। BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਦੱਸਾਂ ਕਿ ਮਸਕੀਨ ਗਰੁੱਪ ਦਾ ਪੈਨੋਰਾਮਾ ਰਿਜ ਨੇਬਰਹੁੱਡ 'ਚ 64 ਤੇ ਕਿੰਗ ਜਾਰਜ 'ਤੇ ਟਾਊਨ ਹਾਊਸਿਸ ਬਣ ਕੇ ਤਿਆਰ ਨੇ। 604 496 0180, 4 ਬੈਡਰੂਮ, 3.5 ਵਾਸ਼ਰੂਮ। ਮਸਕੀਨ ਗਰੁੱਪ ਬਹੁਤ ਕੁਆਲਿਟੀ ਦੀ ਕੰਸਟਰਕਸ਼ਨ ਕਰਦਾ ਹੈ ਅਤੇ ਇਸ ਟਾਊਨ ਹੋਮਸ ਨੂੰ ਤੁਸੀਂ ਵੇਖ ਸਕਦੇ ਹੋ 64 ਤੇ ਕਿੰਗ ਜਾਰਜ 'ਤੇ, ਜਿੱਥੇ ਮਸਕੀਨ ਪਲਾਜ਼ਾ ਵੀ ਹੈ ਅਤੇ ਕੌਂਡੋਮੀਨੀਅਮ ਬਣੇ ਨੇ। 604 496 0180। ਗਿੱਲ ਇੰਟਰਨੈਸ਼ਨਲ ਟਰੈਵਲਸ, 에ਅਰ ਇੰਡੀਆ, 에ਅਰ ਕੈਨੇਡਾ, ਲਫਤਾਂਜ਼ਾ, 에ਅਰ ਫਰਾਂਸ, KLM, ਐਮੀਰੇਟਸ, ਇਤਿਹਾਦ, ਕਤਰ 에ਅਰਵੇਜ਼, ਵੱਡੀਆਂ 에ਅਰਲਾਈਨਸ ਦੀਆਂ ਰਿਟੇਲ ਅਤੇ ਹੋਲਸੇਲ ਦੀਆਂ ਟਿਕਟਾਂ ਇੰਡੀਆ, ਪਾਕਿਸਤਾਨ, ਯੂਰਪ ਅਤੇ USA ਦੀਆਂ ਫਲਾਈਟਸ ਲਈ ਅੱਜ ਹੀ ਗਿੱਲ ਇੰਟਰਨੈਸ਼ਨਲ ਟਰੈਵਲ 'ਤੇ ਗੱਲ ਕਰੋ। 3 ਸੂਬਿਆਂ 'ਚ 6 ਦਫ਼ਤਰ ਨੇ। BC, ਅਲਬਰਟਾ, ontario, 604 599 9000। A1 ਗਟਰਜ਼ ਭਾਈਚਾਰੇ ਦੀ ਵੱਡੀ ਕੰਪਨੀ ਹੈ। ਗਟਰਜ਼ ਤੁਹਾਨੂੰ ਚਾਹੀਦੇ ਨਵੇਂ ਘਰਾਂ 'ਚ ਜਾਂ ਪੁਰਾਣੇ ਘਰ ਨੇ ਤੁਹਾਡੇ, ਚੈੱਕ ਕਰਾਉਣੇ ਨੇ, ਨਵੇਂ ਘਰਾਂ 'ਚ ਬਣਵਾਉਣੇ ਨੇ, ਗਰੰਟਿਡ ਕੰਮ ਆ, ਫੁੱਲੀ ਇਨਸ਼ੋਰਡ ਨੇ। ਡਾਊਨ ਪਾਈਪ, ਲੀਫ ਗਾਰਡ, ਡਰੇਨ ਗਾਰਡ। 604 724 54 93, 604 721 0372। A1 Gutters, residential and commercial. Mr. Rustard, good morning and welcome to show again. Good morning. Thanks for having me on here this morning. Did you notice me how I read Punjabi very fluently? I did notice that. I wish I could. All right. So the reason I invited you to show, our business community is so threatened, and they got all the calls started last month, and drive-by shooting in Abbotsford, extortion calls for the business community. They're demanding lump sum of money, 100,000, 200,000. And I heard you had a meeting with all business owners. So what did you find out? Well, there's obviously some concern, some serious concern. And when you look at what's going on, and this has happened in Ontario and in other places, organized crime, gangs are now, threatening and trying to extort money.
as a province, we really need to be cracking down on this. We've got a gangs task force, but it's primarily being focused on drugs and gun crime. And I actually think we need to refocus it. I think that, business owners and people should be able to feel safe. And I think it is safe certainly to go to businesses and to carry on with day-to-day operations. But we should not be seeing that kind of an attempt at extortion. And when we see that, I think that we need to have the police task force cracking down on it. And quite frankly, for people that are involved in it, this obviously needs to be strict penalties, strict sentences that go with it. But if they aren't Canadian citizens, I think, quite frankly, they should be deported. After they've served the time for the crime, they should actually be, kicked out of the country. I just don't think it's right that we should be having that, allowing that to happen in our country, especially if it is foreigners that are participating in it. And specifically, what did they tell you? How it got, and they still are getting calls? Did they pay some ransom, or what were the stories you were hearing? Well, we didn't go into too many details of the personal story for individuals, but everybody that came, and there was a lot of people that came out, they were all worried. They're all worried that they may end up getting targeted. They're worried about their business. They're worried about being able to carry on with business with this. And I don't, when you think about it, when you think about this sort of extortion and gangs doing this type of stuff, you think about maybe the 1930s. This is, 2023 in Canada. This should not be something that we accept in this country. We need to crack down on this and bring it to a quick and swift end. You lived your whole life in British Columbia, and you lived in very good area, golden area, then, very natural, and it's no, running like you have here. You are noticing, you spend most of the time in Lower Mainland. And the life is changing. It changes a lot. I think these things all started with inflation and job placement, and obviously digital media world. Everyone is looking on each other, and they have access to, and people put their stories online. I got this car, I got this house, this all flashy things are there. So what did you find out? Is this natural everywhere in all over world, or specifically something is happening in BC? I never heard I am living here from last 23 years. I never noticed that extortion calls, and this is a new thing. It is something that's new, and I think where it comes from is really being a soft on crime approach by governments, both provincial and federal. People are people who are committing crimes are discovering that there's minimal sentences, if any, as a slap on the wrist, and then they're back out. And this has to change. We actually shouldn't be afraid of giving people jail time for when they commit a crime. I think there needs to be a deterrent. And we've had this soft glove approach towards this, and I think that needs to change. Is landscape changing? If you see the city hall and the downtown area, people, homelessness is a lot. People are just lying on streets in this weather, and tent cities are everywhere, and we don't construct much houses. That I was hearing Mr. Polyev in 1972, Canada built 250,000 houses, and in 2023 still we have now 40 million. On that time we were 22 million. There are so many things altogether. Being a leader of a party which have a 26% support of British Columbians, and it is 24% plus in latest, and your party was at 2%, 3%. Now we are sitting at 24%. There's lots to do in this province. What do you think? No question, and there is a lot to do. Back at the time that 1972, there were significant programs in place for housing, for example. Yeah. Significant programs to encourage the investment from the private sector, create the innovation, and get the housing built. All of that's gone away. And today, all we have is barriers for private sector to build housing. And you've got a premier who believes that the private sector is not the people to be building housing, it needs to be government. Well, that's socialism. And everywhere that's been tried, it has failed horribly.
We need to actually empower the private sector to be able to build these houses. And the other thing, of course, you can have a house, but if you can't afford to buy it, what's that going to help? You need to be able to deal with people in terms of their ability to be able to buy the houses. We're going to have some very strong policies that we'll be bringing out in the new year associated with affordability and housing. We're a little careful not to put too much out in advance because obviously coming into an election, we want to be able to have some things that we can put out there to show the people in this province, that we are prepared to govern, we're ready to govern, and that we have ideas that will help improve people's quality of lives. And gap between rich and poor is widening. So you have that in mind also? Yes, I do. As a matter of fact, we're going to have a very significant policy around that. And it's one of the reasons as the Conservative Party of British Columbia, I say it's not about being conservative or liberal or NDP or Green for that matter. It's about standing up for the average everyday person and understanding the struggles that they're having. This is why actually we took the position on the carbon tax. We want to get rid of the carbon tax. Most people don't realize that every time you go to the pump and you fill up your tank, a 60-liter tank, between the carbon tax and the low emissions fuel standard, you're paying about $16 in that $16 is coming out of your pocket that you would normally be able to have. That's the equivalent of going to Costco and buying 2 rotisserie chickens every time you go to the pump. People just can't afford that. I mean, they want to put food on the table. They want to be able to support their family. They don't want to be paying these extra taxes. But world leader is in Dubai, COP28, and they are sitting all together and how to make this planet livable. I don't understand, whereas we got a clean air here, and this time of inflation, the carbon tax is killing everyone. It is. And still, there's no boundaries between America or Canada. There's no boundary in this planet, and the wind can flow from anywhere. And we don't use much natural resources in BC. Still, we are paying the highest tax on this carbon tax. If you wanted to get rid of this carbon tax, and how will you do these climate action plans? So the key that we have around climate action is really to be able to adapt to our changing climate so that people can prosper. That's the key. When you think about the carbon tax, first of all, it's doing nothing. We're not even a rounding error when it comes to world emissions. And we have a premier in this province who honestly believes that taxing people into poverty will change the weather. It makes no sense whatsoever. We actually need a government that is going to be responsive to people, that is going to be focused on our quality of life, and that has a strategy that we're going to be implementing to be able to adapt to these changes. Now, we can reduce emissions, we can attempt to do those things over time, but it shouldn't be at the expense of destroying our quality of life and destroying businesses and destroying our agriculture sector. We actually need to be adapting. We need to expand agriculture. We need to make sure that people can have that quality of life. Government paying back some rebates also. Who are qualifying in that rebate? Well, the rebates that could pay back is only for, I think it's a very low category. It's around $15,000 to $25,000 that you earn in a year. Most of those people probably don't even have cars. Some obviously do and pay some carbon tax. But it realistically, the people that are using their cars to get back and forth to work, that are using their trucks to move goods around that we need to consume, that are using their tractors to plow the fields to do the farming we need to do, they're not getting anything back. They're just paying into this, and that needs to change. And another, to build those houses, there's so much land we have in our vicinities, but that is most of the infills and agriculture land reserve is there. You have some idea also about ALR? There's some land sitting between two developments, two big subdivisions, but that's agriculture land. You can't use it. You can't even park truck there. You can't do anything. Is there anything you wanted to do differently than previous governments? So one of the things associated with climate that we want to do is to double our agricultural output. And the reason why I'm raising that is because we need to be talking about how we utilize our agricultural land. We only procure about 34% of the food as a province that we consume from British Columbia. The rest of that food comes from south of the border and some comes from other parts of Canada. Yes. Why would we leave ourselves vulnerable? In our changing climate and with policy changes that we're seeing in other jurisdictions, if they reduce their food production, we're going to be left vulnerable. So we need to actually increase our food production, and one of our goals will be to double
the amount of food that we produce, so our amount of food that we procure out of British Columbia for our own purposes. So, but having said that, when we're looking at what that production needs to be, what we also need to look at is if areas that are not going to be available for producing because they're too small or they're isolated, whatever the case may be, we should actually be looking at those for housing. And so we're not talking about significant changes, but where you have those pieces of land that are not going to be able to contribute, we have a huge housing crisis. We need to be able to build housing for people as well. Densification, of course, is a part of that. You need to be able to work with that. You need to work with communities. One of the things that I don't like that this NDP government has done is they've taken a very authoritarian or bullying approach to municipalities, overriding jurisdictions, destroying community plans, destroying the fabric of neighborhoods by having the densification. We need to be able to empower that. We need to be able to support communities to do that, but it shouldn't be coming down as a dictate from government. That's not a good look for us as a democracy. Lately, they announced that to densify the area near transit system. And if you look in Surrey, where they are going to build that? Where are the schools? Where is the infrastructure? Where is the transit system? The concrete jungle they are going to put in Surrey, and our city is totally all flow towards ocean. It's gravity flow, and there will be so many issues if they wanted to build everywhere. They lately, and rich people got richer. They know something's going on. They bought all the land on the route of all the transit system. So, what do you have an idea for those high density densification? So first of all, we need some additional transit in Surrey. It's been 7 years. It's the 7th year of the NDP government, and they haven't built 1 meter of new SkyTrain. They haven't built in a new station. They keep promising to do these things, but they're not doing it. But second thing, when you look at this densification around transit, it is something that's needed. But government has not talked about, even with all of their policies, excuse me, they haven't talked about how are you going to address parking? How are you going to address schools? How are you going to address plumbing, the water and sewer? Yeah. How are you going to be able to make sure that you deal with the traffic flows? None of that is addressed. So it's talking a great game in terms of wanting to see more housing, but the plan is missing all the real details that are needed to actually be able to make it work. This is where my approach is to come in with municipalities, to bring money to the table to say, how can we address your sewer and water upgrades? How we can address those things that need to be done so that you can deal with densification and then do it in a planned way so you can address the traffic problems and make sure that we are building in advance schoolings that goes in place so we aren't just having to put more and more portables in place. Mm-hmm. And coming back to that extortion point, transition of police in Surrey. BC government is involved, and mayor is saying NDP tax on when the transition cost is going up, and they are saying we will give you some of that every year. If it's 300 million, 400 million, mayor is asking sign a document that whatever cost is relevant to this transition, you are going to bear it. But both are sitting on sides, and people are going through it. I don't say that Surrey Police or RCMP don't serve. They are serving together, but cities, the resident are paying more every month. But still we are getting calls, drive-by shootings, and I know they are understaffed, both RCMP and Surrey Police. And these threats this is not third world country, but the extortion calls and all business owners in daylight around 11 o'clock in Pyle Business Center, 3 masked men got in a money exchange business and demand money where the safe is, and the owner is beaten, and the driver shooting on a jeweler's and a house and 2 houses in Abbotsford. It's alarming, and no one is looking on them. Yeah. And I am talking it from last 1 month, and I don't know where the government and where the action plan is. That one of the things I heard from the meeting I had with the business owners the other night was the response time. Yes. And I know that the police are trying to do the best they can. But when it takes half an hour to respond to a call of a break-in or something that's going on, yes, that to me is unacceptable. When you go to other communities, Vancouver, for example, you might get a 5 or 10 minute response time or even less. So what do we need to be doing to change that? When it comes to the deciding between the RCMP and the Surrey Police,
what we have said all along is give the people their voice. Have a referendum. Put it to the people. Give them all the facts, the challenges as well as the benefits of both sides, and put it to the people and let the people decide how they want to do it. And then government should come in and support that. It shouldn't be coming in once again and just dictating. Now, I get that the community is very divided, but this is how you deal with these things. You empower people and use direct democracy. Give them their voice. That's the way this should have been dealt with. But as it stands now, because of this challenge that we've got and government coming in and just dictating, it creates a real problem for the community, for the members, for the people who are living in Surrey. Let me have a break, and we'll come back and we'll touch natural resources and latest poll from Abacus. And your opponents are saying your party people are getting some sort of Pierre Poilievre's conservative in your party. They got misled in that. But there are, I think, numerous polls now, 4 or 5. Still people, they are calling 3,000 or 4,000 British Columbians. It doesn't seem that that's the case. You are sitting at 26%, and Kevin Falcon, BC United, 17%. And David Eby is at 44%. We'll talk that. Coming back after break. BC Conservative Party, the leader, Conservative Party of British Columbia, the leader, MLA John Rustard, ਗੱਲਬਾਤ ਕਰ ਰਹੇ ਨੇ ਅਲੱਗ-ਅਲੱਗ ਵਿਸ਼ਿਆਂ ਤੇ ਐਕਸਟੋਰਸ਼ਨ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਬਿਜ਼ਨਸ ਓਨਰ ਭਾਈਚਾਰਿਆਂ ਦੇ ਨਾਲ ਕੱਲ ਮੀਟਿੰਗ ਕੀਤੀ ਹੈ ਤੇ ਉਹ ਉਹਨਾਂ ਨਾਲ ਐਟਲੀਸਟ ਉਹ ਬੈਠੇ ਤਾਂ ਹੈ ਵੀ ਭਾਈ ਦੱਸੋ ਆਪੋਜੀਸ਼ਨ 'ਚ ਨੇ ਚਾਹੇ ਉਹ another thing, Mr. Rustard, this is I really love talking about politics, and politicians are coming to my show. When they are in opposition, they make so many promises. Once they get in that seat, premier seat or prime minister seat, the things are changed. I understand they got busy. They have so many priorities, and so many people they badge in between you and that leader. Our duty is to get you back on that hot seat and ask you all communities questions. Why things are changing? Is busyness, or they just wanted to go away now? It's interesting. Political parties like to work in the shadows. What I mean by that is they don't want you to have the information. Yes. They want to be able to hold it and then spin it so that it tells a story, weaves sort of the thoughts that they're hoping people will see. I actually want to change that. I actually think that we should get rid of freedom of information. We should have all the information voluntarily disclosed. And the job of the Freedom of Information Officer should be to say what can't be disclosed. Give the people the information. It's their information to begin with. And then let them use that information to judge the politicians in terms of how they react and what they're proposing to do. And I will never be afraid of going on and having a conversation about things that we're trying to do. The other thing I will not do is I'm not going to make promises that I don't intend to keep. Lots of politicians like to go out there and promise, everything to everyone. And I've said this, or people have come and asked me questions about topics, and I said, I don't think we're going to be able to do that. And they're not happy. But at the end of the day, I would much rather be straight up with people and talk to them about these challenges and the realities, as opposed to just saying what people want to hear to try to get a vote. Our natural resources, it's very pity that our logs are heading to south and they comes back by 2x4, 2x6. Our crude oil getting on our Port Moody refinery, and they trucked out to Ferndale, the jet fuel coming back to YVR. And I still remember Christy Clark's that fancy pictures of Kitimat LNG terminal, and tankers are lining there, and the tankers, they will get the gas and going to Europe, be hit, and BC will be debt-free. And what do you have idea on, you lived in that area, about our natural resources? Well, the first thing we need to understand about British Columbia is we are the highest cost jurisdiction in North America to do business. And so if we want to see things produced here, if we want to see more logs used here, if we want to see natural gas being able to be liquefied and exported, if we want to see more refining, we have to create an environment where people actually want to invest here. And people don't understand that. It's not just a matter of having the resources. You have to create the environment for the investment to come.
And not just for the sake of the company or the investment, but we want to be able to drive up wages. We need to be able to improve the quality of life for people in this province. So we have to create that environment. And I'll give you an example. In the United States, they invest, taking out real estate, they invest about $55,000 per worker in terms of innovation and investment in companies trying to be very productive. In Europe, they invest about $33,000 per worker. Yet in Canada, they only invest about $9,000 per worker. We need to change this. We need to see that investment come in per worker. We need to be able to see our ability to be much more competitive so that this becomes the destination of choice for those investments, driving the jobs and driving the wages that we need to improve quality of life. Huge demand for our LNG, and we have lot. And, it's still feasible to ship it out? It certainly is, but it's not under the current government. They've put some rules in place that are basically making it impossible. LNG industry is dead in BC except for the one plant that's going. Now, there's a couple of others, Cedar LNG with the Haisla First Nation, and Nishka's got a project that they're trying to advance forward. But the reality is we need actually to get rid of some of those requirements that the NDP have put in place to unleash what that potential is. And we've got 3 more permitted pipes to the coast. Quite frankly, the first thing we should be doing is we should extend those permits by 10 years. They don't need to go through that permitting process again. And then we need to be able to work with First Nations that want to host an LNG project and get through this process so that we could actually see approvals of new projects every 2 years. Try to get 3 or 4 of these in place. We need that revenue to be able to solve things like healthcare, like crime, the issues that we have with addictions, as well as affordability. We need to create that revenue. It can't come from taxation. We have 3 minutes to go, and let's talk about your latest poll. And now there are 5 or 6 polls since you got leader, and it started from 2% now to at 24%, 26% abacus. It was yesterday. Deputy with BC NDP 44, and you are ahead of Kevin Falcon BC United. Now, they wanted to say everywhere we were the BC Liberals and you were part of them. And what would you like to say on this poll? It's still people, your opponents are saying it is, people don't understand. Is federal conservative or BC conservative? Because the federal conservative is sitting at 42, 43%, and people still resembles that in your party. So, but you are going, every part of province. What did you find out? Well, I can tell you, unlike the other political parties in this province, I actually think the voters are smart. I think they're more than capable of understanding the difference between federal and provincial, and I think they're more than capable of determining who they would like to see in terms of governing this province. And so, as we're building out this party, it really is a grassroots movement. There are many things actually that we're putting forward, positions we're taking that I've now seen other provinces take, and even the federal Conservatives take. We're not tied in with any political party, from other provinces or federally. However, obviously there is an overlap because of the name that we have. So I think, really, when people always ask me, how do you attribute your success in terms of the rising of the polls? It's been 32 years of 16 years of NDP since the 1990s and 16 years of BC Liberal. Is there anything in this province that is better? The cost of living is much higher. The cost of housing is much higher. Food costs have gone up through the roof. Crime is going through the roof. Healthcare is in crisis. Drug addictions, you name it. The resource sector is struggling stuff. There is nothing that is better, that's in better shape. And I think people are saying enough is enough. We actually want somebody that is going to put us at the focus and get change. And I think that's why, as the Conservative Party, we're relating to people, particularly for younger voters as well, that are looking and saying, we want some hope for the future. We don't want the status quo. We want to see change. The community, our community, is very keen to see very clean candidates, regardless any party, regardless any election. If there is any tinted or shady person comes forward, they are deadly against it. They don't want to see, because we have that taste in backcountry. We had lived those ages that when this crook politicians ruined everything. And accessibility, as you say, the freedom of information, people are thinking when in campaign or election campaign mode, they are saying so many things. Once they got their revolving chair with fancy leather on it, they disappear. They don't come back to the community, and they don't accept that this is the problem there.
Once they accept the problem, then that problem exists there. They have to make a solution of it. So keep eye on your next line of candidates. I know there are so many challenges for you as a leader, the funding and to find out good candidates. But as you are doing your best, you have good team, a small team but good team, as I heard of, and make sure you get good candidates. We have had some really good candidates come forward. We've got about 20 now nominated. Okay. Our goal is to try to get 40 or 50 by Christmas. Don't know if we're going to quite get there or not in terms of it, but we have a good vetting process that we're going through. But we've had 3 doctors step up to the plate and are running for us. We've had school board chairs. We've got business people. We've got people from the medical industry running for us. We've got people, just from the farming sector running for us. We actually have some really good people that have stepped up to the plate. I'm very proud of the team we're putting together, and we're going to continue to make sure that we do the best we can to put a solid team in place to give people votes. And the one last thing I would say about our candidates, I'm asking all of them to take a pledge that their number one priority will always be their riding, voting on behalf of their constituents, speaking on behalf of their constituents, and the party comes second. Mm-hmm. Now that's going to create challenges. That will be pledge, officially pledge. Yeah, they'll officially take that pledge, and it's going to make challenges, as leader to bring that together to govern. Good candidate. But yes. At the same time, you're electing a representative to represent your riding. That should always be their priority, not representing the party to the riding. Healthcare crisis will be the next topic when you have time. You're coming, and that is huge in Surrey. People are waiting 10 to 12 hours in Surrey Memorial Hospital, one hospital for 1 million people. And, the construction of new hospital didn't start still. And we need you to come back soon, and that will be the next topic. Staffing is definitely a huge problem in healthcare. We need big change. I really look forward to that conversation. It'll be very, very good. Thank you so much to making time again, and best wishes. Thank you for having me on again today. ਜੌਨ ਰਸਟਡ ਜਿਹੜੇ ਲੀਡਰ ਨੇ BC ਕੰਜ਼ਰਵੇਟਿਵ ਪਾਰਟੀ ਤੇ ਗੱਲਬਾਤ ਕਰ ਰਹੇ ਸੀ। ਖੁੱਲੀਆਂ ਗੱਲਾਂ ਹੁੰਦੀਆਂ ਨੇ। ਉਹਨਾਂ ਨੂੰ ਕਿਹਾ ਵੀ ਜਿਹੜੇ ਖਾਸ ਤੌਰ ਤੇ ਦਾਗੀ ਕੈਂਡੀਡੇਟ ਭਾਈਚਾਰੇ 'ਚੋਂ ਨਿਕਲਦੇ ਨੇ, ਉਹਦੇ ਲਈ ਇੱਕ ਭਾਈਚਾਰਾ ਬਹੁਤ ਦੁੱਖ ਮਨਾਉਂਦਾ। ਉਹ ਕਹਿੰਦੇ ਨਾ, ਮੈਂ ਖਿਆਲ ਰੱਖੂੰਗਾ। ਬਹੁਤ ਅਲੱਗ ਗੱਲਾਂ ਹੋਈਆਂ ਨੇ। ਵਾਪਸ ਆ ਕੇ ਉਹਨਾਂ 'ਚੋਂ ਕੁਝ ਕੁ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਗੱਲਾਂ ਬਾਤਾਂ ਜੌਨ ਰਸਟਡ ਉਹਨਾਂ ਨਾਲ ਚੱਲੀਆਂ। ਪਹਿਲੀ ਤਾਂ ਗੱਲ, ਉਹਨਾਂ ਨੇ ਭਾਈਚਾਰੇ ਦੇ ਵਪਾਰੀਆਂ ਨਾਲ ਮੀਟਿੰਗ ਕੀਤੀ ਆ 40 ਦੇ ਕਰੀਬ, ਜਿਨ੍ਹਾਂ ਦੇ ਵਿੱਚ ਦਬਮੀਆਂ ਲੋਕ ਦੱਸੀ ਜਾਂਦੇ ਨੇ। ਕੱਲ੍ਹ ਵੀਕਐਂਡ ਤੇ ਰਾਤ ਨੂੰ ਕੇਟਰਿੰਗ ਦੇ ਵਿੱਚ ਵੱਡਾ ਨਾਂ ਹੈ ਇੱਕ ਕੰਪਨੀ ਦਾ। ਨੌਜਵਾਨ ਮੁੰਡੇ ਨੇ, ਕੰਮ ਬਹੁਤ ਕਰਦੇ, ਉਹਨਾਂ ਦੇ ਘਰ 'ਤੇ ਗੋਲੀਆਂ ਚੱਲੀਆਂ ਨੇ। ਅਤੇ ਵਪਾਰੀਆਂ ਨੂੰ ਮੈਂ ਬੇਨਤੀ ਕਰਦਾ, ਦਬਮੀ ਆਵਾਜ਼ ਦੇ ਵਿੱਚ ਸੁਰਲੋ ਨਾ ਕਰੋ। ਬੰਦਿਆਂ ਵਾਂਗੂ, ਮਰਦਾਂ ਵਾਂਗੂ ਇਕੱਠੇ ਖੜੋ। ਇਕੱਲੇ ਨੂੰ ਇਹਨੂੰ ਕਾਲ ਆ ਗਈ, ਉਹਨੂੰ ਕਾਲ ਆ ਗਈ, ਇਕੱਠੇ ਸਿਰ ਜੋੜ ਕੇ ਬੈਠੋ ਵੀ ਇਹ ਕਾਲਾਂ ਕਿਵੇਂ ਆਉਂਦੀਆਂ ਅਤੇ ਇਹਦਾ ਇਲਾਜ ਕੀ ਕਰਨਾ। ਅਤੇ ਸੂਬੇ ਨੂੰ ਸੁਨੇਹਾ ਦਿਓ, ਮੁੱਖ ਮੰਤਰੀ ਨੂੰ, ਬਈ ਆਹ ਅਸੀਂ ਬਿਜ਼ਨਸ ਕਮਿਊਨਿਟੀ ਹਾਂ, ਅਸੀਂ ਟੈਕਸ ਪੇਅਰ ਹਾਂ, ਅਸੀਂ ਇੰਪਲੋਇਰ ਹਾਂ, ਸਾਡੇ ਕੋਲ ਬੰਦੇ ਰੱਖਦੇ ਹਾਂ ਅਸੀਂ, ਤਾਂ ਤੁਸੀਂ ਜੋਬਸ ਦੀਆਂ ਗੱਲਾਂ ਕਰਦੇ ਹੋ, ਇਕੋਨਮੀ ਦੀਆਂ ਗੱਲਾਂ ਕਰਦੇ ਹੋ, ਸਾਨੂੰ ਥ੍ਰੈਟ ਆ ਰਹੀਆਂ ਨੇ। ਸੋ ਇਹਨਾਂ ਨੇ, ਜੌਨ ਰਸਟਡ ਨੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਗੱਲਾਂ ਤੁਸੀਂ ਸੁਣੀਆਂ, ਸਮਝ ਲੈਂਦੇ ਹੋ ਬਹੁਤ ਜ਼ਿਆਦਾ। ਹੁਣ ਤੁਸੀਂ ਟਰਾਂਜੀਸ਼ਨ ਦੀ ਗੱਲ, ਪੁਲਿਸ ਦੇ ਅੰਡਰ ਸਟਾਫ ਦੀ ਗੱਲ ਅਤੇ ਐਕਸ਼ਨ 'ਚ ਆਉਣ ਦੀ ਗੱਲ, ਪ੍ਰਾਇਓਰਟੀ 'ਤੇ ਹੁਣ ਪੁਲਿਸ ਜਦ ਆਉਂਦੀ ਨਹੀਂ, ਚਿਰ ਲਾਉਂਦੀ ਆ, ਤਾਂ ਜਦ ਨੂੰ ਮੁਸ਼ਕਿਲਾਂ ਪੈਂਦੀਆਂ ਨੇ। ਨੈਚੁਰਲ ਰਿਸੋਰਸਿਸ ਦੀ ਗੱਲ ਕੀਤੀ। ਮੈਂ ਕਿਹਾ ਕ੍ਰਿਸਟੀ ਕਲਾਰਕ ਉਹਨਾਂ ਨੇ ਇੰਨੀਆਂ ਸਾਫ਼ ਅਤੇ ਸੋਹਣੀਆਂ ਫਿਰ ਫੋਟੋਆਂ ਖਿਚਾਈਆਂ ਵੀ ਕਿਟਾਮੈਟ ਦੇ ਵਿੱਚ ਆਹ LNG ਦੀ ਪੋਰਟ ਬਣ ਗਈ। ਆਹ ਗੋਲ ਢੱਕਣਾਂ ਵਾਲੇ ਖੜ੍ਹੇ ਨੇ ਜਿਹੜੇ ਸ਼ਿਪ ਨੇ, ਇਹਨਾਂ 'ਚ ਭਰ ਕੇ ਜਾਇਆ ਕਰੂ ਯੂਰਪ ਨੂੰ, ਅਤੇ ਦੇਖਿਓ ਸਹੀ ਸੂਬੇ ਦਾ ਬਣਦਾ ਕੀ ਹੈ। ਪਤਾ ਨਹੀਂ ਕਿੰਨੇ ਦਾ ਕਿਹੜਾ ਫੰਡ ਕੱਢਿਆ ਸੀ, ਅਤੇ 2016 'ਚ ਉਹ ਫੰਡ ਦੀਆਂ ਬੜੀਆਂ ਗੱਲਾਂ ਹੋਈਆਂ, 17 'ਚ ਹੋਈਆਂ ਜਦ NDP ਵਾਲੇ ਬਣੇ ਸੀ। ਅਤੇ ਉਹ ਸਾਡੇ ਕੋਲ LNG ਬਹੁਤ ਹੈ, ਉਹਨੂੰ ਸ਼ਿਪ ਆਊਟ ਕੀਤਾ ਜਾ ਸਕਦਾ। ਪਰ ਜੌਨ ਰਸਟਡ ਨੂੰ ਨਹੀਂ ਕਹਿੰਦੇ ਵੀ ਬਿਜ਼ਨਸ ਦੇ ਵਿੱਚ, ਬਿਜ਼ਨਸ ਵਾਲੇ ਲੋਕ ਸੂਬੇ 'ਚ ਆ ਨਹੀਂ ਰਹੇ, ਟੈਕਸਸ ਬੜੇ ਹਾਇਰ ਨੇ। ਅਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨਾਲ ਗੱਲ ਕੀਤੀ ਵੀ ਬੰਦੇ ਪੋਲੀਟੀਕਲ ਪਾਰਟੀਆਂ ਆਉਂਦੀਆਂ ਨੇ, ਗੱਲ ਕਰਕੇ ਜਿੱਤ ਜਾਂਦੀਆਂ। ਜਿੱਤਣ ਤੋਂ ਬਾਅਦ ਫਿਰ ਉਹਨਾਂ ਕੋਲ ਮਿੰਟ ਰਹਿ ਜਾਂਦੇ ਨੇ। ਕੋਈ ਕਹਿੰਦਾ 5 ਮਿੰਟ ਨੇ ਮੇਰੇ ਕੋਲ, ਕੋਈ ਕਹਿੰਦਾ 10 ਮਿੰਟ ਨੇ। ਆਪੋਜੀਸ਼ਨ ਚਾਹੇ ਘੰਟਾ ਬਿਠਾਈ ਰੱਖੋ ਕੁਰਸੀ 'ਤੇ, ਜਿਵੇਂ ਹੁਣ ਰਸਟਡ ਨੂੰ ਨਹੀਂ ਬੈਠੇ ਸੀ।
ਵੀ ਕਿੱਧਰ ਚੱਲੇ ਹੋ? ਕਹਿੰਦੇ ਨਾ, ਮੈਂ ਪਲੈਜ ਕਰਾਉਣਾ ਹੈ, ਮੈਂ ਸਹੁੰ ਚੁਕਾਉਣੀ ਹੈ, ਮੈਂ ਲਿਖਤੀ ਕਰਵਾਉਣਾ ਜਿਹੜੇ ਮੇਰੇ ਕੈਂਡੀਡੇਟ ਹੋਣਗੇ ਕਿ ਉਹਨਾਂ ਲਈ ਪ੍ਰਾਇਓਰਟੀ ਉਹਨਾਂ ਦੇ ਕੰਸਟੀਚੁਐਂਟਸ ਹੋਣਗੇ, ਉਹਨਾਂ ਦੇ ਹਲਕੇ ਦੇ ਲੋਕ ਹੋਣਗੇ, ਬਾਅਦ 'ਚ ਪਾਰਟੀ ਹੋ। ਜੇ ਇੰਨਾ ਫਰੀ ਹੈਂਡ ਦਿੱਤਾ ਜਾਵੇ ਕਿ ਉਹ ਕੌਕਸ ਦੇ ਵਿੱਚ ਬੰਨ੍ਹ ਲੈਂਦੇ ਆ, ਨੂੜ ਲੈਂਦੇ ਆ ਵੀ ਕੌਕਸ ਦੇ ਬਿਨਾਂ ਤੁਸੀਂ ਗੱਲ ਨਹੀਂ ਕਰਨੀ, ਲਿਖ ਕੇ ਦੇਵਾਂਗੇ ਉਹੀ ਬੋਲਣਾ, ਬੰਦਾ ਬੰਨ੍ਹ ਜਾਂਦਾ। ਉਹ ਕਹਿੰਦਾ 1.5 ਲੱਖ ਦੀ ਨੌਕਰੀ ਆ, ਮਸਾਂ ਜਿੱਤੇ ਆ, ਪੈਰ ਘਸ ਗਏ ਲੋਕਾਂ ਦੇ, ਘਰ ਕੁੰਡੇ ਖੜਕਾਉਂਦੇ ਹੁਣ ਇਹਦੇ ਤੋਂ ਮੈਂ ਪਰਾਂ ਹੋ ਕੇ ਕੀ ਕਰਾਂ। ਹਾਲਾਂਕਿ ਆਪੋਜੀਸ਼ਨ ਬਾਹਰ ਬਹਿ ਕੇ ਕੌਕਸ ਤੋਂ ਤਨਖਾਹ ਤਾਂ ਉਹਨਾਂ ਦੀ ਰਹੂਗੀ। ਚੱਕ ਐਡਮੈਨ ਹੋਣੀ ਬਾਗੀ ਹੋ ਕੇ, ਇੰਡੀਪੈਂਡੈਂਟ ਹੋ ਕੇ ਜਿੱਤ ਗਏ ਸੀ ਦੁਬਾਰਾ। ਕੰਮ ਕਰਨ ਵਾਲਿਆਂ ਨੂੰ ਲੋਕ ਜਿਤਾ ਦਿੰਦੇ ਆ, ਪਰ ਲੋਕਾਂ ਦੇ ਵਿੱਚ ਖਸਲਤ ਹੋਵੇ ਵੀ ਕੰਮ ਕਰਨ ਵਾਲਿਆਂ ਨੂੰ ਜਿਤਾਉਣਾ। ਜੇ ਮਾਮੇ ਭੂਆ ਦੇ ਪੁੱਤ ਤੂੰ ਆ ਜੀ ਸਾਡੇ ਤੇ ਆ ਜੀ, ਕਈ ਚੇਲੇ ਬਾਲ ਕੇ ਛੱਡੇ ਹੋਏ ਨੇ, ਉਹ ਸਾਹ ਨਹੀਂ ਲੈਂਦੇ। ਆਲ ਓਵਰ ਜਿਵੇਂ ਸੂਟ ਬੁੜੀਆਂ ਦਾ ਬਣਾਉਣਾ ਹੋਊਗਾ, ਓਵਰਆਲ ਨੂੰ ਆਲ ਓਵਰ ਕਹੀ ਜਾਂਦੇ ਆ, ਅਤੇ ਅੱਧੇ ਸ਼ਬਦ ਅੰਗਰੇਜ਼ੀ ਦੇ ਗਲਤ ਬੋਲਦੇ ਹੋ ਤੁਸੀਂ। ਥੋੜ੍ਹਾ ਬਹੁਤ ਖਿਆਲ ਬੰਦਿਆਂ ਨੂੰ ਕਰਨਾ ਚਾਹੀਦਾ, ਗੱਲ ਕਿੱਥੇ ਖੜੀ ਹੈ, ਦੇਸ਼ ਕਿੱਥੇ ਖੜਾ, ਸੂਬਾ ਕਿੱਥੇ ਖੜਾ। ਤੁਸੀਂ ਐਕਸਟੋਰਸ਼ਨ ਦੇ ਕਦੇ ਫੋਨ ਸੁਣੇ ਸੀ ਇੱਥੇ? ਗਰੀਬੀ ਕਿਤੇ, ਗਰੀਬ ਤਾਂ ਗਰੀਬ ਆ, ਅਮੀਰ ਅਮੀਰ ਹੈ, ਇਹੋ ਜਿਹਾ ਕੰਮ ਕਦੇ ਸੁਣਿਆ ਸੀ? 90 ਬੰਦਾ, ਲੱਖ ਬੰਦਾ ਅਮਰੀਕਾ ਦੇ ਵਿੱਚ ਬਿਨਾਂ ਬੌਂਡ ਤੋਂ ਉਹਨਾਂ ਨੇ ਖੁੱਲ੍ਹਾ ਛੱਡਤਾ 1 ਸਾਲ ਦੇ ਵਿੱਚ ਆ ਕੇ। ਅਤੇ ਕਾਲਜ ਕਿੱਥੋਂ ਆ ਰਹੀਆਂ ਨੇ? ਸਾਡੇ ਇੱਥੇ ਸਿਸਟਮ ਤੁਹਾਨੂੰ ਅਲਾਓ ਜਦ ਕਰਦਾ ਹੈ। ਕੱਲ੍ਹ ਮੈਂ ਇੱਕ ਸੁਣ ਰਿਹਾ ਸੀ ਗੱਲ, ਆਖਿਆ ਜੀ ਵਿਜ਼ਿਟ ਵੀਜ਼ੇ ਵਾਲਿਆਂ ਨੂੰ ਮੁੜਨਾ ਚਾਹੀਦਾ। ਜੇ ਵਿਜ਼ਿਟ ਵੀਜ਼ੇ ਵਾਲਿਆਂ ਨੂੰ ਸਿਸਟਮ ਅਲਾਓ ਕਰਦਾ ਵੀ ਤੁਸੀਂ ਵਰਕ ਪਰਮਿਟ ਲੈ ਲਓ, ਤਾਂ ਉਹ ਵਰਕ ਪਰਮਿਟ ਲੈਣਗੇ। ਕੌਣ ਮੁੜੂਗਾ ਇੱਥੋਂ? ਅਸੀਂ ਨਹੀਂ ਆਏ 30 ਸਾਲ ਪਹਿਲਾਂ ਇੱਥੇ, ਕੋਈ ਘੱਗਰੀ ਵੀਜ਼ੇ 'ਤੇ ਆ ਗਿਆ, ਕੋਈ 20 ਸਾਲ ਛੋਟੀ ਬੜੀ ਨਾਲ ਵਿਆਹ ਕਰਾ ਕੇ ਆ ਗਿਆ, ਸਾਰਿਆਂ ਨੂੰ ਪਿਆਰਾ ਲੱਗਦਾ। ਜਿਹਨੇ 30 ਲੱਖ ਖਰਚ ਕੇ ਆ, ਜਾਂ ਉਹਨੂੰ ਸਿਸਟਮ ਦਾ ਪਤਾ ਹੈ ਬਈ ਮੇਰਾ ਸਿਰਫ ਅਤੇ ਸਿਰਫ ਵਿਜ਼ਿਟ ਵੀਜ਼ਾ ਜਾਣ ਲਈ ਆ, ਮੈਂ ਤਾਂ ਜਾ ਕੇ ਬਾਰਡਰ ਟੱਪ ਕੇ ਮਾੜਾ ਜਿਹਾ ਅਮਰੀਕਾ ਵਾਲੇ ਪਾਸੇ ਜਾਣਾ, ਹੁਣ ਤੱਕ ਇੰਡੀਆ ਆਉਣ ਦੀ ਵੀ ਲੋੜ ਨਹੀਂ, ਮੈਨੂੰ ਵਰਕ ਪਰਮਿਟ ਮਿਲ ਜਾਣਾ। ਇੰਨੇ ਦੀ LMI ਵਿਕਦੀ ਆ, ਇੰਨੇ ਟੋਟਲ ਅਗਲਾ ਕਹਿੰਦਾ 4 ਜੀਆਂ ਦਾ ਤਾਂ 25, 30, 40 ਲੱਖ ਲੱਗਣਾ, ਕੱਖ ਵੀ ਨਹੀਂ ਹੈ। ਸਿਸਟਮ ਅਲਾਓ ਕਰਦਾ ਤਾਂ ਹੋਣਗੇ ਨਾ। ਜੇ ਕਿਹਾ ਉਹ ਵਿਜ਼ਿਟ ਵਾਲੇ ਨੂੰ ਵਿਜ਼ਿਟ ਵਾਲਾ ਵੀਜ਼ਾ ਜਿਹੜਾ ਵਰਕ ਪਰਮਿਟ ਨਹੀਂ ਜਾ ਸਕਦਾ, ਦੇਖਿਓ ਤਾਂ ਫਿਰ ਕੋਈ ਆਉਂਦਾ? ਜਦ ਤੁਸੀਂ ਸੈਂਟਰ ਦੀਆਂ ਸਰਕਾਰਾਂ, ਫੈਡਰਲ ਦੀਆਂ, ਇਹ ਕਹਿੰਦੀਆਂ ਨੇ ਵੀ ਤੁਹਾਡੇ ਤੋਂ ਸਟੂਡੈਂਟਾਂ ਤੋਂ ਪੈਸਾ ਸਾਨੂੰ ਲੰਬਰ ਇੰਡਸਟਰੀ ਜਿੰਨਾ ਮਿਲਦਾ, ਹਲੇ ਲੁਕਮੀਆਂ ਕੋਈ ਗੱਲ। ਬੰਦੇ ਉੱਥੇ ਨੇ, ਕੰਮ ਉੱਥੇ ਆ, ਬਿਜ਼ਨਸ ਉੱਥੇ ਆ। ਦੇਸ਼ਾਂ ਨੂੰ ਕੌਣ ਉਜਾੜਦਾ? ਬੈਡ ਗਵਰਨੈਂਸ। ਜਿੱਥੇ ਪਾਰਟੀਆਂ ਦੇ ਵਿੱਚ ਜਿਹੜੀਆਂ ਮਾੜੀਆਂ ਹੋ ਗਈਆਂ ਗੌਰਮੈਂਟਾਂ, ਤਾਂ ਤੁਸੀਂ ਪੱਟੇ ਗਏ ਬਸ, ਹੋਰ ਕੀ ਹੁੰਦਾ। ਇਹ ਖਿਆਲ ਕਰ ਲਿਓ, ਦੇਸ਼ ਛੱਡ ਕੇ ਇਸ ਦੇਸ਼ ਦੇ ਵਿੱਚ ਰਹਿਣ ਆਏ ਸੀ ਵਧੀਆ ਜ਼ਿੰਦਗੀ ਲਈ। ਜੇ ਤੁਹਾਨੂੰ ਇਹੀ ਵਧੀਆ ਲੱਗਦਾ ਵੀ ਰਾਤ ਨੂੰ ਮੁਰਗੇ ਦੀ ਟੰਗ ਚੱਬ ਲਈ ਅਤੇ ਪਾਈ ਆ ਦਾਰੂ ਦੀ ਪੀ ਲਈ ਅਤੇ ਇੱਕ ਗੱਡੀ ਚਲਾ ਲਈ, ਇਹੀ ਵਧੀਆ, ਮੇਰੇ ਖਿਆਲ ਇਹ ਤਾਂ ਉੱਥੇ ਵੀ ਸਰਦਾ ਸੀ ਗੱਲ। ਜਾਂ ਮੇਰੇ ਲਈ ਹੋਈ ਵੀ ਮੇਰਾ ਚੱਲ ਜਾਏ ਕੰਮ, ਅਤੇ ਮਤਲਬ ਦੁਨੀਆ ਚਾਹੇ ਉੱਜੜ ਜਾਵੇ, ਆਪਣਾ ਵੀ ਲੈਵਲ ਰੱਖਣਾ ਚਾਹੀਦਾ। ਕੀ $500-700 ਦਾ ਕੋਈ ਚੀਜ਼ ਲੈ ਕੇ ਕਿਸੇ ਪੋਲੀਟੀਕਲ ਪਾਰਟੀ ਤੋਂ, ਕਿਸੇ ਲੀਡਰ ਤੋਂ ਤੁਸੀਂ ਉਹਦੇ ਗੋਗੇ ਗਾਈ ਜਾਂਦੇ ਹੋ? ਬੰਦੇ ਨੂੰ ਸ਼ੀਸ਼ੇ 'ਚ ਖੜਨਾ ਚਾਹੀਦਾ ਵੀ ਮੈਂ ਕਹਿਣਾ ਕੀ ਹੈ, ਕਰਦਾ ਕੀ ਹੈ। ਮਦਦ ਕਰੋ ਜਿਹਦੀ ਕਰਦੇ ਹੋ, ਪਰ ਕੁਛ ਕਦਰਾਂ ਕੀਮਤਾਂ ਚਾਹੀਦੀਆਂ ਨੇ ਬਈ ਆਹ ਗੱਲਾਂ 'ਤੇ ਖੜ੍ਹ ਕੇ ਅਸੀਂ ਗਾਹਾਂ ਨੂੰ ਜਵਾਕ ਕਿੱਥੇ ਬੜੇ ਹੋਣੇ ਨੇ, ਕਿੱਥੇ ਰਹਿਣਾ ਉਹਨਾਂ ਨੇ ਜਵਾਕਾਂ ਨੇ। ਅਸੀਂ ਤਾਂ ਤੁਰ ਜਾਣਾ ਹੋਰ 10-15 ਸਾਲਾਂ ਨੂੰ। ਇਹ ਤਾਂ ਦੇਖੋ ਵੀ ਅਗਲੀ ਪੀੜ੍ਹੀ ਨੇ ਕਿਹੋ ਜਿਹੇ ਹਾਲਾਤਾਂ 'ਚ ਰਹਿਣਾ, ਦੇਸ਼ ਕਿੱਧਰ ਨੂੰ ਚੱਲਿਆ। ਨੋਟ ਤੇ ਨੋਟ ਪ੍ਰਿੰਟ ਹੋ ਰਹੇ ਨੇ, ਇਨਫਲੇਸ਼ਨ ਰੋਕ ਲਈ, ਪਹਿਲਾਂ ਪ੍ਰਿੰਟ ਕਰਤੇ, ਪਹਿਲਾਂ ਬੌਂਡ ਨੇ, ਬੌਂਡ ਸਰਕਾਰਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੰਦੀਆਂ ਨੇ, ਧਨਾੜ ਖਰੀਦ ਲੈਂਦੇ ਨੇ, ਫਿਰ ਉਹ ਬੌਂਡ ਬਾਹਰ ਵਾਪਸ ਖਰੀਦ ਲੈਂਦੇ ਨੇ। ਉਹਦੇ ਬਾਅਦ ਮਨੀ ਜਿਹੜੀ ਆ ਪ੍ਰਿੰਟ ਹੋ ਰਹੀ ਆ, ਮਨੀ ਪ੍ਰਿੰਟ ਨਾਲ ਇਨਫਲੇਸ਼ਨ ਹੋ ਗਈ, ਇਨਫਲੇਸ਼ਨ ਕੰਟਰੋਲ ਕਰਨ ਲਈ ਵਿਆਜ ਵਧਾਤਾ, ਵਿਆਜ ਨੇ ਲੋਕਾਂ ਦੇ ਲੱਕ ਤੋੜਤੇ। ਤੁਸੀਂ ਇਹ ਤਾਂ ਦੇਖੋ ਵੀ ਇੱਕ ਸਿਸਟਮ 1972 'ਚ 2.25 ਲੱਖ ਘਰ ਬਣਿਆ ਕੈਨੇਡਾ 'ਚ, ਅਤੇ 2022 ਦੇ ਵਿੱਚ ਵੀ 2,30,40,000 ਨਵੇਂ ਘਰ ਬਣੇ, ਜਦ 20 ਮਿਲੀਅਨ ਸੀ, ਹੁਣ 40 ਮਿਲੀਅਨ ਆ। ਦੱਸੋ ਕਿੱਥੇ ਜਾ ਕੇ ਖੜੋਗੇ? 2030 'ਚ 3.5 ਮਿਲੀਅਨ ਘਰਾਂ ਦੀ ਘਾਟ ਹੋਣੀ ਆ। ਅੱਜ ਤੋਂ 7 ਸਾਲਾਂ ਨੂੰ 35 ਲੱਖ ਪਰਿਵਾਰਾਂ ਨੂੰ ਘਰ ਨਹੀਂ ਹੋਣੇ। ਕਿੱਥੇ ਰਹਿਣਗੇ ਲੋਕ? ਉਈਓ ਹੇਰਵਾ ਜਿਹੜਾ ਆਇਆ ਹੋਇਆ ਵੀ ਮੈਨੂੰ ਟਰੂਡੋ ਵਧੀਆ ਲੱਗਦਾ, ਮੈਨੂੰ EV ਵਧੀਆ ਲੱਗਦਾ, ਮੈਨੂੰ ਪੋਲੀਓ ਵਧੀਆ ਲੱਗਦਾ, ਮੈਨੂੰ ਰਸਟਡ ਵਧੀਆ ਲੱਗਦਾ। ਇੱਦੋਂ ਉੱਪਰ ਉੱਠ ਕੇ ਵੀ ਕੁਛ ਹੋ ਸਕਦਾ ਸਾਨੂੰ। ਸਹੀ ਨੂੰ ਸਹੀ ਕਹਿਣ ਦੀ ਗੱਲ ਜਿਹੜੀ ਆ, ਜਦ ਸਾਡੀ
ਕਾਲਰਸ ਦੀ ਵੀ ਮੈਂ ਬੇਨਤੀ ਕਰਾਂ ਕਿ ਜਿਹੜੀ ਪੋਲੀਟੀਕਲ ਪਾਰਟੀ ਨਾਲ ਤੁਹਾਡੀ ਇਨਫਲੀਏਸ਼ਨ ਆ ਉਹਦੀ ਗੱਲ ਕਰੋ। ਇਉਂ ਨਾ ਵੀ ਇੱਕ ਰੇਡੀਓ ਤੇ ਕੁਛ ਕਹਿ ਦਿਓ, ਦੂਜੇ ਰੇਡੀਓ ਤੇ ਕੁਛ ਕਹਿ ਦਿਓ, ਇੱਕ ਹੋਸਟ ਦੇ ਕੁਛ ਕਹਿ ਦਿਓ, ਦੂਜੇ ਹੋਸਟ ਦੇ ਕੁਛ ਕਹਿ ਦਿਓ। ਖੜ ਕੇ ਗੱਲ ਕਰੀ ਦੀ ਹੁੰਦੀ ਹੈ, ਲੋਕ ਸੁਣਦੇ ਨੇ ਤੁਹਾਨੂੰ। ਇਸ ਤਰ੍ਹਾਂ ਹੀ ਅਸੀਂ ਹੋਸਟ ਹਾਂ, ਸਾਡੇ ਕੋਲ ਜਦ ਪੋਲੀਟੀਕਲ ਪਾਰਟੀਆਂ ਦੇ ਬੰਦੇ ਆਉਂਦੇ ਨੇ ਸਾਡੇ ਕੋਲ, ਅਸੀਂ ਸਵਾਲ ਸਾਨੂੰ ਪੁੱਛਣ ਲਈ ਜੇ ਸਮਾਂ ਨਹੀਂ ਦਓਗੇ ਤਾਂ ਅਸੀਂ ਕੀ ਪੁੱਛਾਂਗੇ ਤੁਹਾਨੂੰ? 5-7 ਮਿੰਟਾਂ 'ਚ ਕੀ ਪੁੱਛ ਲਾਂਗੇ ਅਸੀਂ? 10 ਮਿੰਟਾਂ 'ਚ 35 ਮਿੰਟ ਗੱਲ ਕੀਤੀ ਆ, 4 ਵਿਸ਼ਿਆਂ 'ਤੇ ਗੱਲ ਹੋਈ ਹੈ ਸਿਰਫ। ਜਦ ਤੁਸੀਂ ਲੋਕਾਂ ਦੇ ਦਰ ਖੜਕਾ ਕੇ ਰਾਜਨੀਤਿਕ ਬਣੇ ਹੋ ਤਾਂ ਲੋਕਾਂ ਦੀ ਕਚਹਿਰੀ 'ਚ ਖੜੋ, ਆ ਕੇ ਪੁੱਛਣ ਦਿਓ ਲੋਕਾਂ ਨੂੰ ਸਵਾਲ, ਤੇ ਸਾਨੂੰ ਪੁੱਛਣ ਦਿਓ ਫ੍ਰੀ ਹੈਂਡ। ਕਿਹੜਾ ਕੋਈ ਲਾ ਲੂ ਕਿਸੇ ਦਾ? ਇਹ ਨਹੀਂ ਹੈ ਕੋਈ ਕਿਸੇ ਦੀ ਬੇਇੱਜ਼ਤੀ ਕਰਦਾ। ਇੱਜ਼ਤ ਨਾਲ ਅਸੀਂ ਗੱਲ ਕਰਦੇ ਹਾਂ, ਸਾਨੂੰ ਗੱਲ ਕਰਨੀ ਆਉਂਦੀ ਹੈ। ਪਰ ਗੱਲਾਂ ਬਦਲ ਜਾਂਦੀਆਂ ਨੇ ਜਦ ਤੁਸੀਂ ਦਫ਼ਤਰਾਂ 'ਚ ਚਲੇ ਜਾਂਦੇ ਹੋ, ਚੀਜ਼ਾਂ ਹੋਰ ਹੋ ਜਾਂਦੀਆਂ ਨੇ। ਫਿਰ ਗੂੰ ਕਰਦੇ ਬੰਦੇ ਜਿਹੜੇ ਪਿੱਛੇ ਸੀ ਉਹ ਮੂਹਰੇ ਹੋ ਜਾਂਦੇ ਨੇ, ਕੰਮ ਕਰਨ ਵਾਲੇ ਪਿੱਛੇ ਹੋ ਜਾਂਦੇ ਨੇ। ਕੋਈ ਅਕਾਊਂਟੇਬਿਲਿਟੀ ਤਾਂ ਹੋਵੇ। ਤੁਸੀਂ ਆਓ, ਤੁਸੀਂ ਸਵਾਲਾਂ ਦੇ ਜਵਾਬ ਤਾਂ ਦਿਓ। ਕੋਈ ਪੋਲੀਟੀਕਲ ਪਾਰਟੀ ਆ, ਸਵਾਲ ਤਾਂ ਪੁੱਛੀਏ ਅਸੀਂ। ਲੋਕਾਂ ਦੇ ਸਵਾਲ ਨੇ, ਸਾਡੇ ਥੋੜ੍ਹਾ ਨੇ ਬਈ ਮੇਰੇ ਪੁੱਤ ਨੂੰ ਵਿਆਹੁਣਾ, ਮੈਂ ਧੀ ਨੂੰ ਵਿਆਹੁਣਾ। ਅਸੀਂ ਇਹ ਥੋੜ੍ਹਾ ਸਵਾਲ ਪੁੱਛਦੇ। ਪਰ ਉਹਦੇ ਲਈ ਸਮਾਂ ਚਾਹੀਦਾ। ਇਹ ਕਾਲਰ ਉਡੀਕ ਰਹੇ ਨੇ ਜੀ, ਗੱਲ ਕਰਕੇ ਅੱਗੇ ਚੱਲਦੇ ਹਾਂ। ਸਰ ਗੁਰਪ੍ਰੀਤ ਸਿੰਘ, ਤੁਸੀਂ ਏਅਰ 'ਤੇ ਹੋ ਜੀ। ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਗਿੱਲ ਸਾਹਿਬ, ਮੈਂ ਸਿਰਫ ਆਪਣੇ ਜਿਹੜੇ ਵੀ ਤੁਹਾਡੇ ਲਿਸਨਰ ਨੇ ਉਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਮੈਂ ਕਾਫੀ ਦੇਰ ਤੋਂ ਬਿਮਾਰ ਰਹਿ ਰਿਹਾ ਸੀ। ਅੱਛਾ ਜੀ। ਆਪਣੇ ਡਾਕਟਰ ਕੋਲ ਜਾਂਦਾ ਸੀਗਾ ਵੀ ਮੇਰਾ ਭਾਰ ਘੱਟ ਰਿਹਾ, ਮੇਰੇ ਨਾ ਹੱਥ ਪੈਰ ਸ਼ੇਕ ਕਰਦੇ ਰਹਿੰਦੇ ਸੀਗੇ। ਇਨੀਸ਼ੀਅਲੀ ਮੈਨੂੰ ਜਿਵੇਂ ਬਲੱਡ ਟੈਸਟ ਵਗੈਰਾ ਕਰਕੇ ਉਹਨਾਂ ਨੇ ਕਿਹਾ ਵੀ B12 ਦੇ ਟੀਕੇ ਲਵਾ ਲਾ, ਹੈ ਨਾ। ਮੈਂ ਲਵਾਏ, ਹੈ ਨਾ। ਫਿਰ ਗਿਆ, ਫਿਰ ਵਿਟਾਮਿਨ D ਦੀਆਂ ਗੋਲੀਆਂ ਦੇਣ ਲੱਗ ਗਏ ਮੈਨੂੰ। ਫਿਰ ਮੈਂ ਗਿਆ, ਫਿਰ ਮੈਨੂੰ ਉਹਨਾਂ ਨੇ ਸਪੈਸ਼ਲਿਸਟ ਕੋਲ ਭੇਜਤਾ, ਉਹਨਾਂ ਨੇ ਮੈਨੂੰ ਆਇਰਨ ਦੀ ਗੋਲੀਆਂ ਦੇਣ ਲੱਗ ਗਏ। ਅੱਛਾ ਜੀ। ਮੈਂ ਉਹਨਾਂ ਨੂੰ ਆਖਿਆ ਵੀ ਮੇਰੇ ਹੱਥ ਸ਼ੇਕ ਕਰ ਰਹੇ ਆ, ਬੋਡੀ ਦੀ ਨੈਕ ਪੇਨ ਕਰਦੀ ਆ, ਵੀ ਮੇਰੀ MRI ਕਰਾ ਲਓ। ਉਹ ਕਹਿੰਦੇ ਸੀ 8-9 ਮਹੀਨੇ ਦੀ ਵੇਟ ਆ MRI ਕਰਾਉਣ 'ਚ। ਐਨੀ ਹਾਓ ਮੈਂ ਵੇਟ ਵੀ ਕੀਤੀ। ਜਦੋਂ ਮੇਰੀ MRI ਕਰਨੀ ਸੀ ਨਾ, ਉਹਨਾਂ ਨੇ ਮੇਰੀ ਹੈਡ ਦੀ MRI ਕਰਤੀ, ਨੈਕ ਦੀ ਭੁੱਲ ਗਏ। ਵਾਹ ਜੀ ਵਾਹ। ਫਿਰ ਮੈਂ ਆਪਣੇ ਡਾਕਟਰ ਨੂੰ ਕਾਲ ਕੀਤੀ, ਮੈਂ ਕਿਹਾ ਮੇਰੇ ਹੈਡ ਤੇ ਨੈਕ ਦੀ MRI ਕਿਵੇਂ ਆਈ? ਉਹਨੇ ਵੀ ਨਹੀਂ ਦੇਖਿਆ ਵੀ ਨੈਕ ਦੀ MRI ਆਈ ਨਹੀਂ। ਉਹ ਕਹਿੰਦੇ ਬਿਲਕੁਲ ਠੀਕ ਆ ਤੇਰੀ। ਮੈਂ ਹਾਰ ਕੇ ਇੰਡੀਆ ਚਲਾ ਗਿਆ। ਇੰਡੀਆ ਗਿਆ ਤੇ ਮੇਰੀ ਉੱਥੇ ਤਬੀਅਤ ਫਿਰ ਖਰਾਬ ਰਹਿ ਰਹੀ ਸੀ। ਮੇਰੇ ਡੈਡੀ ਕਹਿੰਦੇ ਵੀ ਆਪਾਂ PGI 'ਚ ਚਲੇ ਜਾਂਦੇ ਜਾਂ ਫੋਰਟਿਸ 'ਚ ਚਲੇ ਜਾਂਦੇ ਹਾਂ। ਮੈਂ PGI 'ਚ ਗਿਆ, ਉਹਨਾਂ ਨੇ ਮੇਰੀ MRI ਕਰਾਈ। ਜਦੋਂ ਨੈਕ ਤੇ ਸਪਾਈਨ ਦੀ ਕਰਾਈ, ਮੇਰੇ ਨਾ ਸਾਰੇ ਡਿਸਕ ਜਿਹੜੇ ਸੀਗੇ ਉਹ ਹਰਨੀਏਟਡ ਹੋ ਕੇ ਸਪਾਈਨਲ ਕਾਰਡ ਨੂੰ ਕੰਪਰੈਸ ਕਰ ਰਹੇ ਸੀਗੇ। ਕਮਾਲ ਹੋ ਗਈ ਬਈ। ਉਹਦੇ ਕਰਕੇ ਮੇਰੀ ਬੋਡੀ ਸ਼ੇਕ ਕਰੀ ਜਾਂਦੀ ਸੀ। ਪਰ ਉਹ 1.5 ਸਾਲ ਮੈਨੂੰ ਉਵੇਂ ਹੀ ਰਿਹਾ ਮੈਂ ਇੱਥੇ। ਜਿਵੇਂ ਮੈਨੂੰ ਆਇਰਨ ਦੀ ਗੋਲੀਆਂ ਦੇ ਕੇ, ਵਿਟਾਮਿਨ B12, ਵਿਟਾਮਿਨ D ਦੇ ਕੇ, ਮੇਰੀ ਸਪਾਈਨਲ ਕਾਰਡ ਇੰਨੀ ਕੰਪਰੈਸ ਹੋ ਗਈ, ਜਿਹੜੀ ਮੇਰੀ ਡੈਮੇਜ ਹੋਈ ਆ ਉਹਨੂੰ ਰਿਵਰਸ ਨਹੀਂ ਕਰ ਸਕਦਾ ਹੁਣ ਮੈਂ। ਅੱਛਾ ਜੀ। ਉਹ ਕੰਪਰੈਸ ਹੋਈ ਕਿਵੇਂ? ਕਿਉਂਕਿ ਉਹ ਡਿਸਕ ਹਰਨੀਏਟਡ ਹੋ ਕੇ ਸਪਾਈਨਲ ਕਾਰਡ ਕੰਪਰੈਸ ਕਰੀ ਜਾਂਦੇ ਸੀਗੇ। ਤੇ ਡਿਸਕ ਦੀ ਪਹਿਲਾਂ ਪ੍ਰੋਬਲਮ ਆਈ? ਪਹਿਲਾਂ ਆਈ, 1.5 ਸਾਲ ਤੋਂ ਹੀ ਉਹੀ ਪ੍ਰੋਬਲਮ ਚੱਲ ਰਹੀ ਸੀ। ਇਹ ਮੈਨੂੰ ਵਿਟਾਮਿਨ D ਦੇਈ ਜਾਂਦੇ ਸੀ, ਆਇਰਨ ਦੇਈ ਜਾਂਦੇ ਸੀ। ਜਾਂ ਸ਼ੁਰੂਆਤ ਗੁਰਪ੍ਰੀਤ ਸਿੰਘ ਹੋਈ ਪਹਿਲਾਂ ਡਿਸਕ ਦੀ ਪ੍ਰੋਬਲਮ ਆਈ? ਡਿਸਕ ਦੀ ਜਿਵੇਂ ਪਤਾ ਨਹੀਂ ਲੱਗ ਰਿਹਾ ਸੀ ਨਾ, ਵੀ ਹੱਥ ਸ਼ੇਕ ਕਰਦੇ ਰਹਿੰਦੇ ਸੀ, ਭਾਰ ਘਟੀ ਜਾਂਦਾ ਸੀ। ਜਾਂ ਫਿਰ ਮਤਲਬ ਜੇ ਡਿਸਕ ਦੀ ਹੋਊ ਤਾਂ ਫਿਰ ਪੇਨ ਤਾਂ ਹੋਊਗਾ ਨਾ ਬੈਕ ਤੇ, ਉਹਦਾ ਕਾਰਨ? ਮਾਈਲੋਪੈਥੀ 'ਚ ਪੇਨ ਨਹੀਂ ਹੁੰਦੀ, ਇੱਕ ਕੰਡੀਸ਼ਨ ਹੁੰਦੀ ਹੈ ਸਰਵਾਈਕਲ ਮਾਈਲੋਪੈਥੀ, ਜਿਸ 'ਚ ਸਪਾਈਨਲ ਕਾਰਡ ਪੂਰੀ ਕੰਪਰੈਸ ਹੋ ਜਾਂਦੀ ਹੈ ਨਾ, ਉਹਦੇ 'ਚ ਪੇਨ ਨਹੀਂ ਆਉਂਦੀ, ਪਰ ਸਾਈਨ ਸਰਵਾਈਕਲ ਦੇ ਆਉਂਦੇ, ਜਿਵੇਂ ਹੱਥ ਸ਼ੇਕ ਹੋ ਗਏ, ਬੋਡੀ ਵੇਟ ਲੂਜ਼ ਹੋ ਗਿਆ। ਇਹਨਾਂ ਨੇ ਮੈਨੂੰ MRI ਨਹੀਂ ਕਰਾਈ, ਕਿਉਂਕਿ ਉਹਨਾਂ ਨੂੰ ਕਹਿੰਦੇ ਸੀ ਉਹਨੂੰ ਪਿੱਛੋਂ ਕਿਹਾ ਗਿਆ ਵੀ MRI ਨਹੀਂ ਕਰਾਉਣੀ ਹੈਗੀ ਤੁਸੀਂ। ਡਾਕਟਰ ਖੁਦ ਕਹਿੰਦਾ ਸੀਗਾ ਵੀ 8-9 ਮਹੀਨੇ ਦੀ ਵੇਟ ਆ, CT ਸਕੈਨ ਕਰਾ ਲਓ। CT ਸਕੈਨ 'ਚ ਮਾਈਲੋਪੈਥੀ ਨਹੀਂ ਪਤਾ ਲੱਗਦੀ। ਤੁਸੀਂ ਦੇਖੋ, ਮੇਰਾ ਉੱਥੇ $15-20 ਹਜ਼ਾਰ ਵੀ ਲੱਗਿਆ। ਚਲੋ ਮੇਰੀ ਹੁਣ ਸਰਜਰੀ ਹੋਈ ਆ। ਪਰ ਜਿਹੜੇ ਨਿਊਰੋ ਸਰਜਨ ਸੀਗੇ ਉਹ ਕਹਿੰਦੇ ਕਰਾਇਆ ਇਲਾਜ? ਫਿਰ ਹੁਣ ਫੋਰਟਿਸ 'ਚ ਸਰਜਰੀ ਕਰਾ ਕੇ ਹੁਣ ਮੁੜਿਆ ਵਾ। ਅੱਛਾ ਜੀ। ਉਹਨਾਂ ਨੇ ਫਿਰ ਕੀ ਕੀਤਾ ਹੁਣ? ਉਹਨਾਂ ਨੇ ਜਿਹੜੇ C5, C6, C7 ਆ, ਉਹ ਸਾਰੀਆਂ ਜਾ ਰਹੀ ਹੈ, ਜਿਸ ਦੇ ਵਿੱਚ ਕਿਸੇ ਦੇ ਵੀ ਜ਼ਖਮੀ ਹੋਣ ਦੀ ਖਬਰ ਨਹੀਂ। ਸੌਰੀ ਜੀ। ਅੱਛਾ, ਹਾਂ ਗੁਰਪ੍ਰੀਤ ਸਿੰਘ। ਅੱਛਾ, C5, C6 ਤੇ C7 ਆ ਜਿਹੜੇ ਵਟਿਵੇ ਆ, ਉਹ ਕੱਢ ਕੇ ਹੁਣ ਉਹਦੀ ਥਾਂ ਤੇ ਇੰਪਲਾਂਟ ਪਾਏ ਆ ਉਹਨਾਂ ਨੇ ਮੇਰੇ। ਓ ਮਾਈ ਲਾਰਡ। ਉਹ ਕਹਿੰਦੇ 1.5 ਸਾਲ ਤੋਂ ਇਹ ਇੰਨਾ ਪ੍ਰੋਸੈਸ ਚੱਲ ਰਹੀ ਸੀ, ਉਹਦੇ ਕਰਕੇ ਤੇਰੀਆਂ ਨਰਵਸ ਇੰਨੀਆਂ ਡੈਮੇਜ ਹੋ ਗਈਆਂ। ਹੁਣ ਮੇਰੀ ਬੋਡੀ ਦੇ ਜਿਵੇਂ ਹੱਥ ਸ਼ੇਕ ਕਰਦੇ ਹੀ ਰਹਿੰਦੇ ਆ, ਤੇ ਰਿਕਵਰੀ ਨੂੰ ਪਤਾ ਨਹੀਂ, ਕਹਿੰਦੇ ਵੀ ਅਨਪ੍ਰੈਡਿਕਟੇਬਲ ਟਾਈਮ ਲੱਗਣਾ। ਹੁਣ ਮੈਂ ਡਾਕਟਰ ਕੋਲ ਫੇਰ ਆਇਆ ਇੱਥੇ ਮਿਲਣ ਉਹਨੂੰ, ਵੀ ਤੂੰ ਮੇਰੀ MRI ਨਹੀਂ ਕਰਾਈ, ਦੇਖ ਲਓ ਵੀ ਇਹਦੇ ਕਰਕੇ ਮੈਨੂੰ ਇੰਨੀ ਡੈਮੇਜ ਹੋਈ। ਉਹ ਮੈਨੂੰ ਬਸ ਇਹ ਕਹਿ ਰਹੀ ਆ, ਇੱਥੋਂ ਦਾ ਬੇੜਾ ਗਰਕ ਹੋ ਚੁੱਕਿਆ ਵਾ, ਤੁਸੀਂ ਇੰਡੀਆ ਚਲੇ ਜਾਣਾ। ਡਾਕਟਰ ਤਾਂ ਥੋੜ੍ਹਾ ਇਹ ਕਹਿਣਾ ਚਾਹੀਦਾ, ਜਦੋਂ ਮੈਂ ਇੰਨੇ ਲੱਖ ਟੈਕਸ ਪੇ ਕੀਤਾ ਪਿਛਲੇ 15 ਸਾਲਾਂ ਤੋਂ,
ਜੇ ਮੈਨੂੰ ਇੰਡੀਆ ਜਾ ਕੇ ਇੰਨੇ $1000 ਲਾ ਕੇ ਆਪਣੀ ਬੋਡੀ ਡੈਮੇਜ ਕਰਾ ਕੇ ਜਾਣਾ ਪੈ ਰਿਹਾ ਤਾਂ ਕੀ ਆਪਾਂ ਇਹਨਾਂ ਤੇ ਸਿਸਟਮ ਕਿੱਦਾਂ ਦਾ ਗਰਕ ਚੁੱਕਿਆ ਹੈ। ਅੱਛਾ ਬਾਈ ਜੀ, ਕੀ ਕੀਤਾ ਤੁਸੀਂ? ਬਿਜ਼ਨਸ ਕਰਦੇ ਸੀ, ਕੰਮ ਕਰਦੇ ਸੀ, ਕੀ ਕਰਦੇ ਸੀ? ਮੈਂ ਵੈਟਰਨਰੀ ਡਾਕਟਰ ਹਾਂ ਗਿੱਲ ਸਾਹਿਬ, ਆਪਾਂ ਪਹਿਲਾਂ ਵੀ ਕਾਫੀ ਵਾਰੀ ਗੱਲ ਹੋਈ ਆ। ਅੱਛਾ ਜੀ, ਹੁਣ ਡਾਕਟਰ ਸਾਹਿਬ ਕਲੀਨਿਕ ਕਰਦੇ ਸੀ ਤੁਸੀਂ? ਹਾਂਜੀ ਕਲੀਨਿਕ ਸੀਗਾ, ਮੈਂ ਪ੍ਰੈਕਟਿਸ ਕੰਮ ਕਰਦਾ ਸੀ ਕਿਸੇ ਤੇ ਹੁਣ ਬਾਡੀ ਕਿਵੇਂ ਆ? ਹੁਣ ਮੈਂ ਬੈੱਡ ਰਿਡਨ ਆ, ਮੈਂ ਮਸੀਂ ਉੱਠ ਸਕਦਾ, ਮਸੀਂ ਬੈਠ ਸਕਦਾ। ਸੋ ਇੱਥੇ ਕਿਉਂਕਿ ਆਪ ਤੁਸੀਂ ਤਾਂ ਪੜ੍ਹੀ ਆ, ਸਾਇੰਸ ਦਾ ਪਤਾ ਹੈ, ਇਹ ਫਿਰ ਮਤਲਬ ਜੇ ਜਿਵੇਂ ਜੇ ਤੁਸੀਂ ਕਹਿੰਦੇ ਜੇ ਉਹ ਉਸ ਤਰ੍ਹਾਂ ਚੈੱਕ ਕਰ ਲੈਂਦੇ, MRI ਕਰਾ ਲੈਂਦੇ ਤਾਂ ਮੁਸ਼ਕਿਲ ਦਾ ਆਪਾਂ ਨੂੰ ਪਤਾ ਲੱਗ ਜਾਂਦਾ। 1.5 ਸਾਲ ਪਹਿਲਾਂ ਪਤਾ ਲੱਗ ਜਾਂਦਾ। ਮੈਂ ਮਿਹਨਤਾਂ ਕਰਦੇ ਰਿਹਾ, ਮੈਨੂੰ ਬਸ ਸਹੀ ਕਹੀ ਰਹਿੰਦੇ ਤੇਰੀ ਮੈਂਟਲ ਹੈਲਥ ਨਹੀਂ ਸਹੀ, ਤੂੰ ਵਰਕ ਜ਼ਿਆਦਾ ਕਰ ਰਿਹਾ, ਤੂੰ ਸਟ੍ਰੈਸ ਬਹੁਤ ਆ। ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਇਹ ਤਾਂ ਨੋਰਮਲ ਆ। ਜਦੋਂ ਜਾਨਵਰਾਂ ਨੂੰ ਵੀ ਦੇਖੀਦਾ ਨਾ, ਜਦੋਂ ਉਹਨਾਂ ਦੀਆਂ ਹੈਂਡਸ ਤੇ ਲੈਗਸ ਵੀਕ ਹੋ ਜਾਂਦੀਆਂ, ਆਪਾਂ ਨੈਕ ਥੋੜ੍ਹੀ ਸਟ੍ਰੈਸ ਜਿਵੇਂ ਆਪਣੇ ਸਪੈਜ਼ਮ ਰਹਿੰਦੇ ਬੋਡੀ 'ਚ ਨੈਕ ਦੇ ਕੋਲ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਅਨਪੜ੍ਹ ਬੰਦੇ ਨੂੰ ਵੀ ਪਤਾ ਹੁੰਦਾ ਵੀ ਸਰਵਾਈਕਲ ਦੀ ਪ੍ਰੋਬਲਮ ਆ। ਇਹ ਮੈਨੂੰ ਵਿਟਾਮਿਨ D ਦਿੰਦੇ ਰਹੇ, B12 ਦਿੰਦੇ ਰਹੇ, ਫਿਰ ਮੁੜ ਕੇ ਸਪੈਸ਼ਲਿਸਟ ਕੋਲ ਭੇਜਿਆ। ਉਹ ਮੈਨੂੰ ਕਹਿੰਦੀ ਆਇਰਨ ਦੀ ਗੋਲੀਆਂ ਲਿਆ ਕਰ ਤੂੰ। MRI ਨਹੀਂ ਇਹਨਾਂ ਨੇ ਮੇਰੀ ਕਰਵਾਈ, ਕਹਿੰਦੇ ਵੀ MRI ਅਸੀਂ ਕਰਵਾ ਨਹੀਂ ਸਕਦੇ, ਤੂੰ ਯੰਗ ਆ, ਪਿਛਲੇ 8-9 ਮਹੀਨੇ ਲੱਗ ਜਾਂਦੇ ਆ, ਤੂੰ ਪ੍ਰਾਈਵੇਟ ਕਰਾ ਲਾ। ਲੈਂਗਲੀ 'ਚ ਕੋਈ ਪ੍ਰਾਈਵੇਟ MRI ਹੁੰਦੀ ਆ, ਉੱਥੇ ਹੀ ਭੇਜਦੇ। ਫਿਰ ਮੈਂ ਸੋਚਿਆ ਜੇ ਪ੍ਰਾਈਵੇਟ ਹੀ MRI ਕਰਾਉਣੀ ਹੈ ਇੰਨੇ ਆਪਾਂ ਵੀ, ਮੈਂ ਇਹਨਾਂ ਨੂੰ ਕਿਹਾ ਨਿਊਰੋਲੋਜਿਸਟ ਕੋਲ ਭੇਜ ਦਿਓ ਵੀ ਮੇਰੇ ਹਰੇ ਨਿਊਰੋਲੋਜੀਕਲ ਸਾਈਨ ਆ। ਕਹਿੰਦੇ 18 ਮਹੀਨੇ ਦੀ ਵੇਟ ਆ। ਡਾਕਟਰ ਸਾਹਿਬ ਪੈਸਾ ਜੇਬ 'ਚ ਹੋਵੇ, ਬੰਦਾ ਦੂਜੇ ਦਿਨ ਉੱਥੇ ਬੈੱਡ ਤੇ ਪੈ ਜਾਂਦਾ ਜਾ ਕੇ ਹਸਪਤਾਲ। ਜਿਹਦਾ ਮਤਲਬ ਫਿਰ ਇਹ ਇੱਕ ਆਪਸ਼ਨ ਇਹ ਹੋ ਗਈ ਜਿਹੜਾ ਅਫੋਰਡ ਕਰ ਸਕਦਾ ਉਹ ਇੱਥੇ ਧੱਕੇ ਨਾ ਖਾਵੇ। ਜਿਹੜਾ ਬੰਦਾ ਨਹੀਂ ਅਫੋਰਡ ਕਰ ਸਕਦਾ, ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, PGI 'ਚ ਟਾਈਮ ਥੋੜ੍ਹਾ ਲੱਗ ਜਾਂਦਾ, ਮਹੀਨਾ ਲੱਗ ਜਾਂਦਾ। ਤੁਸੀਂ PGI ਜਾਓ, ਬਹੁਤ ਘੱਟ ਪੈਸੇ 'ਚ ਇਲਾਜ ਹੁੰਦਾ ਵਾ। PGI 'ਚ ਪੂਰਾ ਟੌਪ ਦਾ ਇਲਾਜ। ਮੈਂ PGI 'ਚ ਸਿਰਫ ਟੈਸਟ ਕਰਾਏ ਨੇ, ਮੈਂ ਸਰਜਰੀ 40 'ਚ ਕਰਾਈ ਸੀ, ਪਰ ਮੈਂ PGI ਟੈਸਟ ਕਰਾਏ। ਮੈਂ ਉੱਥੇ ਜਾ ਕੇ ਦੇਖਿਆ ਡਾਕਟਰ, ਇੱਥੇ ਇੱਕ ਨਿਊਰੋਲੋਜਿਸਟ ਨੂੰ ਵੇਟ 18 ਮਹੀਨੇ ਦੀ ਆ, ਉੱਥੇ 18 ਨਿਊਰੋਲੋਜਿਸਟ ਬੈਠੇ ਨੇ ਇੱਕ ਟਾਈਮ ਤੇ। 18 ਨਿਊਰੋਲੋਜਿਸਟ ਜਿਹੜੇ ਨਿਊਰੋ ਸਰਜਨ ਡਿਪਾਰਟਮੈਂਟ ਆ, ਡਾਕਟਰ ਸਿੰਗਲਾ ਹੈੱਡ ਨੇ। ਮੈਂ ਤਾਂ ਕਹਿੰਦਾ ਜੇ ਕੋਈ ਬੰਦਾ ਬਿਮਾਰ ਆ ਇੱਥੋਂ ਦੇ ਸਿਸਟਮ 'ਚ ਨਾ ਪਈਓ, ਇੰਡੀਆ ਇੱਕ ਵਾਰੀ ਜ਼ਰੂਰ ਜਾਈਓ। ਜੇ ਤੁਹਾਡੇ ਕੋਲ ਪੈਸੇ ਘੱਟ ਆ ਤਾਂ PGI ਚਲੇ ਜਾਈਓ। ਜੇ ਤੁਹਾਡੇ ਕੋਲ ਪੈਸੇ ਠੀਕ ਠਾਕ ਆ, ਹੋਰ ਫੋਰਟਿਸ ਪਿਆ, ਮੈਕਸ ਪਿਆ, ਹੋਰ ਹਸਪੀਟਲ ਵੀ ਆ, ਮੈਕਸ ਵੀ ਵਧੀਆ ਵਾ, ਕੈਪੀਟਲ, ਤੁਸੀਂ ਜਾਓ ਜ਼ਰੂਰ। ਲੁਧਿਆਣੇ ਵੇਦਾਂਤਾ ਵਧੀਆ, ਚਲੋ ਦਿੱਲੀ ਮਹਿੰਗਾ ਹੈ ਪਰ ਆਪਣਾ ਚੰਡੀਗੜ੍ਹ, ਮੋਹਾਲੀ ਤੇ ਲੁਧਿਆਣੇ ਬਥੇਰਾ ਕੁਛ ਹੈ ਜੀ। ਜਲੰਧਰ ਸਿਸਟਮ ਬਰਨਟ ਆਊਟ ਹੋਏ ਆ ਸਾਰੇ ਡਾਕਟਰ, ਉਹਨਾਂ ਦਾ ਕਸੂਰ ਨਹੀਂ ਹੈਗਾ, ਪਰ ਕਸੂਰ ਹੈਗਾ ਸਿਸਟਮ ਦਾ। ਡਾਕਟਰ ਵੀ ਕੀ ਕਰਨ, ਬਰਨਟ ਆਊਟ ਹੋਇਆ, ਉਹ ਤੁਹਾਨੂੰ ਇਗਨੋਰ ਹੈਲਥ ਹੋ ਰਹੀ ਆ। ਜੇ ਕੋਈ ਬਿਮਾਰ ਆ ਜ਼ਰੂਰ ਇੱਕ ਵਾਰੀ ਇੰਡੀਆ ਜਾਓ। ਅਤੇ ਡਾਕਟਰ ਸਾਹਿਬ ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ, ਚੜ੍ਹਦੀ ਕਲਾ 'ਚ ਰਹਿਣਾ, ਤੁਸੀਂ ਠੀਕ ਹੋ ਜਾਣਾ, ਕੋਈ ਗੱਲ ਨਹੀਂ, ਦੁਬਾਰਾ ਫਿਰ ਤੁਸੀਂ ਐਜ਼ ਏ ਵੈਟਰਨੇਰੀਅਨ ਕੰਮ ਕਰੋਗੇ, ਕਾਇਮ ਰਹਿਣਾ। ਮੈਂ ਤਾਂ ਵਾਪਸ ਜਾਣ ਲਈ ਆ ਰਿਹਾ ਜੀ, ਮਤਲਬ ਵਾਪਸ ਜਾਣ ਲਈ ਆਇਆ ਵਾਂ, ਘਰ-ਬਾਰ ਵੇਚਣ ਲਈ ਆਇਆ ਹੁਣ। ਡਾਕਟਰ ਸਾਹਿਬ ਧੰਨਵਾਦ ਬਹੁਤ ਬਹੁਤ, ਥੈਂਕ ਯੂ। ਹਾਂਜੀ ਲਓ ਜੀ, ਹੁਣ ਸੁਣੀ ਤੁਸੀਂ ਗੱਲ। ਮੈਨੂੰ ਇਹੀ ਹਰ ਰੋਜ਼ ਗੱਲਾਂ ਆਪਾਂ ਕਰਦੇ ਹਾਂ। ਇੱਕ ਵੈਟਰਨੇਰੀਅਨ ਜਿਹੜਾ ਘੱਟੋ ਘੱਟ $2-2.5 ਲੱਖ ਕਮਾ ਸਕਦਾ ਹੈ, ਜੇ ਉਹ ਆਪਣਾ ਕਲੀਨਿਕ ਖੋਲ੍ਹੇ ਤਾਂ ਇੱਦੋਂ ਵੱਧ ਕਮਾ ਸਕਦਾ ਹੈ। ਜ਼ਿੰਦਗੀ ਡੀਰੇਲ ਹੋ ਗਈ। ਉਹ ਕਹਿ ਰਿਹਾ ਇੱਕ ਡਾਕਟਰ ਜਿਸ ਨੇ ਆਪ ਮੈਡੀਕਲ ਸਾਇੰਸ ਪੜ੍ਹੀ ਹੋਈ ਆ, ਮੇਰਾ ਕਰ ਦਿਓ, ਮੇਰੇ ਹੱਥ ਸ਼ੇਕ ਕਰਦੇ ਨੇ। ਉਹ ਕਹਿੰਦੇ ਵੀ ਤੈਨੂੰ ਸਟਰੈਸ ਆਊਟ ਹੋ ਗਈ, ਤੈਨੂੰ ਆਇਰਨ ਦੀ ਕਮੀ ਹੋ ਗਈ, ਵਿਟਾਮਿਨ D ਦੀ ਕਮੀ ਹੋ ਗਈ, ਮਾਂਜਤਾ, ਜ਼ਿੰਦਗੀ ਖਰਾਬ, ਅਤੇ ਬੰਦਾ ਬੈੱਡ 'ਤੇ ਪੈ ਗਿਆ ਅਤੇ ਹੁਣ ਵੇਚਣ ਵੱਟਣ ਆਇਆ। ਹੁਣ ਇੱਦੋਂ ਉੱਪਰ ਤਾਂ ਕੁਛ ਨਹੀਂ ਮੈਂ ਕਹਿ ਸਕਦਾ। ਕਿੱਧਰ ਨੂੰ ਜਾਵਾਂਗੇ ਅਸੀਂ? ਔਰ ਇਹ ਤਾਂ ਇੱਕ ਹੈਗੇ ਜਿਨ੍ਹਾਂ ਨੇ ਡਾਕਟਰ ਉਹਨਾਂ ਨੇ ਆ ਕੇ ਕਹਿਤਾ, ਦੱਸਤਾ। ਅੱਗੇ ਵੀ ਡਾਕਟਰ ਸਾਹਿਬ ਆਏ ਸੀ। ਇਹ ਕਿੰਨੇ ਹੋਣਗੇ ਜਿਹੜੇ ਸ਼ਬਦ ਹੀ ਨਹੀਂ, ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ। ਵਪਾਰਕ ਸੰਦੇਸ਼ਾਂ ਤੋਂ ਬਾਅਦ ਤੁਹਾਡੀਆਂ ਹੋਰ ਕਾਲਸ। ਕੀ ਇਹ ਸਾਡੇ ਕੋਲ ਹੁਣ ਚੁਆਇਸ ਰਹਿ ਗਈ ਕਿ ਅਲਟਰਨੇਟਿਵ ਥੈਰੇਪੀਜ਼ ਜਿਹੜੀਆਂ ਨੇ ਉਹ ਟਰਾਈ ਕੀਤੀਆਂ ਜਾਣ, ਆਯੁਰਵੇਦ, ਹੋਮਿਓਪੈਥ ਦੇ ਵਿੱਚ ਜਾਇਆ ਜਾਵੇ, ਜਾਂ ਫਿਰ ਇੱਥੋਂ ਜਾ ਕੇ ਬਾਹਰ ਕਿਤੇ। ਇੱਕ ਮੈਨੂੰ ਯਾਦ ਹੈ ਕਾਲਰ ਦੀ ਗੱਲ, ਬਈ ਉਸਨੇ ਕਿਤੇ ਈਸਟਰਨ ਯੂਰਪ ਦੇ ਕਿਸੇ ਦੇਸ਼ ਦੀ ਇਮੀਗ੍ਰੇਸ਼ਨ ਲਈ ਹੋਈ ਹੈ। ਉਹ ਕਹਿੰਦੇ ਜਾਈਦਾ ਇੱਥੋਂ ਜਾ ਕੇ ਸਭ ਕਰਾ ਕੇ ਆਪਣਾ ਇਲਾਜ ਵਾਪਸ ਆ ਜਾਈਦਾ, ਬਸ ਰਹੀਦਾ ਇੱਥੇ, ਇਲਾਜ ਕਰਾਉਣ ਉੱਥੇ ਜਾਈਦਾ। ਦੁਨੀਆ, ਨਾਰਵੇ ਵਰਗੇ ਦੇਸ਼ ਹਫ਼ਤੇ 'ਚ 3 ਦਿਨ ਕੰਮ ਕਰ ਰਹੇ ਨੇ। $1.5 ਟ੍ਰਿਲੀਅਨ ਉਹਨਾਂ ਦੇ ਕੋਲ ਪਿਆ। ਸਾਡਾ ਦੇਸ਼ ਜਿਹਦੇ ਵੱਲ ਝਾਕਦੇ ਸੀ ਲੋਕ 20 ਸਾਲ ਪਹਿਲਾਂ, ਹਾਏ ਕੈਨੇਡਾ ਜਾਣਾ, ਹਾਏ ਕੈਨੇਡਾ ਜਾਣਾ, ਅਤੇ
ਪਰੀਆਂ ਦਾ ਦੇਸ਼ ਹੈ, ਸਵਰਗ ਹੈ। ਇਹ ਦੇਸ਼ ਨੂੰ ਨਜ਼ਰ ਲੱਗ ਗਈ ਕਿੱਧਰ ਨੂੰ ਜਾਣੀ ਹੈ ਗੱਲ, ਇਹ ਕਿਵੇਂ ਸੀਤ ਹੋਊ? ਜਿਨ੍ਹਾਂ ਨੂੰ ਪਤਾ ਹੈ ਵੀ ਇੱਥੇ ਕੀ ਹੋ ਗਿਆ, ਉਹ ਕਹਿੰਦੇ ਸੁਣੀਦੇ ਨੇ ਨੇ ਐਂ ਹੀ ਹੁੰਦਾ, ਐਂ ਹੀ ਹੁੰਦਾ, ਇੱਥੇ ਇੰਨਾ ਹੀ ਹੁੰਦਾ, ਇਹ ਤਾਂ ਕੋਈ ਮਾੜਾ ਫਿਰ ਪਤਾ ਕੀ ਕਹਿੰਦੇ ਨੇ, ਜਿਨ੍ਹਾਂ ਨੂੰ ਬਾਹਲਾ ਹੇਜ ਜਾਗਿਆ ਹੁਣ ਸਰਕਾਰਾਂ ਨਾਲ, ਛੱਡ ਕੇ ਚਲੇ ਜਾਓ ਇੱਥੋਂ। ਇਹ ਸਵਾਲ ਨਹੀਂ, ਇਹ ਜਵਾਬ ਨਹੀਂ। ਜਿੱਥੇ ਲੋਕਾਂ ਨੇ ਜ਼ਿੰਦਗੀ ਲਾਤੀ 20-20, 25-25 ਸਾਲ ਜਵਾਨੀ ਦੇ ਤੇ ਦੇ ਕੇ ਟੈਕਸ ਕੁੱਬੇ ਹੋ ਗਏ, ਉਹਨੂੰ ਛੱਡ ਕੇ ਕਿੱਥੇ ਨੂੰ ਚਲੇ ਜਾਣ ਹੁਣ ਉਹ? ਇਸ ਤਰ੍ਹਾਂ ਦੇ ਹਾਲਾਤ ਨੇ। ਇੱਕ ਪੜ੍ਹਿਆ ਲਿਖਾ ਵੈਟਨੇਰੀਅਨ ਡਾਕਟਰ ਜਿਹੜੇ ਵੈਟਨੇਰੀਅਨ ਨੇ ਉਹਨਾਂ ਨੂੰ ਕਹਿ ਤਾਂ ਜਾਂਦੇ ਆਪਾਂ ਡੰਗਰ ਡਾਕਟਰ ਨੇ, ਉਹਨਾਂ ਦੀ ਬਰਾਬਰ ਦੀ ਪੜ੍ਹਾਈ ਹੈ ਫੈਮਿਲੀ ਡਾਕਟਰ ਦੇ ਬਰਾਬਰ। ਉਸ ਤਰ੍ਹਾਂ ਹੀ ਪ੍ਰੀ ਮੈਡੀਕਲ ਕਰਦੇ ਨੇ, 19 ਸਾਲ ਦੀ ਉਹ ਡਿਗਰੀ ਆ, ਉਸ ਤਰ੍ਹਾਂ ਹੀ ਉਹਨਾਂ ਦੀ ਰੈਜ਼ੀਡੈਂਸੀ ਹੁੰਦੀ ਹੈ, ਉਸ ਤਰ੍ਹਾਂ ਹੀ ਉਹ ਪੜ੍ਹਦੇ ਨੇ। ਅਤੇ ਬੋਡੀ ਅਨਾਟਮੀ ਬਹੁਤ ਜਾਨਵਰਾਂ ਦੇ ਨਾਲ ਸਰੀਰ ਸਾਡੇ ਮਿਲਦੇ ਨੇ। ਹੁਣ ਲੰਗਸ ਨੇ ਜਿਹੜੇ ਲੰਗਸ 'ਤੇ ਜਿਨ੍ਹਾਂ ਨੇ ਪੜ੍ਹਾਈ ਕਰਨੀ ਹੈ, ਮਨੁੱਖੀ ਲੰਗ ਅਤੇ ਜਾਨਵਰਾਂ ਦੇ ਲੰਗਸ ਦਾ ਕੋਈ ਫੇਫੜਿਆਂ ਦਾ ਫਰਕ ਨਹੀਂ ਹੈ। ਬਾਇਓਮੈਡੀਕਲ ਸਾਇੰਸ 'ਤੇ ਜਿਨ੍ਹਾਂ ਨੇ PhD ਕੀਤੀਆਂ, ਮਨੁੱਖੀ ਸਰੀਰ ਅਤੇ ਜਾਨਵਰਾਂ ਦੇ ਸਰੀਰ 'ਤੇ ਇੱਕ ਹੀ ਚੀਜ਼ ਹੈ, ਰੈਸਪੀਰੇਟਰੀ ਸਿਸਟਮ ਸਾਡਾ ਇੱਕ ਹੈ। ਕਈ ਵਾਰ ਅਸੀਂ ਝਠਲਾਉਣ ਲੱਗ ਜਾਂਦੇ ਹਾਂ ਬਈ ਇਹ ਬੰਦਿਆਂ ਦਾ ਡਾਕਟਰ ਆ, ਉਹ ਡੰਗਰ ਡਾਕਟਰ ਹੈ। ਇਸ ਤਰ੍ਹਾਂ ਨਹੀਂ ਹੈ। ਸਭ ਇਹਨਾਂ ਨੂੰ ਪਤਾ, ਡਾਕਟਰਾਂ ਨੂੰ ਪੜ੍ਹਾਈ ਕੀਤੀ। ਡਾਕਟਰ ਰਮਾਣਾ ਵੈਟਨੇਰੀਅਨ ਨੇ, ਤੁਸੀਂ ਉਧਰ ਮੇਰੇ ਨਾਲ ਗੱਲਾਂ ਕਰਦੇ ਕਹਿ ਰਹੇ ਸੀ ਨਾ ਉਹ ਵੀ ਮੇਰਾ ਇਹ ਸਬਜੈਕਟ ਆ, ਮੈਂ ਬੋਡੀ 'ਤੇ ਮਨੁੱਖੀ ਬੋਡੀ 'ਤੇ ਜਿੰਨਾ ਚਿਰ ਮੇਰੇ ਤੋਂ ਮਰਜ਼ੀ ਬੁਲਾ ਲਓ, ਕਿਉਂਕਿ ਪੜ੍ਹਾਈ ਸੇਮ। ਇਸ ਤਰ੍ਹਾਂ ਇੰਜੀਨੀਅਰਿੰਗ ਹੈ, ਜੇ ਕੋਈ ਇਲੈਕਟ੍ਰੀਕਲ, ਮਕੈਨੀਕਲ, ਸਿਵਲ ਇੰਜੀਨੀਅਰਿੰਗ, ਬੇਸਿਕ ਇੰਜੀਨੀਅਰਿੰਗ ਇੱਕੋ ਹੀ ਹੈ। ਗਾਂ ਉਹਨਾਂ ਦੇ ਫੀਲਡ ਪਿਛਲੇ 2 ਸਾਲਾਂ 'ਚ ਬਦਲਦੇ ਨੇ, ਪਹਿਲੇ 2 ਸਾਲ ਇੱਕੋ ਹੀ ਪੜ੍ਹਾਉਂਦੇ ਨੇ। ਉਹੀ ਡਰਾਇੰਗਸ ਨੇ, ਉਸ ਤਰ੍ਹਾਂ ਹੀ ਅਪਲਾਈਡ ਮਕੈਨਿਕਸ ਆ, ਉਹੀ ਸਾਰਾ ਕੁਛ ਪੜ੍ਹਾਉਂਦੇ ਆ। ਸੋ ਇਹ ਜਿਹੜੀ ਇਹ ਗੱਲ ਚੱਲ ਰਹੀ ਹੈ ਹੁਣ, ਤੁਸੀਂ ਸੁਣਿਆ ਕੀ ਤੁਹਾਡੇ ਦਿਮਾਗ ਦੇ ਵਿੱਚ ਇਹ ਅਲਟਰਨੇਟਿਵ ਹੈ ਵੀ ਇੱਥੇ ਧੱਕੇ ਖਾਣ ਨਾਲੋਂ ਟਿਕਟ ਲੈ ਕੇ ਜਾ ਕੇ ਇੰਡੀਆ ਜਾ ਕੇ ਇਲਾਜ ਕਰਾ ਲਿਆ ਜੀ ਪੰਜਾਬ ਦੇ ਵਿੱਚ? ਜਾਂ ਤੁਹਾਡਾ ਤਜਰਬਾ? 604-204-0600 ਆ ਕੇ ਗੱਲਬਾਤ ਕਰਦਾ। ਇੱਕ ਬਿਜ਼ਨਸ ਓਨਰ ਨੇ ਜੀ, ਸਮਾਲ ਬਿਜ਼ਨਸ ਆ, 5-4 ਬੰਦੇ ਕੰਮ ਕਰਦੇ ਆ, ਪੇਂਟਿੰਗ ਦਾ ਬਿਜ਼ਨਸ ਹੈ। ਉਹਨਾਂ ਨੇ ਲਿਖ ਕੇ ਭੇਜਿਆ ਵੀ ਮੇਰਾ ਸਾਈਨਸ ਇਨਫੈਕਸ਼ਨ ਅਤੇ ਮਾਈਗ੍ਰੇਨ ਹੈਡੇਕ ਸਾਲ ਹੋ ਗਿਆ ਅਤੇ ਡਾਕਟਰ ਕਹਿੰਦਾ 8 ਮਹੀਨੇ ਹੋਰ ਲੱਗਣਗੇ CT ਸਕੈਨ ਅਤੇ MRI ਲਈ। ਕੈਨੇਡਾ ਦਾ ਮੰਦਾ ਹਾਲ ਹੈ। ਸੋ ਇਹ ਡਿਪੈਂਡ ਕਰਦਾ ਹੈ ਤੁਸੀਂ ਕਿਹੜੀ ਮੁਸ਼ਕਿਲ 'ਚ ਕਿੱਥੇ ਹੋ। ਹਰ ਇੱਕ ਦਾ ਆਪਣਾ ਆਪਣਾ ਤਜਰਬਾ ਹੈ। ਪਰ ਕੀ ਇਹ ਇੱਕ ਕੰਸੀਡਰ ਕਰਨਾ ਵਧੀਆ ਆਈਡੀਆ ਵੀ ਤੰਗ ਹੋਣ ਨਾਲੋਂ ਇੱਥੋਂ ਜਾ ਕੇ ਤੁਸੀਂ ਪੰਜਾਬ ਦੇ ਵਿੱਚ ਆਪਣਾ ਇਲਾਜ ਕਰਾਓਗੇ, ਜਿਵੇਂ ਡਾਕਟਰ ਗੁਰਪ੍ਰੀਤ ਸਿੰਘ ਹੋਣੀ ਕਰਾ ਕੇ ਆਏ ਨੇ, ਪਰ ਲੇਟ ਹੋ ਗਏ। ਇੱਥੇ ਦੇ ਸਮੇਂ ਦੇ ਵਿੱਚ ਬੰਦਾ ਨਕਾਰਾ ਹੋ ਗਿਆ, ਬੈੱਡ 'ਤੇ ਪੈ ਗਿਆ, ਅਤੇ ਇੱਥੋਂ ਹੁਣ ਵਾਪਸ ਜਾਣ ਦੀਆਂ ਕਹਾਣੀਆਂ ਨੇ। ਨਵਤੇਜ ਸਿੰਘ ਜੀ, ਤੁਸੀਂ ਏਅਰ 'ਤੇ ਹੋ, ਲਾਈਨ ਨੰਬਰ 2। ਨਵਤੇਜ, ਹੈਰੀ, ਤੁਸੀਂ ਏਅਰ 'ਤੇ ਹੋ। ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ। ਜਿਹਨੂੰ ਤਾਂ ਕੋਈ ਬਿਮਾਰੀ ਹੈ ਉਹਨੇ ਤਾਂ ਚਲੋ ਇਸ ਜਹਾਨ ਨੂੰ ਛੱਡਣਾ ਹੀ ਛੱਡਣਾ। ਜਿਹੜੇ ਚੰਗੇ ਭਲੇ ਉਹਨਾਂ ਨੂੰ ਲੋਕੀ ਹੁਣ ਗੋਲੀਆਂ ਨਾਲ ਡਰਾਵਾ ਦੇ ਮਾਰੀ ਜਾਂਦੇ। ਸਾਡੇ ਘਰਦਿਆਂ ਨੇ ਕਲੋਨੇ ਜਾਣਾ ਸੀਗਾ, ਜਵਾਬ ਹੋਇਆ ਜੀ, ਉਹ ਕਹਿੰਦੇ ਸੋਨਾ ਲੈ ਜਾਣਾ। ਮੈਂ ਕਿਹਾ ਭਾਈ ਜੇ ਤਾਂ ਲੱਤਾਂ ਬਾਹਾਂ 'ਚ ਗੋਲੀਆਂ ਖਾਣੀਆਂ ਤਾਂ ਲੈ ਜਾਓ ਇੱਥੋਂ, ਨਹੀਂ ਉੱਥੋਂ ਲੈ ਲਿਓ ਕਿਤੋਂ। ਅੱਜ ਤੱਕ ਮੇਰੇ ਕੋਲ ਗਨ ਦਾ ਲਾਇਸੈਂਸ, ਮੈਂ ਅੱਜ ਤੱਕ ਕਦੇ ਗਨ ਆਪਦੇ ਲੋਕਰ ਚੋਂ ਕੱਢ ਕੇ ਆਪਦੇ ਨਾਲ ਰੱਖੀ, ਉਹਨੂੰ ਕਦੇ ਡਰ ਨਹੀਂ ਲੱਗਿਆ। ਘਰ ਦੇ ਗਿਆ, ਮੈਂ ਆਪਦੀ ਗਨ ਮੈਂ ਆਪਦੇ ਨਾਲ ਰੱਖ ਕੇ ਸੁੱਤਾ ਉਦੋਂ। ਹੋਇਆ ਕੀ? ਉਹ ਕੁਛ ਤੁਹਾਨੂੰ ਪਤਾ ਹੀ, ਇੰਡੀਆ ਦੁਸ਼ਮਣੀਆਂ ਸੀਗੀਆਂ ਨੇ, ਕੁਛ ਵੀ ਲਾ ਲਓ। ਉਹ ਇੱਥੇ ਵੀ ਬੰਦੇ ਹੈਗੇ, ਅੱਗੇ ਵੀ ਮੈਂ ਤੁਹਾਨੂੰ ਕਿਹੜਾ ਦੱਸੀ ਸੀ ਗੱਲ। ਸੋ ਡਰਾਈਵ ਬਾਈ ਸ਼ੂਟਿੰਗ ਹੋਈ ਆ ਜਾਂ ਕੀ ਹੋਇਆ? ਨਹੀਂ, ਉਹ ਤਾਂ ਕਿਹੜਾ ਉੱਥੇ ਨਾ ਕਿਤੇ ਗੋਰੇ ਨਾਲ ਮੇਰੀ ਲੜਾਈ ਹੋ ਗਈ ਸੀ। ਉਹਨੇ ਹੀ ਕਿਹੜਾ ਉਹ ਗਾਹ ਨਹੀਂ ਗਾ, ਉਹਨਾਂ ਦੇ ਫਾਦਰ ਸਾਹਿਬ ਕੋਈ ਸੀਗਾ ਜਾਂ ਕੋਈ ਗੈਂਗ ਭਾਰਤ ਦਾ ਕੁਛ ਰੌਲਾ, ਉਹਨਾਂ ਨੇ ਉੱਥੇ ਮੇਰੇ ਤੇ ਕਿਹੜਾ ਫੈਰ ਖੋਲੇ। ਮੈਂ ਪੁਲਿਸ ਵਾਲਿਆਂ ਨੂੰ ਦੱਸਿਆ, ਉਹ ਮੈਨੂੰ ਕਹਿੰਦੇ ਵੀ ਅਸੀਂ ਤੈਨੂੰ ਸਿਕਿਉਰਿਟੀ ਤਾਂ ਦੇ ਨਹੀਂ ਸਕਦੇ। ਮੈਂ ਆਪਦੇ ਦਾਦੇ ਨੂੰ ਦੱਸੀ, ਉਹ ਕਹਿੰਦਾ ਜੇਲ੍ਹ ਕੱਟਣੀ ਸੌਖੀ ਹੈ ਕਿ ਮਰਨਾ ਸੌਖਾ। ਮੈਂ ਉਦੋਂ ਬਾਅਦ ਮੈਂ ਆਪਦੀ ਗਨ ਆਪਦੇ ਕੋਲ ਹੀ ਰੱਖਦਾ ਸੀ, ਪਰ ਮੈਨੂੰ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ ਵੀ ਹਾਂ ਤੂੰ ਆਪਦੀ ਗੱਡੀ ਰੱਖ ਸਕਦਾ। ਪੁਲਿਸ ਨੂੰ ਦੱਸ ਦਿਓ, ਉਹ ਕਹਿੰਦੇ ਅਸੀਂ ਤੁਹਾਨੂੰ ਕੁਛ ਕਰ ਨਹੀਂ ਸਕਦੇ। ਕਿੱਧਰ ਜਾਊ ਬੰਦਾ? ਦੁਸ਼ਮਣੀਆਂ ਤੋਂ, ਇੰਡੀਆ ਤੋਂ ਦੁਸ਼ਮਣੀਆਂ ਕਰਕੇ ਇੱਥੇ ਆਏ ਸੀ, ਇੱਥੇ ਵੀ ਉਹ ਹੁਣ ਉਹੀ ਹਾਲ ਆ। ਹੁਣ ਇਦੂਗਾ ਤਾਂ ਹੁਣ ਦੁਬਈ ਹੋ ਰਹਿ ਗਿਆ। ਫਿਰ ਨਵੀਂ ਚੀਜ਼ ਸੁਣਨ ਨੂੰ ਮਿਲਦੀ ਹੈ ਹਰ ਰੋਜ਼। ਨਵਤੇਜ ਸਿੰਘ ਜੀ, ਤੁਸੀਂ ਏਅਰ 'ਤੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਮੈਂ ਸੁਣਨ ਜਾਂਦਾ ਸੀ ਡਾਕਟਰ ਸਾਹਿਬ ਦੀ ਕਹਾਣੀ, ਸਿਮਿਲਰ ਹੀ ਮੇਰੇ ਨਾਲ ਹੋ ਕੇ ਹਟੀ ਜੀ ਹੁਣੇ ਮਹੀਨਾ ਪਹਿਲਾਂ ਹੀ। ਮੈਨੂੰ ਨਾ ਟਰਬਲ ਆ ਗਈ ਇੱਕਦਮ ਹੀ, ਸਾਹ ਚੜ੍ਹਨ ਲੱਗ ਗਿਆ ਤੇ ਮੈਂ ਗਿਆ ਐਮਰਜੈਂਸੀ ਹਸਪੀਟਲ। ਉਹ ਮੇਰਾ ECG ਕੀਤਾ, ਬਲੱਡ ਟੈਸਟ ਕੀਤਾ, ਸਾਰਾ ਕਰ ਕੁਰ ਕੇ ਸਾਰੀ ਦਿਹਾੜੀ ਬਿਠਾਈ ਰੱਖਿਆ ਜੀ। ਸ਼ਾਮ ਨੂੰ ਮੋੜਤਾ, ਕਹਿੰਦੇ ਨਹੀਂ ਸਾਰਾ ਕੁਛ ਓਕੇ ਆ, ਠੀਕ ਆ, ਹਨਾ। ਤੇ
ਚਲੋ ਮੈਂ ਮੁੜਿਆ ਜੀ। ਫਿਰ 10-15 ਦਿਨ ਫਿਰ ਉਵੇਂ ਹੀ ਸਿੰਪਟਮ ਆਏ ਤੇ ਮੈਂ ਫਿਰ ਆਪਣੇ ਜਿਹੜਾ ਡਾਕਟਰ ਆਪਣਾ GP ਉਹਦੇ ਕੋਲੇ ਚਲਾ ਗਿਆ ਜੀ ਅਪਾਇੰਟਮੈਂਟ ਬਣਾ ਕੇ। ਤੇ ਉਹਨੇ ਵੀ ਉਵੇਂ ਸਾਰਾ ਕੁਛ ECG ਬਲੱਡ ਟੈਸਟ ਕਰ ਕੇ ਕਹਿੰਦਾ ਲੁਕਸ ਬੋਡੀ ਜਿਹਾ ਕਰਦੇ ਹੁੰਦੇ ਆ, ਠੀਕ ਆ। ਮੈਂ ਕਿਹਾ ਤੂੰ ਮੈਨੂੰ ਅੱਗੇ ਰੈਫਰ ਕਰਦੇ ਹੋਰ, ਮੈਨੂੰ ਪ੍ਰੋਬਲਮ ਹੈਗੀ ਆ ਕੋਈ, ਮੈਨੂੰ ਸਾਹ ਚੜਦਾ, ਮੇਰੀ ਪੋਜੀਸ਼ਨ ਤਾਂ ਹੈ ਨਹੀਂ ਸੀ, ਮੈਂ ਬਿਲਕੁਲ ਹੈਲਦੀ ਆ ਨਾ। ਤੇ ਉਹ ਨਹੀਂ ਜੀ ਤੂੰ ਐਂ ਕਰ, ਤੂੰ ਕੋਈ ਨਹੀਂ ਜੀ ਠੀਕ ਆ, ਤੂੰ ਜਿਵੇਂ ਕਹਿੰਦੇ B12 ਆ ਗੋਲੀਆਂ ਗਾਲੀਆਂ ਖਾ, ਹੋ ਸਕਦਾ ਇਹ ਹੋਵੇ ਹਨਾ। ਐਂ ਕਰਕੇ ਜੀ ਫਿਰ ਮੁੜਤਾ ਮੈਨੂੰ ਉਹ ਫਿਰ ਪ੍ਰੋਬਲਮ ਆਈ ਜਾਵੇ। ਮੈਂ ਫਿਰ ਐਮਰਜੈਂਸੀ ਫਿਰ ਗਿਆ ਜੀ, ਐਮਰਜੈਂਸੀ ਗਿਆ, ਉਹਨਾਂ ਨੇ ਵੀ ਉਹੀ ਕੁਛ ਕੀਤਾ ਦੂਜੀ ਵਾਰੀ ਵੀ, ਸਾਰਾ ਦਿਨ ਖਰਾਬ ਕਰਕੇ ਫਿਰ ਸ਼ਾਮ ਨੂੰ ਮੋੜਤਾ। ਨਹੀਂ ਲੁਕਸ ਗੁੱਡ, ਐਵਰੀਥਿੰਗ ਗੁੱਡ। ਪ੍ਰੋਬਲਮ ਤਾਂ ਹੈਗੀ ਸੀਗੀ, ਪਰ ਮੈਂ 3-4 ਦਿਨਾਂ ਬਾਅਦ ਫਿਰ ਮੈਂ ਐਮਰਜੈਂਸੀ ਚਲਾ ਗਿਆ। ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੂੰ ਉੱਥੇ ਜਾ ਕੇ ਸਾਰਾ ਕਰ। ਮੈਂ ਇੰਡੀਆ ਤੋਂ ਸਲਾਹ ਲਈ ਸੀ, ਉਹ ਕਹਿੰਦੇ ਤੇਰੀ ਬਲੋਕੇਜ ਹੋ ਸਕਦੀ ਹੈ ਜਿਹੜਾ ਸਾਹ ਚੜਦਾ ਹਨਾ। ਤੇ ਮੈਂ ਜੀ ਗਿਆ ਐਮਰਜੈਂਸੀ, ਫਿਰ ਉਹ ਸਾਰਾ ਦਿਨ ਕਰਕੇ ਸ਼ਾਮ ਨੂੰ ਕਹਿੰਦੇ ਜਾ। ਮੈਂ ਕਿਹਾ ਜੀ ਮੈਂ ਨਹੀਂ ਜਾਣਾ, ਮੈਨੂੰ ਤੁਸੀਂ ਅੱਗੇ ਭੇਜੋ ਆਪਦਾ, ਵੀ ਮੈਨੂੰ ਤਾਂ ਸਾਹ ਚੜਿਆ ਹੋਇਆ ਹੁਣ ਵੀ, ਮੇਰੀ ਸਿਹਤ ਠੀਕ ਨਹੀਂ ਹੈਗੀ। ਫਿਰ ਮੈਂ ਜ਼ੋਰ ਜ਼ਾਰ ਪਾਇਆ, ਫਿਰ ਰੱਖ ਲਿਆ ਰਾਤ। ਉਹਨਾਂ ਨੇ ਮੈਨੂੰ ਅਗਲੇ ਦਿਨ CT ਸਕੈਨ ਕੀਤਾ ਤੇ ਕਹਿੰਦੇ ਤੇਰੇ ਬਲੋਕੇਜ ਆ। ਤੇ ਫਿਰ ਅਗਲੇ ਦਿਨ ਨਾਲ ਹੀ ਸਟੈਂਟ ਪਾਤਾ ਜੀ ਉਹਨਾਂ ਨੇ। ਜੇ ਨਾ ਇਹਨਾਂ ਨੂੰ ਜ਼ੋਰ ਲਾਓ ਤੇ ਇਹ ਤਾਂ ਬੰਦਾ ਮਾਰਨ ਲੱਗੇ ਮਿੰਟ ਲਾਉਂਦੇ ਜੀ। ਇਹਨਾਂ ਨੇ ਕੋਈ ਕੇਅਰ ਨਹੀਂ, ਇਹਨਾਂ ਨੂੰ ਕੁਝ ਪਤਾ ਹੈ ਜੀ। ਠੀਕ ਹੋ ਗਏ ਫਿਰ ਸਟੈਂਟਿੰਗ ਤੋਂ ਬਾਅਦ? ਠੀਕ ਹੋ ਗਈ ਬੋਡੀ? ਹਾਂਜੀ ਸਟੈਂਟ ਪਾ ਲਿਆ ਜੀ, ਹੁਣ ਠੀਕ ਹੈ, ਜਮਾਂ ਮਹੀਨਾ ਹੋ ਗਿਆ ਜੀ। ਥੈਂਕ ਯੂ। ਨਵਤੇਜ ਸਿੰਘ ਗੱਲਬਾਤ ਕਰ ਰਹੇ ਸੀ, ਆਪਣਾ ਤਜਰਬਾ ਹੈ। A1 ਟਰਸਟ ਯੂ ਕੈਨ ਟਰਸਟ A1 ਟਰਸਟ 604-580-2200 info@A1 ਤੇ ਤੁਸੀਂ ਜਾਣਕਾਰੀ ਭੇਜਣੀ ਹੈ ਜਿਹੜੀ ਪਲਾਨ ਨੇ ਆਪਣੇ ਘਰਾਂ ਦੇ, ਅਤੇ ਮੌਕੇ 'ਤੇ ਤੁਹਾਨੂੰ ਜਿਹੜੀਆਂ ਟਰਸਸ ਬਣ ਕੇ ਆ ਜਾਣਗੀਆਂ। 604-580-2200 40 ਸਾਲ ਪੁਰਾਣੀ ਕੰਪਨੀਆਂ, ਭਰੋਸੇਯੋਗ ਕੰਪਨੀਆਂ A1 ਟਰਸਸ। ਰਾਇਲ ਚਸਕਾ ਤੇ 70 ਆਈਟਮਾਂ ਵਾਲਾ ਜਿਹੜਾ ਬਫੇ ਹੈ ਹੁਣ ਇਸ ਸਮੇਂ ਲੱਗਿਆ ਹੋਇਆ, ਅਤੇ ਆਥਣੇ ਦੁਆਰਾ 5 ਤੋਂ 10:30 ਵਜੇ ਖੁੱਲ੍ਹੀ ਜਗ੍ਹਾ ਹੈ। ਸ਼ੈਫ ਬਹੁਤ ਜ਼ਿਆਦਾ ਵਧੀਆ ਲਜ਼ੀਜ਼ ਖਾਣੇ ਬਣਾਉਂਦੇ ਹੈ, ਸਫਾਈ ਹੈ, ਅਤੇ ਸੇਵਾ ਕਰਨ ਵਾਲੇ ਕਰਮਚਾਰੀ ਨੇ ਉਹ ਖਿਆਲ ਰੱਖਦੇ ਨੇ। ਬਫੇ ਆ ਜਾਂ ਤੁਸੀਂ ਕੁਝ ਹੋਰ ਅਲੱਗ ਖਾਣਾ, ਫੁੱਲੀ ਲਾਇਸੈਂਸ ਰੈਸਟੋਰੈਂਟ ਹੈ। 195-83 ਫਰੇਜ਼ਰ ਹਾਈਵੇ, ਖੁੱਲ੍ਹੀ ਪਾਰਕਿੰਗ ਹੈ, ਸਾਹਮਣੇ ਫਰੇਜ਼ਰ ਹਾਈਵੇ ਦਿਖਦਾ ਹੈ, ਵਿਊ ਵਧੀਆ ਹੈ। 604-532-2184 ਰਾਇਲ ਚਸਕਾ 'ਤੇ ਡਿਨਰ ਬਫੇ ਅਤੇ ਲੰਚ ਬਫੇ ਜਿਹੜਾ ਤਿਆਰ ਹੁੰਦਾ। ਮੋਹਨ ਸਿੰਘ ਜੀ ਲਾਈਨ ਨੰਬਰ 2, ਤੁਸੀਂ ਏਅਰ 'ਤੇ ਹੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ, ਜਿਹੜੀ ਤੁਸੀਂ ਗੱਲ ਕਰਦੇ ਨਾ ਡਾਕਟਰ ਆਪਣੇ ਵੈਟਰਨਰੀ ਬਾਰੇ ਦੀ, ਤੁਸੀਂ ਗੱਲ ਕੀਤੀ ਪੜ੍ਹਾਈ ਦੀ, ਵੀ ਇਹਨੂੰ ਪੜ੍ਹਾਈ ਬੰਦਿਆਂ ਨੂੰ ਕਰਨੀ ਪੈਂਦੀ ਆ, ਇਹਨਾਂ ਨੂੰ ਜ਼ਿਆਦਾ ਕਰਨੀ ਪੈਂਦੀ ਆ। ਜਿਹੜਾ ਨਾ ਦੂਜਾ ਡਾਕਟਰ ਹੁੰਦਾ ਉਹਨੂੰ ਹੁੰਦਾ ਵੀ ਮੈਂ ਬੰਦੇ ਨੂੰ ਦੱਸ, ਮੈਂ ਢਿੱਡ ਦੁਖਦਾ, ਮੇਰਾ ਕੰਨ ਦੁਖਦਾ। ਜਿਹੜਾ ਡੰਗਰ ਬਿਮਾਰ ਆ ਨਾ, ਉਹ ਡਾਕਟਰ ਨੂੰ ਆਪ ਦੇਖਣਾ ਪੈਂਦਾ ਨੁਕਸ ਕੀ ਆ। ਵੈਟਰਨਰੀਅਨ ਬਿਲਕੁਲ ਜੀ, ਉਹਨਾਂ ਨੂੰ ਜ਼ਿਆਦਾ ਪੜ੍ਹਾਈ ਕਰਨੀ ਵੀ ਦੂਸਰਿਆਂ ਨਾਲੋਂ। ਅਸੀਂ ਤਾਂ ਜੋ ਮਰਜ਼ੀ ਕਹਿੰਦੇ ਹੀ ਹੈ ਨਾ, ਪਰ ਇਹ ਤਾਂ ਮੈਂ ਤਾਂ ਆਹੀ ਗੱਲ ਕਹਿੰਦੀ ਵੀ ਮੈਂ ਸਾਡੇ ਇੱਕ ਡਾਕਟਰ ਉਸ ਨੂੰ ਦੱਸ ਦਿੰਦਾ ਹੈ, ਉਹ ਕਹਿੰਦਾ ਬੰਦਾ ਦੱਸਦਾ ਮੈਂ ਢਿੱਡ ਦੁਖਦਾ, ਕਹਿੰਦਾ ਜਾਨਵਰ ਨਹੀਂ ਦੱਸਦਾ, ਉਹਦਾ ਕਹਿੰਦਾ ਸਾਨੂੰ ਦੇਖਣਾ ਪੈਂਦਾ ਹੈ। ਬਿਲਕੁਲ ਠੀਕ ਹੈ ਗਿੱਲ ਸਾਹਿਬ। ਸ਼ਾਹ ਮਹਿੰਦਰ ਸਿੰਘ ਗਰੇਵਾਲ ਜੀ ਲਾਈਨ ਨੰਬਰ 3। ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ? ਜੀ ਠੀਕ, ਤੁਸੀਂ ਸੁਣਾਓ। ਸੁਣਾਓ, ਮੈਂ ਉਹੀ ਸੁਣਾਉਣ ਲੱਗਿਆ। ਅੱਗੇ ਆਪਾਂ ਗੋਡੇ ਦੀ ਗੱਲਾਂ ਕਰਦੇ ਹੁੰਦੇ ਸੀ, ਮੈਂ ਭੱਜਦਾ ਹੁੰਦਾ ਸੀ। 2016 ਚ ਮੇਰੇ ਗੋਡੇ ਦੁਖਣ ਲੱਗ ਗਏ, ਉਦੋਂ ਮੈਂ ਹਟਦਾ ਸੀਗਾ। ਹੁਣ ਆਪਾਂ ਕਈ ਵਾਰੀ ਗੱਲ ਕੀਤੀ ਸੀ। ਜੀ 7 ਸਾਲ ਹੋ ਗਏ ਜਿਹੜਾ ਮੈਂ ਡਾਕਟਰਾਂ ਦੇ ਜਾਂਦੇ ਨੂੰ, ਵੀ ਤੇਰੇ ਆਰਥਰਾਈਟਿਸ ਆ, ਪੇਨ ਕਿਲਰ ਲਈ ਚੱਲ। 2 ਵਾਰੀ ਝੂਠ ਬੋਲ ਕੇ ਰੌਲਾ ਪਾ ਕੇ ਐਂਬੂਲੈਂਸ ਹਸਪੀਟਲ ਵੀ ਜਾਇਆ, ਡੈਲਟ ਹਸਪੀਟਲ ਵੀ ਜਾਇਆ, ਕੋਈ ਨਹੀਂ ਕਹਿੰਦਾ ਤਾਂ ਹੀ ਰਹਿਣਾ ਸਾਰੀ ਜ਼ਿੰਦਗੀ। ਤੇ 70 ਸਾਲ ਦੀ ਉਮਰ ਹੋ ਗਈ, ਉਦੋਂ ਬਾਅਦ ਦੇਖਾਂਗੇ ਤੇ ਗੋਡੇ ਪਾ ਕੇ ਨਵੇਂ ਪਾ ਕੇ ਤੇ ਠੀਕ ਹੋ ਜਾਏ। ਬਈ ਅਸੀਂ ਪਹਿਲਾਂ ਉਮਰ ਗੋਡੇ ਨਹੀਂ ਬਦਲਦੇ, ਕਿਉਂਕਿ ਇਹਦੀ 10 ਸਾਲ ਮਨਿਆਦ ਹੁੰਦੀ ਆ, ਫਿਰ ਬਈ ਕੰਮ ਖਰਾਬ ਹੋ ਜੂ। ਉਦੋਂ ਬਾਅਦ 70 ਤੇ ਬਦਲਾਂਗੇ ਕਹਿੰਦੇ ਜਾ ਕੇ। ਹਾਂ ਮੈਂ ਕਿਹਾ ਵੀ ਮੈਂ ਤਾਂ ਬਹੁਤ ਔਖਾ, ਕਹਿੰਦੇ ਪੇਨ ਕਿਲਰ ਰਹੀ ਜਾ। ਮੈਂ 7 ਸਾਲ ਹੋ ਗਏ, ਮੈਂ ਤਾਂ ਕੁਆਂਟਮ ਪੇਨ ਕਿਲਰ ਖਾ ਗਿਆ। ਤੇ ਹੁਣ ਜਦੋਂ ਤੁਸੀਂ ਆਏ ਸੀਗੇ 3 ਮਹੀਨੇ ਪਹਿਲਾਂ, ਡਾਕਟਰ ਪਟਨਾਗਰ ਲਿਆਂਦਾ ਸੀ ਨਾ, ਹਾਂ, ਉਦੋਂ ਫਿਰ ਤੁਹਾਤੋਂ ਫੋਨ ਲਿਆ ਸੀਗਾ, ਤੁਸੀਂ ਮੈਨੂੰ ਫੋਨ ਦਿੱਤਾ ਸੀ। ਜੀ 3 ਮਹੀਨੇ ਪੂਰੇ ਹੋ ਗਏ, 80% ਮੇਰੇ ਗੋਡੇ ਹਟ ਗਏ। ਕਮਾਲ ਹੋ ਗਈ ਹੋਮਿਓਪੈਥੀ ਨਾਲ। ਹਾਂ, ਹੁਣ 80% ਹਟੇ ਗਏ। ਤੇ ਹੁਣ ਪਿਛਲੇ ਹਫ਼ਤੇ ਕਹਿੰਦਾ ਵੀ ਜਿਹੜੀਆਂ ਤੇਰੀਆਂ ਪੁਰਾਣੀਆਂ ਰਿਪੋਰਟਾਂ ਡਾਕਟਰ ਤੋਂ ਲਿਆ ਕੇ ਦੇ ਮੈਨੂੰ, ਜਿਹੜੇ ਐਕਸਰੇ ਹੋਏ ਸੀਗੇ, ਉਹ ਮੈਂ ਪਰਸੋਂ ਲਿਜਾ ਕੇ ਉਹਦੇ ਟੇਬਲ ਤੇ ਰੱਖ ਕੇ ਆ ਗਏ। ਹੁਣ ਉਹ ਕਹਿੰਦਾ ਫੋਨ ਦੇਖੂਗਾ। ਹੁਣ ਉਸ ਤੋਂ ਬਾਅਦ ਵੀ ਦੇਖਾਂਗੇ ਵੀ ਇਹ ਰਿਪੋਰਟਾਂ 'ਚ ਕੀ ਆਇਆ, ਉਹ ਹੁਣ ਉਸੇ ਹਿਸਾਬ ਨਾਲ ਚੱਲਾਂਗੇ। ਪਹਿਲਾਂ ਜਿਹੜਾ ਸੀਗਾ ਤੇਰਾ ਆਰਥਰਾਈਟਿਸ ਰੂਟ ਸੀ, ਜੋ ਮਰਜ਼ੀ ਕਹੀ ਚਲੋ, ਉਹ ਸਾਰਾ ਕਹਿੰਦਾ ਸਾਫ਼ ਕਰਤਾ। ਹੁਣ ਬਾਕੀ ਕੰਮ ਯਾਨੀ ਜਿਹੜਾ 7 ਸਾਲਾਂ 'ਚ ਨਹੀਂ ਹੋਇਆ, ਉਹ 3 ਮਹੀਨੇ 'ਚ 80% ਠੀਕ ਕਰਤਾ। ਚੱਕਤੀ ਬਾਹਰ ਚੋਂ ਰੂੜੀ।
ਹਾਂ ਮੈਂ ਕਿਹਾ ਹੋਮੋਪੈਥੀ ਹੋਈ ਆ ਪਤਾ ਨਹੀਂ ਆਪਾਂ ਹੋਰ ਪਾਸੇ ਚੱਲੇ ਹੋਏ ਆ ਮੇਰਾ ਤਾਂ ਪੂਰਾ ਯਕੀਨ ਵੱਜ ਗਿਆ ਓਕੇ ਥੈਂਕ ਯੂ। ਸਾਡੇ ਡਾਕਟਰ ਬਿਲਿੰਗ ਨੇ ਡਾਕਟਰ ਤਾਂ ਕਹਾਉਂਦੇ ਨਹੀਂ, ਦਵਾਈ ਦੂਈ ਮੰਨ ਜਾਣ ਜੇ ਦੇਣ, ਕਿਉਂਕਿ ਹੁਣ ਸੀਨੀਅਰ ਸਿਟੀਜ਼ਨ ਹੋਏ ਨੇ। ਪਰ ਇਹ ਦੇਖ ਲਓ ਵੀ ਜੇ ਕਿਤੇ ਦੇ ਦੇਣ ਦਵਾਈ, ਫਿਰ ਮਤਲਬ ਕਿਹੜੀਆਂ ਕਹਾਣੀਆਂ ਕਿੰਨੀਆਂ ਕੁੜਨੀਆਂ ਦੀਆਂ ਅਤੇ ਕਿਸੇ ਦੀਆਂ, ਅਤੇ ਪਤਾ ਹੀ ਨਹੀਂ ਕਿੰਨੇ ਕੁ ਬੰਦੇ ਜਿਹੜੇ ਬਿਲਕੁਲ ਲਾ ਇਲਾਜ ਉਹਨਾਂ ਨੇ ਠੀਕ ਕੀਤਾ। ਇਹਦੇ 'ਚ ਜਿਵੇਂ ਫੋਰਡ ਦਾ ਉੱਪਰਲਾ ਲੈਕਸਸ ਹੈ, ਸ਼ੈਵਰਲੇ ਦਾ ਉੱਪਰਲਾ ਟੌਪ ਮਾਡਲ ਜਿਹੜੇ ਨੇ ਕੈਡਿਲਕ ਆ, ਇਸ ਤਰ੍ਹਾਂ ਇਹਦੇ 'ਚ MRNA ਜਿਹੜੀ ਉਹਨੂੰ MRNA ਕਹਿੰਦੇ, ਔਰਗਨੋਥੈਰੇਪੀ ਹੈ ਜਿਹੜੀ ਫਰਾਂਸ ਦੇ ਵਿੱਚ ਅਤੇ ਬੈਲਜੀਅਮ 'ਚ ਚੱਲਦੀ ਆ, ਉਹ ਬਹੁਤ ਟੌਪ ਆਫ ਦਾ ਲਾਈਨ ਆ। ਉਹਦੀਆਂ ਦਵਾਈਆਂ ਮਹਿੰਗੀਆਂ ਹੋ ਗਈਆਂ ਅਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਯਾਰ ਇਹਨੂੰ ਐਕਸੈਪਟ ਕਰ ਲਓ। ਹੁਣ ਹੋਮਿਓਪੈਥੀ ਦਵਾਈ ਵੀ ਘੱਟ ਰਹੀ ਹੈ ਕੈਨੇਡਾ ਦੇ ਵਿੱਚ, ਅੱਗੇ ਆਮ ਮਿਲਦੀ ਸੀ, ਹੁਣ ਉਹ ਘਟਾ ਰਹੇ ਨੇ। ਪਰ ਇਹ ਅਲਟਰਨੇਟਿਵ ਥੈਰੇਪੀ ਨੂੰ ਟਰਾਈ ਕਰੋ ਜਾਂ ਤੁਸੀਂ ਔਖੇ ਹੋ। ਰਣਜੀਤ ਕੌਰ ਜੀ। ਹੈਲੋ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ ਕਹਿੰਦੇ ਸੁਣਦੀ ਸੀ ਕਿ ਮੈਂ ਹੁਣ ਐਕਚੁਅਲੀ ਰੇਡੀਓ ਲੇਟ ਲਾਇਆ ਵੀ ਇੰਡੀਆ ਜਾ ਕੇ ਤੇ ਚਲੋ ਆਪਾਂ ਇਲਾਜ ਕਰਾ ਸਕਦੇ ਹਾਂ। ਹਾਂਜੀ ਇੱਕ ਇਲਾਜ ਕਰਾ ਕੇ ਆਵਾਂਗੇ, ਮੁੜ ਕੇ ਫੇਰ ਆਉਂਦਿਆਂ ਨੂੰ ਕੋਈ ਨਾ ਕੋਈ ਪ੍ਰੋਬਲਮ, ਫੇਰ ਆਪਾਂ ਇੰਡੀਆ ਜਾਵਾਂਗੇ। ਇਹ ਤਾਂ ਫਿਰ ਅਫੋਰਡੇਬਿਲਟੀ ਕਿਹਦੀ ਹੋ ਕਿੰਨੀ ਕੁ ਅਫੋਰਡੇਬਿਲਟੀ ਹੈ ਜੀ ਇਹ, ਫਿਰ ਕਿਰਾਇਆ ਕਿੰਨਾ, ਉੱਥੇ ਫਿਰ ਰਹਿਣ ਨੂੰ ਜਗ੍ਹਾ ਕਿੱਥੇ ਆ, ਸਾਰਾ ਬਿਲਕੁਲ ਠੀਕ ਹੈ, ਬਿਲਕੁਲ ਆਪਾਂ ਟੈਕਸ ਕਾਹਦੇ ਲਈ ਦਿੰਨੇ ਆ ਜੀ? ਫਿਰ ਆਉਂਦਿਆਂ ਨੂੰ ਘਰੋਂ ਬੇਘਰ ਹੋ ਜਾਾਂਗੇ, ਫਿਰ ਤੇ ਘਰ ਨਹੀਂ ਮਿਲਣੇ, ਨਾ ਗੌਰਮੈਂਟ ਨੇ ਸਾਂਭਣਾ, ਫਿਰ ਤਾਂ ਆਪਾਂ ਇਹਦੇ ਨਾਲ ਮਰਨਾ ਹੀ ਸੀਗਾ। ਤੁਸੀਂ ਆਪ ਹੀ ਦੱਸੋ, ਸਿਆਣੇ ਹੋ। ਨਹੀਂ ਜੀ ਜਾਣਾ ਔਖਾ ਹੈ, ਬਿਲਕੁਲ ਠੀਕ ਆ, ਹਰ ਇੱਕ ਨਹੀਂ ਜਾ ਸਕਦਾ, ਹਰ ਇੱਕ ਦੀ ਅਫੋਰਡੇਬਿਲਟੀ ਹੈ ਨਹੀਂ ਇਹ। ਨਾ ਜੀ ਨਾ, ਰਾਮ ਰਾਮ, ਮਰਨਾ ਹੀ ਠੀਕ ਆ ਗੌਰਮੈਂਟ ਦੇ ਸਿਰ ਤੇ ਚੜ ਕੇ। ਸਰ ਸੁਰਜੀਤ ਸਿੰਘ ਬਰਾੜ ਜੀ, ਲਾਈਨ ਨੰਬਰ 5। ਬਰਾੜ ਸਾਹਿਬ ਜੀ ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਕਿਹਾ ਜੀ ਅੱਗੇ ਟਾਈਮ ਇੱਕ ਹੁੰਦਾ ਹੈਗਾ, ਉੱਥੋਂ ਐਨ ਆਉਂਦੇ ਹੁੰਦੇ ਸੀਗੇ ਵੀ ਉੱਥੇ ਬਾਹਰਲੇ ਮੁਲਕਾਂ 'ਚ ਇਲਾਜ ਕਰਾਈਏ। ਹੁਣ ਤਾਂ ਇੱਥੇ ਇਹੋ ਜਿਹਾ ਸਮਾਂ ਆਇਆ ਜੀ, ਇੱਥੇ ਮੇਰੇ ਮਿੱਤਰ ਦੋਸਤ ਸਾਡੇ ਤਲਵੰਡੀ ਭਾਈ ਤੋਂ, ਤੇ ਪਿਛਲੇ ਸਾਲ ਨਾ ਉਹਦੀ ਵਾਈਫ ਨੂੰ ਕੈਂਸਰ ਡਾਇਗਨੋਜ਼ ਹੋ ਗਿਆ ਬਾਈ। ਅੱਛਾ ਜੀ। ਚਲੋ ਹੌਸਪੀਟਲ ਲੈ ਗਏ ਐਬਸਫੋਰਡ ਵਾਲੇ, ਉਹਨਾਂ ਨੇ 2 ਦਿਨ ਰੱਖ ਕੇ ਦਵਾਈ ਦੇ ਕੇ ਤੋਰਤਾ ਤੇ ਕਹਿੰਦੇ ਸਪੈਸ਼ਲਿਸਟ ਕੋਲੇ ਜਾਓ। ਸਪੈਸ਼ਲਿਸਟ ਦੀ ਅਪਾਇੰਟਮੈਂਟ ਮਿਲੀ 3 ਮਹੀਨਿਆਂ ਦੀ। ਉਹ ਹੁਣ ਬੰਦੇ ਵਰੀ ਚ ਆ ਜੀ, ਹੁੰਦਾ ਹੀ ਆ ਜਿਹੜੀ ਬਿਮਾਰੀ ਦਾ ਨਾ ਹੀ ਇਹ ਜਾ, ਤੇ ਚਲੋ ਉਹਨਾਂ ਦੇ ਬੱਚੇ ਕਹਿਣ ਨਹੀਂ ਜੀ ਇੱਥੇ ਇਲਾਜ ਕਰਾਉਣਾ, ਤੇ ਮੇਰੇ ਚਲੋ ਮੈਂ ਕੁਛ ਇਨਵੋਲਵ ਹੋ ਗਿਆ ਤੇ ਮੇਰੇ ਨਾਲ ਸਲਾਹ ਕੀਤੀ। ਉਹ ਮੈਂ ਆਖਿਆ ਵੀ ਛੋਟੇ ਭਾਈ ਵੀ ਜੇ ਬਚਾਉਣੀ ਹੈ ਨਾ ਤੈਨੂੰ ਉੱਥੇ ਲੈ ਜਾ। ਉੱਥੇ ਜਾ ਕੇ ਚੰਡੀਗੜ੍ਹ ਉਹਨਾਂ ਨੇ ਇਲਾਜ ਕਰਾਇਆ ਬਾਈ, ਸਾਲ ਹੋ ਗਿਆ ਹੁਣ। ਮੇਰੀ 2-3 ਦਿਨ ਹੋ ਕੇ ਗੱਲ ਹੋਈ ਸੀ, ਸ਼ੀ ਇਜ਼ ਕੈਂਸਰ, ਬਿਲਕੁਲ ਕੈਂਸਰ ਫਰੀ ਹੈ ਜੀ। ਠੀਕ ਆ 2 ਪੈਸੇ ਤਾਂ ਲੱਗੇ ਆ, ਮੰਨਦੇ ਆ ਗੱਲ, ਬਟ ਜਿੱਥੇ ਲਾਈਫ ਐਂਡ ਡੈਥ ਦਾ ਵੀ ਸਵਾਲ ਆ, ਹੁਣ ਇੱਥੇ ਤਾਂ ਕੋਈ ਗੱਲ ਹੀ ਨਹੀਂ ਆ। ਜਿਹੜੇ ਤੁਹਾਡੇ ਆਪਾਂ ਜਿਹੜੇ ਆਪਣੇ ਫਿਜ਼ੀਕਲ ਡਾਕਟਰ ਆ, ਇਹ ਨਹੀਂ ਮਹੀਨਾ ਮਿਲਦੇ ਜੀ, ਜਿਹੜੇ ਆਪਣੇ ਆਪ ਦੇ ਆ, ਜਿਹੜੇ ਬਿਲਕੁਲ ਜੇ ਫੈਮਿਲੀ ਫਿਜ਼ੀਸ਼ੀਅਨ ਨੇ ਜਿਹੜੇ। ਜੀ ਜੀ ਫੈਮਿਲੀ ਫਿਜ਼ੀਸ਼ੀਅਨ। ਕੋਈ ਕਹਾਣੀ ਬਾਣੀ ਬਾਹਲੀ ਖਰਾਬ ਹੋ ਰਹੀ ਹੈ ਜੀ। ਇਹ ਤਾਂ ਹੁਣ ਸਿਸਟਮ ਨੂੰ ਜਮਾਂ ਹੀ ਕੰਮ ਹੀ ਸਾਰਾ ਹੀ ਖਰਾਬ ਹੋਇਆ ਪਿਆ। ਗੱਲ ਸਾਹਿਬ ਬਿਲਕੁਲ ਜੀ। ਬਰਾੜ ਸਾਹਿਬ ਥੈਂਕ ਯੂ। ਪੁਰਾਣੇ ਬੰਦੇ ਜਿਹੜੇ 40-40 ਸਾਲ ਦੇ ਰਹਿੰਦੇ ਨੇ, ਜਿਹਨਾਂ ਬਿਲਡ ਕੀਤਾ ਦੇਸ਼, ਕੰਮ ਕੀਤਾ, ਟੈਕਸ ਦਿੱਤੇ ਨੇ, ਉਹਨਾਂ ਦੀਆਂ ਆਹ ਕਹਾਣੀਆਂ ਨੇ। ਸਰਬਜੀਤ ਸਿੰਘ, ਲਾਈਨ ਨੰਬਰ 6। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਕਿਹਾ ਕਿਹੜੇ ਪਾਸੇ ਨੂੰ ਹੋਈ ਹੈ ਜੀ? ਕੱਲ ਆਪਾਂ ਦੇਖੋ ਹੋਰ ਗੱਲ ਕਰਦੇ ਸੀ ਨਾ ਉੱਥੇ ਵੀ, ਜਿਹੜੇ ਕਿ ਵੀ ਕਿਹੜੀ ਸਰਕਾਰਾਂ ਕਿ ਆਪਣੇ ਵਾਅਦੇ ਤੇ ਨਹੀਂ ਰਹਿੰਦੀਆਂ, ਜਿਹੜੀਆਂ ਗੱਲਾਂ ਕਰ ਦੋ। ਤੇ ਇਹਨਾਂ ਦੇਸ਼ਾਂ 'ਚ ਦੇਖੋ ਕਿ ਮੈਡੀਕਲ ਸਿਸਟਮ ਜਿਵੇਂ ਹੈਗਾ ਬੜਾ ਵਧੀਆ, ਬਟ ਓਨਲੀ ਕਿ ਵੀ ਉਹਦੇ 'ਚ ਜਿਹੜੀ ਹੈਗੀ ਹੈ ਕਿ ਆਪਾਂ ਕਹਿੰਦੇ ਕਿ ਘੱਟ, ਜਿਵੇਂ ਜਿੰਨੀ ਲੋੜ ਆ ਉਨਾ ਜ਼ਿਆਦਾ ਨਹੀਂ ਕਰ ਪਾ ਰਹੇ ਆ, ਜੋ ਵੀ ਨਹੀਂ ਕਰਾਂ। ਹੁਣ ਜਿਵੇਂ ਮੈਨੂੰ ਗੱਲ ਯਾਦ ਆ ਰਹੀ ਸੀ, ਤੁਹਾਡੇ ਪ੍ਰੋਗਰਾਮ ਦੇ ਉੱਤੇ ਤੁਸੀਂ ਲੈ ਕੇ ਆਏ ਸੀ ਇੱਕ ਸੱਜਣ, ਜਿਨ੍ਹਾਂ ਦੀ ਬੇਟੀ ਸੀਗੀ, ਆਪ ਮੇਰੇ ਖਿਆਲ ਸ਼ਾਇਦ ਡਾਕਟਰ ਵੀ ਸੀ ਜਾਂ ਕਿਵੇਂ, ਜਿਹੜਾ ਵਿਚਾਰੇ ਦਾ ਉੱਥੇ ਕਾਫੀ ਜ਼ਿਆਦਾ ਜਿਹੜਾ ਦਿੱਲੀ ਲੈ ਕੇ ਗਏ। ਫਿਰ ਉਹ ਬਾਈ ਜੀ ਜੱਗੀ ਗੁੱਸੇ ਹੋਣੀ ਰਾਈਟਰ, ਔਰ ਅੱਖਾਂ 'ਚ ਆਂਸੂ ਆ ਗਏ ਸੀ ਜੀ। ਹਾਂ ਮੈਨੂੰ ਗੱਲ ਯਾਦ ਹੈ ਤੁਹਾਡੀ, ਉਹ ਜਦੋਂ ਮੈਂ ਸੁਣਦਾ ਪਿਆ ਸੀ ਨਾ, ਬੱਚਿਆਂ ਦੇ ਮੂੰਹ ਪਤਾ ਨਹੀਂ ਹੱਦ ਕਦੀ ਦੇਖੇ ਕਿਤੇ ਨਹੀਂ, ਪਰ ਉਹਦਾ ਚਿਹਰਾ ਬਣ ਕੇ ਆ ਗਿਆ ਜੀ ਸਾਹਮਣੇ ਉਦੋਂ। ਹੁਣ ਉਹ ਫਿਰ ਸੋਚਦੇ ਆ ਕਿ ਜੇ ਕੋਈ ਤੇ ਰੱਬ ਨਾ ਕਰੇ ਕਿਸੇ ਨੂੰ ਲੋੜ ਪਈ ਉੱਥੇ ਜਾਣਾ ਪਵੇ, ਰਾਈਟ, ਤੇ ਇਹੋ ਜਿਹਾ ਜੇ ਕਿਸੇ ਨਾਲ ਵਾਪਰਦੇ ਫਿਰ ਕੀ ਹੈ। ਤੇ ਦੂਜੀ ਗੱਲ ਹੈ, ਸਾਰਿਆਂ ਕੋਲੇ ਕੀ ਮੇਰੇ ਖਿਆਲ ਬਹੁਤਿਆਂ ਕੋਲੇ ਜੇ ਕਹੋ ਕਿ $25,000 $50,000 ਸਾਈਡ ਤੇ ਰੱਖਿਆ ਪਿਆ ਕਿ ਜੇ ਚਲੋ ਜੀ ਪੈਸੇ ਦੀ ਕੋਈ ਗੱਲ ਨਹੀਂ ਲਾ ਦਾਂਗੇ। ਆਈ ਡੋਂਟ ਥਿੰਕ ਸੋ ਕਿ ਕਿਸੇ ਕੋਲ $40,000 ਸਾਈਡ ਤੇ ਪਿਆ ਕਿ ਲਾ ਦਾਂਗੇ ਜੀ ਲੋੜ ਪਈ ਤਾਂ। ਥੈਂਕ ਯੂ। ਬਿਲਕੁਲ ਜੀ, ਇਹ ਗੱਲ ਠੀਕ ਹੈ। ਕਿਤੇ ਗਲਤ ਵੀ ਤਜਰਬੇ ਨੇ, ਜਿਵੇਂ ਬਾਈ ਜੱਗੀ ਗੁੱਸੇ ਦੀ ਬੇਟੀ ਨਾਲ ਹੋਇਆ,
ਪਰ ਹੁਣ ਉਹਨਾਂ ਦੇ ਹਿਸਾਬ ਨਾਲ ਇਹ ਆ ਵੀ ਯਾਰ ਨਹੀਂ ਉੱਥੇ ਜਾਣਾ ਨਹੀਂ ਚਾਹੀਦਾ। ਪਰ ਹੁਣ ਜਿਹੜੇ ਬੰਦਿਆਂ ਨੂੰ ਸਹੂਲਤਾਂ ਇੱਥੇ ਮਿਲ ਨਹੀਂ ਰਹੀਆਂ ਉਹ ਕੀ ਕਰਨਗੇ? ਅਤੇ ਤੁਸੀਂ ਗਲਤ ਚੱਕਰ 'ਚ ਪੈ ਗਏ। ਵੇਟਿੰਗ ਆ, ਕੁਛ ਵੀ ਅਲਟਰਨੇਟਿਵ ਇੱਕ ਹੋਰ ਰਾਏ ਜ਼ਰੂਰ ਲਓ। ਇਹ ਜ਼ਰੂਰ ਇੱਕ ਸੁਨੇਹਾ। ਜਸਵੀਰ ਸਿੰਘ ਜੀ ਤੁਸੀਂ ਏਅਰ 'ਤੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ ਭਾਈ। ਜਦੋਂ ਇੰਨੀਆਂ ਕੰਪਲੇਂਟ ਸੁਣੀ ਦੀਆਂ ਨਾ, ਕਈ ਵਾਰੀ ਪਹਿਲਾਂ ਐਂ ਲੱਗਦਾ ਹੁੰਦਾ ਸੀਗਾ ਵੀ ਨਹੀਂ ਯਾਰ ਇੰਨਾ ਵੀ ਨਹੀਂ ਮਾੜਾ ਨਾ। ਜਦੋਂ ਹੁਣ ਖੁਦ ਜਿੱਦਾਂ ਆਪਣੇ ਫੈਮਿਲੀ ਮੈਂਬਰਾਂ 'ਚ ਜਿੱਦਾਂ 2 ਸਾਲ ਪਹਿਲਾਂ ਪ੍ਰੋਸਟੇਟ ਕੈਂਸਰ ਹੋ ਗਿਆ ਸੀਗਾ ਫਾਦਰ ਇਨ ਲਾ ਨੂੰ, ਉਹਨਾਂ ਨੂੰ ਜਦੋਂ ਸਪੈਸ਼ਲਿਸਟ ਅਪਾਇੰਟਮੈਂਟ ਮਿਲੀ, ਉਹ ਮਿਲੀ ਜੀ 7 ਮਹੀਨੇ ਬਾਅਦ ਦੀ। ਤੇ ਰਿਸ਼ਤੇਦਾਰ ਸਾਰੇ ਫੈਮਿਲੀ ਮੈਂਬਰ ਬੜੇ ਘਬਰਾ ਗਏ ਵੀ 7 ਮਹੀਨੇ ਬਾਅਦ ਤਾਂ ਬਿਮਾਰੀ ਬਹੁਤ ਜ਼ਿਆਦਾ ਵਿਗੜ ਜਾਣੀ ਹੈ ਨਾ। ਤੇ ਉਹਨਾਂ ਨੇ ਜਿੱਦਾਂ ਮਤਲਬ ਆਸੇ ਪਾਸੇ ਇੰਡੀਆ ਤੋਂ ਜਿੱਦਾਂ ਇਲਾਜ ਸ਼ੁਰੂ ਕਰਾਤਾ ਇੱਥੇ ਬੈਠਿਆਂ ਨੇ। ਚਲੋ ਉਹਨਾਂ ਦੀ ਬਿਲ ਪਾਵਰ ਵੀ ਸੀਗੀ ਉਹਨਾਂ ਦੀ ਆਪਣੀ ਇੰਟੀਰੀਅਰ, ਤੇ ਉਹ ਠੀਕ ਹੋ ਗਏ ਬਿਲਕੁਲ। ਤੇ ਸਿਸਟਮ ਤਾਂ ਇੱਥੇ ਬਿਲਕੁਲ ਫੇਲ ਹੋ ਚੁੱਕਾ ਹੈ ਜੀ। ਤੇ ਦੂਜੇ ਨੰਬਰ ਤੇ ਕੱਲ ਹੀ ਸਾਡੇ ਜਿੱਦਾਂ ਗਏ ਰਿਲੇਟਿਵ, ਕੰਨਾਂ 'ਚ ਦਰਦ ਇੰਨਾ ਆ ਰਿਹਾ ਸੀਗਾ ਕਿ ਮੰਨ ਲਓ ਚਟਾਕੇ ਪੈ ਰਹੇ ਸੀਗੇ। ਐਮਰਜੈਂਸੀ ਚਲ ਗਏ ਸਰੀ ਮੈਮੋਰੀਅਲ। ਉਹ ਨਹੀਂ ਕੰਨ ਕੁੰਨ ਚੈੱਕ ਕੀਤੇ, ਕਹਿੰਦੇ ਪ੍ਰੋਬਲਮ ਤਾਂ ਹੈਗੀ। ਉਹ ਕਹਿੰਦਾ ਫਿਰ ਮੈਨੂੰ ਕੋਈ ਦਵਾਈ ਦੇ ਦਿਓ ਨਾ। ਉਹ ਕਹਿੰਦਾ ਨਹੀਂ, ਨਾਮ ਸਿਮਰਨ ਕਰਿਆ ਕਰੋ। ਕਿਹਨੇ ਕਿਹਾ? ਡਾਕਟਰ ਸਾਹਿਬ ਨੇ ਜੀ। ਅੱਛਾ ਜੀ। ਉੱਥੇ ਉਹ ਕਹਿੰਦੇ ਸਿਮਰਨ ਕਰੋ ਤੁਸੀਂ ਜਾ ਕੇ। ਕਹਿੰਦੇ ਕੋਈ ਦਵਾਈ ਪੇਨ ਕਿਲਰ ਤਾਂ ਦੇ ਦਿਓ, ਮੈਂ ਅੱਜ ਦੀ ਰਾਤ ਸੌ ਜਾਵਾਂ। ਅਗਲੇ ਸੰਡੇ ਨੂੰ ਜੀ ਇੰਡੀਆ ਨੂੰ ਜਾ ਰਹੇ ਉਹ ਇਲਾਜ ਕਰਵਾਉਣ। ਕਮਾਲ ਹੋ ਗਈ। ਕੈਸਰ ਜੀ ਭੈਣ ਜੀ, ਲਾਈਨ ਨੰਬਰ 3। ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਉਹਦਾ ਵੀ ਸੁਣਿਆ ਸੀ, ਡਾਕਟਰ ਜੀ ਦਾ ਵੀ, ਤੇ ਇਹਨਾਂ ਦਾ ਵੀ ਹੁਣ ਸੁਣਿਆ ਸਾਰਿਆਂ ਦਾ। ਤੇ ਇਹ ਦੇਖੋ ਕਹਿੰਦੇ ਹੁੰਦੇ ਨੇ ਕਿ ਉਹਨਾਂ ਨੂੰ ਕੀ ਬਥੇਰੇ ਮੁਲਕ ਉਜਾੜ ਦਿੱਤੇ ਨੇ, ਗੁਲਾਮ ਆ ਜਾਣਗੇ, ਤੁਸੀਂ ਚੱਲ ਜਾਓ। ਇਹੀ ਕਹਿਣਗੇ ਜੋ ਕਹਿੰਦੇ ਕਿ ਉਹ ਇੱਕ ਦਿਨ ਇੱਥੇ ਹੀ ਚੱਲਿਆ ਸੀ ਟਾਕ ਸ਼ੋ, ਤੇ ਉਹ ਦੱਸ ਰਿਹਾ ਸੀ ਕਿ ਆਦਮੀ ਦੇ 4 ਉਂਗਲੀਆਂ ਕੱਟੀਆਂ ਗਈਆਂ ਸੀ ਔਰ 6 ਦਿਨ ਉਹ ਧੱਕੇ ਖਾਂਦਾ ਫਿਰਿਆ। ਬਿਲਕੁਲ ਜੀ, ਮਹਿੰਦਰ ਸਿੰਘ ਗਰੇਵਾਲ ਦਾ ਰਿਸ਼ਤੇਦਾਰ ਸੀ ਜੀ, ਉਹ ਜਿਹੜੇ ਬਜ਼ੁਰਗ ਸੀ ਜੀ। ਹਾਂ ਬਿਲਕੁਲ। ਤੇ ਉਹ ਦੇਖੋ ਫਿਰ ਹੁਣ ਇਹ ਸੁਣੋ, ਤੇ ਫਿਰ ਇੰਡੀਆ ਵੀ ਚੱਲ ਜਾਓ, ਤੇ ਇੰਡੀਆ ਵੀ ਤੇ ਫਿਰ ਤੁਹਾਨੂੰ ਪਤਾ ਉੱਥੇ ਵੀ ਤੇ ਉਹ ਬੈਠੇ ਨੇ ਜਿਨ੍ਹਾਂ ਨੂੰ ਮਾਲ ਚਾਹੀਦਾ। ਤੇ ਇੱਥੋਂ ਹੁਣ ਲੈ ਕੇ ਉੱਥੇ ਜਾਣ, ਉੱਥੇ ਵੀ ਫਿਰ ਨਾ ਆਰਾਮ ਆਵੇ, ਫਿਰ ਇੱਥੇ ਧੱਕੇ ਖਾਣ। ਇਹ ਤੇ ਬੰਦੇ ਡਾਵਾਂਡੋਲ ਹੋ ਗਏ ਨਾ ਕਿ ਉੱਚੀ ਦੁਕਾਨ ਤੇ ਫਿੱਕਾ ਪਕਵਾਨ ਹੈ। इंसान की अजमत को तलाजू में न तोल, इंसान इस दौर में बेमोल हो गया। कमाल हो गई जी, समा अलग आ गया। बिल्कुल ठीक है। प्रोग्राम ਤੁਹਾਡੇ ਤੱਕ BC ਟਾਇਰ ਤੇ ਕ੍ਰੌਂਪਟਨ ਆਟੋ ਕੇਅਰ ਪਹੁੰਚਾ ਰਹੇ ਨੇ। ਲੈਵਲਿੰਗ ਕਿਟ, ਲਿਫਟ ਕਿਟ, ਟਾਇਰਸ, ਕਸਟਮ ਵੀਲਸ, ਮਕੈਨੀਕਲ ਸਰਵਿਸ ਤੇ ਗਵਰਨਮੈਂਟ ਇੰਸਪੈਕਸ਼ਨ ਫੈਸਿਲਿਟੀ, 3 ਟਨ ਦੇ ਟਰੱਕ, ਟੈਕਸੀ, ਫਾਰਮ ਵਹੀਕਲ, ਖਾਸ ਕੀਮਤਾਂ ਟੈਕਸੀ ਦੇ ਰਿਪੇਅਰ ਲਈ। 604 856 41 31 31 31 276 ਸਟਰੀਟ, BC ਟਾਇਰਸ, ਡੈਲਟਾ, ਸਰੀ, ਕਲੋਵਰਡੇਲ, ਚੌਥੀ ਲੋਕੇਸ਼ਨ ਐਲਡਰ ਗਰੋਵ 'ਚ, 31 31 276 ਸਟਰੀਟ। ਪਿਓਰ ਲਾਈਫ ਫਿਜ਼ੀਓਥੈਰੇਪੀ ਤੇ ਹੈਲਥ ਸੈਂਟਰ, 778 565 91 90। ਤੁਹਾਨੂੰ ਫਿਜ਼ੀਓਥੈਰੇਪਿਸਟ, ਆਕੂਪੰਕਚਰਿਸਟ, ਕਿਨਸੀਓਲੋਜਿਸਟ ਸਾਰੇ ਇਕੱਠੇ ਨੇ। ਅਤੇ ਕਿਸੇ ਵੀ ਲੋਕੇਸ਼ਨ 'ਤੇ ਤੁਸੀਂ ਜਾਣਾ 778 565 91 90 'ਤੇ ਗੱਲ ਕਰ ਲਿਓ। ਅਤੇ ਕਲੋਵਰਡੇਲ ਵਾਲੀ ਨਵੀਂ ਲੋਕੇਸ਼ਨ ਖੁੱਲ੍ਹੀ ਹੈ, ਪਿਓਰ ਲਾਈਫ ਫਿਜ਼ੀਓਥੈਰੇਪੀ, ਅਤੇ ਜਿਹਦੇ ਵਿੱਚ ਤੁਸੀਂ ਆਪਣੇ ਦਰਦ ਰਹਿਤ ਜਦ ਹੋਣਾ ਤਾਂ ਇਹਨਾਂ ਕੋਲ ਜ਼ਰੂਰ ਜਾਓ। ਲਓ ਜੀ, ਹੁਣ ਮੈਂ ਸਮੇਂ ਦੇ ਨਾਲ ਜਿਨ੍ਹਾਂ ਨੂੰ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਲੈ ਰਿਹਾ ਉਸ ਤਰੀਕੇ ਨਾਲ। ਗੁਰਮੀਤ, ਜਸਵੀਰ ਸਿੰਘ ਜੀ, ਲਾਈਨ ਨੰਬਰ 4। ਧੰਨਵਾਦ ਸਰਦਾਰ ਬਹਾਦਰ। ਆ ਗੱਲਾਂ ਸੁਣ ਕੇ ਨਾ ਕਈ ਵਾਰੀ ਉਹ ਮਹਿਸੂਸ ਹੁੰਦਾ ਜੀ ਕਿ ਅਸੀਂ ਬਹੁਤ ਹੀ ਮਤਲਬ ਗਿਰਾਵਟ ਵਾਲੇ ਮੁਲਕ ਦੀ ਸਤਹ ਦੇ ਉੱਤੇ ਆ ਕੇ ਬਹਿ ਗਏ। ਹਰ ਇੱਕ ਮਨੁੱਖ ਨੂੰ ਕਦੇ ਨਾ ਕਦੇ ਕੋਈ ਨਾ ਕੋਈ ਸਮੱਸਿਆ ਤਾਂ ਆਈ ਹੈ, ਪਰ ਇੱਕ ਨਾ ਮੈਨੂੰ ਸਿੰਪਤੀ ਆ। ਮੈਂ ਵੀ 17 ਸਾਲ ਪਹਿਲਾਂ ਮੈਨੂੰ ਡਾਕਟਰ ਨੇ ਕਿਹਾ ਸੀ ਕਿ ਤੈਨੂੰ ਹੁਣ ਸਾਰੀ ਉਮਰ ਗੋਲੀਆਂ ਖਾਣੀਆਂ ਪੈਣੀਆਂ। ਮੈਂ ਕਿਹਾ ਵੀ ਇਹ ਤਾਂ ਬਹੁਤ ਵੱਡੀ ਸਜ਼ਾ। ਸਾਰੀ ਉਮਰ ਦੀ ਗੋਲੀ ਖਾਣੀ ਕੋਈ ਛੋਟੀ ਗੱਲ ਥੋੜ੍ਹੀ ਹੁੰਦੀ, ਤੁਸੀਂ ਲਗਾਤਾਰ ਗੋਲੀ ਖਾਈ ਜਾਓ ਜੀ। ਪਰ ਉਸ ਤੋਂ ਬਾਅਦ ਫਿਰ ਮੈਂ ਕੋਸ਼ਿਸ਼ ਕੀਤੀ ਆਪਣਾ ਆਪ ਨੂੰ ਨੈਚੁਰਲਪੈਥੀ, ਹੋਮੋਪੈਥੀ ਨਾਲ, ਤੇ ਕੁਦਰਤ ਨੇ ਕਿਰਪਾ ਕੀਤੀ ਹੈ ਤੇ ਮੈਂ ਤਾਂ ਬਿਲਕੁਲ ਨਵਾਂ ਕੋਈ ਗੋਲੀ ਨਹੀਂ ਖਾਂਦਾ ਜੀ। ਮੈਂ ਕੁਝ ਕੁ ਗੱਲਾਂ ਕਰਨੀਆਂ ਨੇ ਜਿਹੜੀਆਂ ਅਸੀਂ ਦੇਖੋ, ਅਸੀਂ ਦੁਖੀ ਹੈਗੇ ਆ। ਪੰਜਾਬ 'ਚ ਆਪਣੇ ਲਿਖਿਆ ਹੁੰਦਾ ਵੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਜੀ। ਤੇ ਜੇ ਬੱਸ ਖਰਾਬ ਹੋਵੇ ਤੇ ਸਮਾਨ ਸਾਂਭਣਾ ਬੰਦੇ ਨੂੰ ਪੈਂਦਾ,
ਉਹਨੇ ਤਾਂ ਨਹੀਂ ਸਾਂਭਾਂਗੇ ਤਾਂ ਖਿੜਕੀ ਚੋਂ ਨਿਕਲ ਕੇ ਬਾਹਰ ਡਿੱਗ ਪੂ। ਜਦੋਂ ਹੁਣ ਸਾਡੀ ਇਹ ਮੁਲਕ ਦੀ ਬੱਸ ਜਿਹੜੀ ਹੈ ਇੰਨੀ ਖਟਾਰਾ ਬਣ ਗਈ ਤੇ ਹੁਣ ਅਸੀਂ ਕੰਪਲੇਨ ਕਰਦੇ ਹਾਂ, ਲੇਕਿਨ ਜਿਹੜਾ ਬੰਦਾ ਤਕਲੀਫ 'ਚ ਹੈ ਉਹਦੀ ਫਿਰ ਜ਼ਿੰਮੇਵਾਰੀ ਕਿਵੇਂ ਬਣਾਈਏ ਆਪਾਂ, ਵੀ ਉਹ ਕਿਵੇਂ ਕਰੀਏ। ਮੈਂ ਮਹਿਸੂਸ ਕਰਦਾ ਜੋ ਮੈਂ ਕੀਤਾ ਆਪਣੀ ਲਾਈਫ 'ਚ ਜੀ, ਬਈ ਤੁਸੀਂ ਇੱਕ ਤਾਂ ਇਹ ਯਾਦ ਕਰਨਾ ਸ਼ੁਰੂ ਕਰੋ ਵੀ ਤੁਹਾਨੂੰ ਬਿਮਾਰੀ ਕੀ ਹੈ, ਫਿਰ ਤੁਸੀਂ ਜਿਹੜੀ ਦਵਾਈ ਖਾਂਦੇ ਹੋ ਦਵਾਈ ਹੈ ਕੀ, ਉਹਦਾ ਨਾਂ ਕੀ ਹੈ। ਗੂਗਲ ਬਾਬਾ ਬਿਲਕੁਲ ਦੱਸ ਦਿੰਦਾ ਵੀ ਇਹ ਕਿੰਨੇ ਕੁ ਫਾਇਦੇ ਵਾਲੀ ਹੈ, ਕਿੰਨੇ ਕੁ ਨੁਕਸਾਨ ਵਾਲੀ ਹੈ। ਤੇ ਮੈਂ ਤਾਂ ਬਾਈ ਜੀ ਆਪਣੇ ਆਹ ਦੇਸੀ ਚੀਜ਼ਾਂ, ਨਿੰਮ ਦੇ ਪਾਊਡਰ ਬਣਾ ਕੇ, ਤੁਲਸੀ ਦਾ ਪਾਊਡਰ ਬਣਾ ਕੇ, ਮੇਥੇ ਰਗੜ ਕੇ, ਤੇ ਇਹਨਾਂ ਚੀਜ਼ਾਂ ਨਾਲ ਹੀ ਸੂਤ ਹੋ ਗਿਆ। ਬਹੁਤ ਜ਼ਿਆਦਾ ਵਧੀਆ ਗੱਲ ਹੈ ਜੀ, ਖਾਣਾ ਹੈ ਬਹੁਤ ਵਧੀਆ ਕਰਤਾ ਤੁਸੀਂ। ਬਿਲਕੁਲ, ਮੈਂ ਬੇਨਤੀ ਕਰਦਾ ਵੀ ਦੇਖੋ ਪ੍ਰੋਬਲਮ ਤਾਂ ਹੈ ਕਿ ਜੇ ਡਾਕਟਰ ਸੂਤ ਨਹੀਂ ਕਰਦੇ, ਅਸੀਂ ਬਹੁਤ ਤਕਲੀਫ ਦੇ ਵਿੱਚ ਹਾਂ। ਇਹਦਾ ਮਤਲਬ ਇਹ ਨਹੀਂ, ਹੁਣ ਇੱਕ ਉਦਾਹਰਨ ਮੈਂ ਦੇ ਕੇ ਬੰਦ ਕਰਦਾ ਜੀ। ਅਸੀਂ ਇੱਥੇ ਸਾਰੇ ਕਾਰਾਂ ਰੱਖਦੇ ਹਾਂ, ਜਿਹੜੇ ਬੰਦੇ ਨੇ ਨਵੀਂ ਕਾਰ ਪਹਿਲਾਂ ਲਈ ਹੁੰਦੀ ਆ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦੇ 'ਚ ਨੁਕਸ ਕੀ ਪੈ ਗਿਆ, ਕਿਵੇਂ ਕਿੱਥੋਂ ਠੀਕ ਕਰੂ, ਕਿਹੜੇ ਮਕੈਨਿਕ ਕੋਲ ਜਾਵਾਂ। ਪਰ ਬੰਦਾ ਜੇ ਉਹਨੂੰ ਪਤਾ ਵੀ ਸਵੇਰੇ ਮੈਨੂੰ ਕੋਈ ਕਾਰ ਨਾ ਹੋਈ, ਮੈਂ ਕੰਮ ਤੇ ਨਹੀਂ ਜਾਣਾ, ਉਹ ਰਾਤ ਨੂੰ 15-20 ਨੂੰ ਫੋਨ ਕਰਦਾ ਵੀ ਯਾਰ ਦੱਸੀ ਕਿਹੜਾ ਮਕੈਨਿਕ ਵਧੀਆ। ਅਸੀਂ ਜਾ ਕੇ ਕਾਰ ਠੀਕ ਕਰਾਉਂਦੇ ਹਾਂ, ਕਾਰ ਵਾਲੇ ਨੂੰ ਪੁੱਛਦੇ ਹਾਂ, ਉਹ ਦੱਸਦਾ ਵੀ ਤੇਲ ਐਂ ਚੈੱਕ ਕਰਨਾ, ਹਵਾ ਐਂ ਚੈੱਕ ਕਰਨੀ ਆ। ਮੁੜ ਕੇ ਅਸੀਂ ਉਹਦਾ ਧਿਆਨ ਰੱਖਦੇ ਹਾਂ, ਫਿਰ ਰਾਹ 'ਚ ਘੱਟ ਖੜਦੇ ਹਾਂ। ਬਿਲਕੁਲ ਠੀਕ, ਬਿਲਕੁਲ ਕੁਦਰਤ ਨੇ ਸਾਨੂੰ ਜਿਹੜੀ ਇਹ ਵਾਹੀਕਲ ਦਿੱਤੀ ਆ, ਸਰੀਰ ਦਿੱਤਾ, ਇਹ ਵੀ ਉਸੇ ਹੀ ਪੈਟਰਨ ਤੇ ਚੱਲ ਰਿਹਾ। ਸੋ ਸਾਨੂੰ ਇਸ ਨੂੰ, ਜੇ ਹੁਣ ਮੰਨ ਲਓ ਵੀ ਸਾਡਾ ਮਕੈਨਿਕ ਸਾਨੂੰ ਕੋਈ ਵਧੀਆ ਨਹੀਂ ਮਿਲਿਆ ਤੇ ਇਹਦੀ ਕੋਈ ਦੂਜਾ ਕੇਅਰ ਨਹੀਂ ਕਰਦਾ, ਤੇ ਸਾਡੀ ਜ਼ਿੰਮੇਵਾਰੀ ਆ ਵੀ ਅਸੀਂ ਇਹ ਕਾਰ ਕਿਵੇਂ ਚਲਾਉਣੀ ਆ। ਤੇ ਉਹਦੇ ਲਈ ਤੁਸੀਂ ਉੱਦਮ ਕਰੋ। ਕੁਦਰਤੀ ਜਿਹੜੇ ਆਪਣੇ ਵਰਤਾਰੇ ਨੇ, ਖੁਰਾਕ, ਐਕਸਰਸਾਈਜ਼, ਔਰ ਜਿਹੜੀ ਇਹ ਸਾਡੇ ਕੁਦਰਤੀ ਜਿਹੜੀਆਂ ਚੀਜ਼ਾਂ ਅਸੀਂ ਘਰਾਂ 'ਚ ਆਮ ਵਰਤਦੇ ਹਾਂ, ਅੱਜ ਕੱਲ੍ਹ ਗੂਗਲ ਦੇ ਉੱਤੇ ਬਹੁਤ ਕੁਛ ਵਧੀਆ। ਇਹਦਾ ਨੁਕਸਾਨ ਕੋਈ ਵੀਰਵਾਰ ਨੂੰ ਕਰਦੇ ਆ ਜੀ ਸ਼ੋਅ ਫਿਰ ਦੇਸੀ ਚੀਜ਼ਾਂ ਤੇ, ਵੀਰਵਾਰ ਇਹ ਤੁਸੀਂ ਅੱਗੇ ਮੈਂ ਤੁਹਾਨੂੰ ਬੇਨਤੀ ਕਰਨੀ ਸੀ ਵੀ ਤੁਸੀਂ ਅੱਗੇ ਕਰਦੇ ਹੁੰਦੇ ਸੀ, ਇਹਨੂੰ ਭਾਵੇਂ ਅੱਧਾ ਘੰਟਾ ਕਰੋ ਨਾ ਜੀ। ਵੀਰਵਾਰ ਕਰਦੇ ਆ ਜੀ, ਕਰਦੇ ਆ। ਹਾਂ, ਇਹਦੇ ਨਾਲ ਸ਼ੁਰੂ ਹੋ ਜਾਣਗੇ। ਧੰਨਵਾਦ ਸਰਦਾਰ, ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ। ਇੱਕ ਛੋਟੀ ਜਿਹੀ ਸ਼ਿਕਾਇਤ ਵੀ ਕਰਨੀ ਹੈ ਸਰ। ਹਾਂਜੀ ਕਰ ਦਿਓ। ਉਹ ਇਹ ਆ ਵੀ ਤੁਸੀਂ ਨਾ ਹੁਣ ਆਪਣੇ ਵਿਹੜੇ 'ਚ ਸਫਾਈ ਜ਼ਿਆਦਾ ਕਰਦੇ ਹੋ, ਬਾਹਰ ਜਿਹੜੇ ਬੰਦੇ ਦਰਵਾਜ਼ਾ ਖੜਕਾਉਂਦੇ ਰਹਿੰਦੇ ਨੇ ਉਹਨਾਂ ਲਈ ਕੁੰਡਾ ਨਹੀਂ ਖੋਲਦੇ, ਇੱਧਰ ਵੀ ਧਿਆਨ ਦਿਆ ਕਰੋ। ਓਕੇ ਓਕੇ, ਸਰੀ ਤੋਂ ਬਾਹਰ ਜਾਂਦੇ ਆ। ਠੀਕ ਆ ਜੀ, ਠੀਕ ਆ, ਮਿਹਰਬਾਨੀ। ਜਰਨੈਲ ਸਿੰਘ ਜੀ ਲਾਈਨ ਨੰਬਰ 5। ਕੀ ਕਰਾਂ, ਵਿਹੜਾ ਜਮਾ ਹੀ ਪੱਟਿਆ ਪਿਆ, ਇਹਦਾ ਫਿਕਰ ਬੜਾ ਹੋ ਜਾਂਦਾ। ਜਰਨੈਲ ਸਿੰਘ ਜੀ ਲਾਈਨ ਨੰਬਰ 5। ਹਾਂਜੀ, ਸਤਿ ਸ਼੍ਰੀ ਅਕਾਲ ਜੀ ਗਿੱਲ ਜੀ। ਸਤਿ ਸ਼੍ਰੀ ਅਕਾਲ। ਇੱਕ ਕਾਲਰ ਨੇ ਮੈਂਸ਼ਨ ਕੀਤਾ ਸੀ ਹੋਮੋਪੈਥੀ ਦਾ ਡਾਕਟਰ ਤੁਸੀਂ ਕੋਈ ਕਹਿੰਦੇ ਸੀ ਜੀ, ਉਹਨਾਂ ਦਾ ਨਾਂ ਕੀ ਹੈ ਤੇ ਫੋਨ ਨੰਬਰ ਕੀ ਹੈ? ਮੈਨੂੰ ਫੋਨ ਕਰਿਓ ਜੀ, ਫਿਰ ਤੁਸੀਂ ਪ੍ਰੋਗਰਾਮ ਤੋਂ ਬਾਅਦ ਮੈਂ ਤੁਹਾਨੂੰ ਦੇ ਦਿੰਦਾ। ਡਾਕਟਰ ਹੋਮਿਓਪੈਥ ਦੇ ਨੇ, ਦਿੱਲੀ ਤੋਂ ਆਏ ਹੋਏ ਨੇ, ਪ੍ਰੰਸ਼ੂ ਭਟਨਾਗਰ ਆ ਉਹਨਾਂ ਦਾ ਨਾਂ। ਤੇ ਮੈਂ ਕੋਈ ਨਾ, ਮੈਨੂੰ ਫੋਨ ਕਰ ਲਿਓ ਸੈੱਲ ਫੋਨ ਤੇ ਮੇਰੇ 604 729 1224 ਤੇ। 729 1224 ਜੀ। ਕਿੰਨੇ ਵਜੇ ਕਰਾਂ? ਬਸ ਜੀ 1:30 ਵਜੇ। ਓਕੇ ਜੀ, ਧੰਨਵਾਦ ਜੀ, ਥੈਂਕ ਯੂ। ਇੱਕ ਗੁਪਤ ਕਾਲਰ ਨੇ ਜੀ ਲਾਈਨ ਨੰਬਰ 6। ਗੁਪਤ ਨਹੀਂ ਬੋਲਦੇ ਫਿਰ ਤਾਂ ਧਾਲੀਵਾਲ ਸਾਹਿਬ ਨਾਲ ਗੱਲ ਕਰ ਲੈਣਾ। ਲਾਈਨ ਨੰਬਰ 1। ਹਾਂਜੀ, ਮੈਂ ਧਾਲੀਵਾਲ ਬੋਲਦਾ ਜੀ। ਆਜੋ ਜੀ, ਆਜੋ। ਹਰਜੀਤ ਸਿੰਘ ਜੀ, ਮੈਂ ਤਾਂ ਰਣਜੀਤ ਸਿੰਘ ਤਲਵੰਡੀ ਨੂੰ ਸਰਦਾ ਦੇ ਫੁੱਲ ਭੇਟ ਕਰ ਦਿੰਦੇ ਆ ਆਪਦੇ ਨੂੰ। ਕਰ ਦਿਓ। ਤੇ ਬਈ ਜਿਵੇਂ ਉਹਨਾਂ ਦਾ ਪਰਿਵਾਰ ਬਾਬਾ ਸਾਂਗਾ ਸਿੰਘ ਤੋਂ ਲੈ ਕੇ ਅੱਜ ਤੱਕ ਕਿੰਨੀ ਪੰਥ ਦੀ ਸੇਵਾ ਕੀਤੀ, ਕਾਇਮ ਰਹੇ ਪੂਰੇ। ਬਿਲਕੁਲ। ਉਧਰ ਇਹਨਾਂ ਦਾ ਮੁੱਲਾਪੁਰ ਪਿੰਡ ਸੀ ਤੇ ਆਪਣਾ ਪਿੰਡ ਸੀਗਾ ਭਮੀਪੁਰਾ ਪਾਕਿਸਤਾਨ ਚ। ਬਿਲਕੁਲ ਠੀਕ। ਉਧਰ ਵੀ ਰਾਤ ਨੂੰ ਜਾ ਕੇ ਲੋਕਾਂ ਨੂੰ ਇਕੱਠੇ ਕਰਨਾ, ਬਹੁਤ ਜ਼ਿਆਦਾ ਸੇਵਾ ਕੀਤੀ। ਤੇ ਜਥੇਦਾਰ ਉਹ ਸਾਡੇ ਪਿੰਡ ਵਿਆਹੇ ਸੀਗੇ ਜੀ ਪਹਿਲਾਂ ਸਾਂਗਾ ਸਿੰਘ ਭਮੀਪੁਰੇ। ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਨਾਨਕੇ ਇੱਥੇ ਆ ਤੇ ਫਿਰ ਉਹਨਾਂ ਦਾ ਦੂਜਾ ਵੀ ਵਿਆਹ ਹੋਇਆ ਸੀ। ਤੇ ਬਾਕੀ ਜਥੇਦਾਰ ਤਲਵੰਡੀ ਦਾ ਤਾਂ ਤੁਸੀਂ ਪਤਾ ਹੀ ਆ ਵੀ ਕਿਵੇਂ ਉਹਨਾਂ ਦਾ ਸੁਭਾਅ ਸੀਗਾ, ਤੇ ਕੋਈ ਇਹੋ ਜਿਹੀ ਹੈ ਨਹੀਂ ਸੀਗੀ ਰਿਸ਼ਵਤ ਕੋਈ ਇਸ ਤਰ੍ਹਾਂ। ਬਿਲਕੁਲ ਸੱਚੇ ਸੀ ਬੰਦੇ। ਅਫਸਰ ਵੀ ਡਰਦੇ ਸੀਗੇ ਤੇ ਬਾਕੀ ਬਾਦਲ ਹੋਣੀ ਸਾਰੇ ਡਰਦੇ ਸੀ ਉਹਨਾਂ ਤੋਂ। ਬਿਲਕੁਲ ਜੀ, ਤਾਲੀਆ ਸਾਹਿਬ ਧੰਨਵਾਦ, ਥੈਂਕ ਯੂ। ਤੇ ਕੁਲਵੀਰ ਸਿੰਘ ਸੋਤਾ ਡਾਂਸੀਵਾਲ 778 863 2472। ਤੁਸੀਂ ਜਾਇਦਾਦ ਖਰੀਦਣੀ ਆ, ਵੇਚਣੀ ਆ। ਘਰ ਵੈਸਟ ਨਿਊਟਨ ਦੇ ਵਿੱਚ 2 ਲੱਗੇ ਹੋਏ ਨੇ, ਡੈਲਟਾ 'ਚ 1 ਲੱਗਿਆ ਹੋਇਆ, 2 ਟਾਊਨ ਹਾਊਸ ਜਿਹੜੇ ਨੇ ਇਹ ਵੈਸਟ ਨਿਊਟਨ ਦੇ ਵਿੱਚ ਨੇ, 1 ਟਾਊਨ ਹਾਊਸ ਬਿਲਕੁਲ ਬੇਅਰ ਕ੍ਰੀਕ ਦੇ ਕੋਲ ਹੈ। 778 863 2472। ਇੰਸ਼ੋਰੈਂਸ ਕਰਾ ਕੇ ਦੇਣਗੇ, ਤਜਰਬਾ ਪੂਰਾ ਹੈ,
ਸਾਫ਼ ਗੋਈ ਪੂਰੀ ਹੈ, ਸਿੱਧੀ ਸਪਸ਼ਟ ਗੱਲ ਹੈ। ਓਲਾ ਕੋਈ ਨਹੀਂ, ਕੁਲਵੀਰ ਸਿੰਘ ਸੋਤ ਦਾ ਡਾਂਸੀਵਾਲ ਰੀਲਟਰ ਵੱਡਾ ਨਾਂ ਹੈ, ਵੱਡੇ ਇਨਾਮ ਜਿੱਤੇ ਨੇ 778 863 2472 ਅਤੇ ਡਾਲਰ ਪੰਜਾਬ ਨੂੰ ਰੁਪਈਆਂ 'ਚ ਭੇਜਣੇ ਨੇ ਤਾਂ ਵੀ ਗਗਨ ਸਿੰਘ ਹੈ ਪੰਜਾਬ ਫੋਰੈਕਸ ਤੋਂ। ਬਾਫਰ ਹੋਏ ਰੁਪਈਏ ਡਾਲਰਾਂ 'ਚ ਇੱਥੇ ਲੈ ਕੇ ਆਉਣੇ ਤਾਂ ਵੀ ਗਗਨ ਸਿੰਘ ਹੈ। 604 349 13 13 ਤੁਹਾਡੀ ਅਮਾਨਤ ਪੰਜਾਬ ਪਹੁੰਚਦੀ ਹੈ, ਪੰਜਾਬ ਵਾਲੀ ਅਮਾਨਤ ਇੱਥੇ ਪਹੁੰਚਦੀ ਹੈ। ਬਸ ਇੰਨਾ ਹੀ ਕੰਮ ਹੈ, ਕੋਲ ਨਹੀਂ ਰੱਖਦੇ ਤਾਂ ਹੀ ਚਿਰ ਹੋ ਗਿਆ, ਕੋਈ ਉਲਾਂਭਾ ਨਹੀਂ ਆਇਆ। 604 349 13 13 ਪੰਜਾਬ ਫੋਰੈਕਸ 'ਤੇ ਗੱਲਬਾਤ ਕਰ ਲਿਓ। 88 ਟਰੱਕ ਐਂਡ ਰਿਪੇਅਰ ਢੱਟ ਬ੍ਰਦਰਜ਼ ਦੀ ਵੱਡੀ ਫੈਸਿਲਿਟੀ, ਟਰੱਕਾਂ ਟਰੇਲਾਂ ਦੀ ਰਿਪੇਅਰ ਅਤੇ ਇਲੈਕਟ੍ਰੀਕਲ ਬਾਡੀ ਵਰਕ, ਪੇਂਟ, ਜਨਰਲ ਰਿਪੇਅਰ ਦੇ ਲਈ, ਮੇਨਟੇਨੈਂਸ ਲਈ 604 940 10 80 24 ਘੰਟੇ ਰੋਡ ਸਾਈਡ ਅਸਿਸਟੈਂਸ ਹੈ। ਜਿੱਥੇ ਵੀ ਕਿਤੇ ਟਰੱਕ ਖੜ੍ਹ ਗਿਆ ਇਹਨਾਂ ਦੀ ਵੈਨ ਜਾਂਦੀ ਹੈ, ਸੂਤ ਕਰਕੇ ਸਮਾਰ ਕੇ ਲੈ ਆਉਂਦੇ ਆ। 24 ਘੰਟੇ ਰੋਡ ਸਾਈਡ ਅਸਿਸਟੈਂਸ ਹੈ। 604 940 10 80। ਦਲੀਪ ਸਿੰਘ ਸੰਧੂ ਜੀ, ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ। ਜੀ, ਮੈਂ ਜ਼ਰੂਰ ਕਰਦਾ ਸਾਡੀ ਕਮਿਊਨਿਟੀ ਦੇ ਇਕੱਲੇ ਤੁਸੀਂ ਐਸਾ ਬੰਦੇ ਜੋ ਜਿਹੜਾ ਕਿ ਲੋਕਾਂ ਦਾ ਦਰਦ ਸਮਝਦੇ। ਜੀ ਸੰਧੂ ਸਾਹਿਬ, ਧੰਨਵਾਦ। ਧੰਨਵਾਦ ਜੀ। ਇਹ ਤੇ ਬਣਦਾ। ਦੂਜੀ ਗੱਲ ਇਹ ਆ ਕਿ ਜਿਹੜਾ ਮੈਂ ਹੁਣ ਕੱਲ੍ਹ ਦਾ ਤੁਸੀਂ ਸ਼ੋਅ ਕੀਤਾ, ਮੈਨੂੰ 53 ਈਅਰ ਹੋ ਗਏ ਇੱਥੇ ਕੈਨੇਡਾ 'ਚ ਆਇਆ। ਅੱਛਾ ਜੀ। ਉਦੋਂ ਇਹ ਲੱਗਦਾ ਸੀ ਕੈਨੇਡਾ ਜਿਹੜਾ ਉਹ ਸਵਰਗ ਦੀ ਧਰਤੀ ਆ। ਹੁਣ ਇਹ ਸੁਣੀ ਵੇਖ ਡਰ ਲੱਗਣ ਡਿਆ ਵੀ ਕਾਫੀ ਏਜ ਦੇ ਵਿੱਚ ਵੀ ਹੁਣ ਕੀ ਬਣੂ ਸਾਡਾ। ਜਾਵਾਂਗੇ ਇਹਦੇ ਵਿੱਚ ਮੈਂ ਬਲੇਮ ਕਰਦਾ ਗਵਰਨਮੈਂਟਾਂ ਨੂੰ, ਇਹਦੇ ਵਿੱਚ ਮੈਂ ਬਲੇਮ ਕਰਦਾ ਜਿਹੜੇ ਮੈਂਬਰ ਪਾਰਲੀਮੈਂਟ ਨੇ। ਮੈਂ ਕਈਆਂ ਨਾਲ ਗੱਲ ਕੀਤੀ, ਮੈਂ ਕਿਹਾ ਸਰੀ ਡੁੱਬਦੀ ਜਾ ਰਹੀ ਆ, ਤੁਸੀਂ ਉੱਥੇ ਪਾਰਲੀਮੈਂਟ 'ਚ ਕੋਈ ਨਹੀਂ ਬੋਲਦਾ ਵੇਖਿਆ। ਮੈਂ ਨਹੀਂ ਕੋਈ ਵੇਖਿਆ, ਮੈਂ ਕਦੀ ਨਹੀਂ ਵੇਖਿਆ ਕਿਸੇ ਨੇ ਉੱਠ ਕੇ ਕਿਹਾ ਵੀ ਸਰੀ ਦੀ ਹਾਲਤ ਮਾੜੀ ਆ, ਪੰਜਾਬੀ ਦੀ ਹਾਲਤ ਮਾੜੀ ਆ, ਕੋਈ ਨਹੀਂ ਸੋਚਦਾ। ਇਹ ਤੇ ਹੁਣ ਲੋਕਾਂ ਤੇ ਆ, ਉੱਠ ਕੇ ਹੁਣ ਉਹਨਾਂ ਨੂੰ ਜਿਹੜੇ ਤੁਹਾਡੇ ਡੋਰ ਤੇ ਆਉਣਗੇ, ਮੈਂ ਤੇ ਸਾਰਿਆਂ ਰਿਕੁਐਸਟ ਕਰਦਾ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਤੁਸੀਂ ਕੀਤਾ ਕੀ ਹੈ ਤੇ ਗਾਂਹ ਕੀ ਕਰੋਗੇ, ਤਾਂ ਵੋਟ ਪਾਇਓ। ਬਿਲਕੁਲ ਜੀ ਸੰਧੂ ਸਾਹਿਬ, ਥੈਂਕ ਯੂ, ਧੰਨਵਾਦ। ਗੁਰਮੀਤ ਸਿੰਘ ਜੀ, ਲਾਈਨ ਨੰਬਰ 3। ਹੈਲੋ। ਹਾਂਜੀ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪ੍ਰੋਗਰਾਮ ਸੁਣਦਾ ਹਾਂ ਨਾ, ਤੁਹਾਡੀ ਬੋਲੀ ਕਰਕੇ ਹੈ ਨਾ, ਬੋਲੀ ਬਹੁਤ ਪਿਆਰੀ ਹੈ ਤੁਹਾਡੀ, ਹੈ ਨਾ। ਧੰਨਵਾਦ ਜੀ। ਮੈਨੂੰ ਇੱਕ ਪ੍ਰੋਸਟੇਟ ਦੀ ਪ੍ਰੋਬਲਮ ਪਈ ਸੀ 4-5 ਸਾਲ ਤੋਂ। ਮੈਂ ਬਹੁਤ ਗੇੜੇ ਲਾਏ, ਜਾਣੀ ਕਿ ਸਪੈਸ਼ਲਿਸਟ ਦੇ ਚਲੇ ਗਿਆ, ਕਦੇ ਕਿਤੇ ਗਿਆ ਉਹਦੇ ਕੋਲ ਗਏ, ਫਿਰ ਉਹ ਹਸਪੀਟਲ ਹੈ ਜਿਹਦੇ ਉੱਤੇ ਤੇ ਕੈਮਰਾ ਪਾ ਕੇ ਚੈੱਕ ਕਰਦੇ ਆ। ਫਿਰ ਸਾਲ ਬਾਅਦ ਫਿਰ ਬਣਾ ਦੇ 3-4 ਸਾਲ ਲਗਾ ਤੇ ਮੈਂ ਕਿਹਾ ਮੈਨੂੰ ਸਰਜਰੀ ਕਰਦੇ। ਸਰਜਰੀ ਕਹਿੰਦਾ ਹਾਲੇ ਤੇਰੀ ਹੋਣੀ ਨਹੀਂ। ਤੇ ਬਾਕੀ ਜਿਹੜੇ ਆਪਣੇ ਇਹ ਸੋਸ਼ਲ ਮੀਡੀਆ ਤੇ ਜਿੰਨੇ ਡਾਕਟਰ ਆਉਂਦੇ ਨੇ, ਇਹਨਾਂ ਦਾ ਮੈਂ ਲੱਖ ਰੁਪਏ ਦੀ ਦਵਾਈ ਖਾ ਗਿਆ, ਕਿਸੇ ਨਾਲ ਫਰਕ ਨਹੀਂ ਪਿਆ। ਆਖਰ ਨੂੰ ਮੈਂ ਪਿਛਲੇ ਮਹੀਨੇ ਅਕਤੂਬਰ 10 ਨੂੰ ਮੈਂ ਇੰਡੀਆ ਚਲਾ ਗਿਆ। ਦੁਰਾਹੇ ਤੋਂ 10 ਨੂੰ ਗਿਆ, 12 ਨੂੰ ਮੈਂ ਡਾਕਟਰ ਕੋਲੇ ਚਲਾ ਗਿਆ। ਡਾਕਟਰ ਮੇਰੇ ਟੈਸਟ ਉਦਣੀ ਚੈੱਕ ਕਰਤੇ, ਫਰਾਈਡੇ ਨੂੰ ਕਰੀ ਸੀ, ਟਿਊਜ਼ਡੇ ਨੂੰ ਮੇਰੀ ਸਰਜਰੀ ਕਰਤੀ। 2 ਦਿਨ ਉੱਥੇ ਰੱਖ ਕੇ ਚੌਥੇ ਦਿਨ ਮੈਨੂੰ ਘਰੇ ਭੇਜਦਾ ਉਹਨਾਂ ਨੇ। ਸੂਤ ਹੋ ਗਏ? ਹਾਂ ਜੀ, ਠੀਕ ਆ ਜੀ। ਹਾਂ ਜੀ, ਸਵਾਲ ਖੁੱਲ ਕੇ ਆਉਂਦਾ ਹੈਗਾ। ਜਿਹਨੂੰ ਵੀ ਕੋਈ ਪ੍ਰੋਬਲਮ ਹੈ, ਆ ਦੇਸੀ ਦਵਾਈਆਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਲੱਖ ਰੁਪਏ ਦੀ ਖਾ ਗਿਆ, ਉਨੇ ਪੈਸੇ ਮੇਰੇ ਇੰਡੀਆ ਨਹੀਂ ਲੱਗੇ ਹਨ, ਮੇਰਾ 70,000 ਰੁਪਏ ਲੱਗਿਆ ਸਾਰਾ। ਬਿਲਕੁਲ ਜੀ, ਧੰਨਵਾਦ। ਤੁਸੀਂ ਖੁਸ਼ ਹਾਂ ਮੈਂ, ਤੁਸੀਂ ਠੀਕ ਹੋ ਗਏ। ਕੁਲਦੀਪ ਸਿੰਘ ਜੀ, ਲਾਈਨ ਨੰਬਰ 4। ਬਾਈ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬਾਈ ਜੀ ਤਾਜੀ ਇਹ ਗੱਲ ਲਾਸਟ ਵੀਕ ਦੀ ਆਪਣੇ ਸਰੀ ਮੈਮੋਰੀਅਲ ਦੀ। ਆਪਣੇ ਮੇਰਾ ਖਾਸ ਮਿੱਤਰ ਆ, ਉਹਦੇ ਬਾਪੂ ਨੂੰ ਨਾ ਇੱਕੋ ਦਮ ਡਿੱਗ ਪਏ ਘਰੇ ਬਾਈ ਜੀ। ਅਸੀਂ ਲੈ ਗਏ ਸਰੀ ਮੈਮੋਰੀਅਲ ਹਸਪਤਾਲ ਐਮਰਜੈਂਸੀ 'ਚ, ਤੇ ਉਹ ਆਏ ਸੀਗੇ ਵਿਜ਼ਟਰ ਸੁਪਰਵਾਈਜ਼ਰ ਤੇ ਸੀਗੇ। ਤੇ ਚਲੋ ਜੀ ਉਹਨਾਂ ਨੇ ਟੈਸਟ ਟੁਸਟ ਕਰੇ ਜੀ, ਉਹ ਕਹਿੰਦੇ ਵੀ ਤੁਹਾਡੇ ਢੂਈ ਦੇ ਵਿੱਚ ਨਾ ਪਸ ਪੈ ਗਈ ਆ, ਜ਼ਿਆਦੇ ਆ। ਠੀਕ ਹੈ ਜੀ, ਕੋਈ ਗੱਲ ਨਹੀਂ, ਹਨਾ। ਉਹਨੇ ਸਾਰੇ ਸਕੈਨ ਸਕੂਨ ਕਰ ਲਏ, ਤੇ 1 ਦਿਨ 2 ਦਿਨ 3 ਦਿਨ ਕਹੀ ਹੁਣ ਕਰੋ ਇਹਦਾ ਕੋਈ ਇਲਾਜ, ਸਰਜਰੀ ਕਰੋ। ਤੇ ਕਹਿੰਦੇ ਜੀ ਨਹੀਂ ਹਜੇ ਸਟੇਬਲ ਨਹੀਂ ਕੰਡੀਸ਼ਨ। ਬਾਈ ਜੀ ਐਂ ਕਰਦੇ ਕਰਦੇ ਨਾ 2 ਵੀਕ ਲੰਘ ਗਏ ਜੀ, ਤੇ ਬਜ਼ੁਰਗ ਉਦਾਂ ਠੀਕ ਸੀਗੇ, ਮਤਲਬ ਠੀਕ ਹੋ ਗਏ ਪਹਿਲੇ ਦਿਨ ਨਾਲੋਂ, ਪਰ ਉਹਨਾਂ ਦੇ ਦਰਦ ਬਹੁਤ ਉੱਠੇ। ਅਸੀਂ ਕਿਹਾ ਵੀ ਹੁਣ ਕੀ ਕਰੀਏ, ਹਨਾ। ਫਿਰ ਹਾਰ ਕੇ ਬਾਈ ਜੀ ਅਸੀਂ ਸਲਾਹ ਸਲੂਹ ਕਰਕੇ ਅਸੀਂ ਕਿਹਾ ਬਾਈ ਜੀ ਅਸੀਂ ਤਾਂ ਡਿਸਚਾਰਜ ਕਰਾਉਣਾ, ਪਿੰਡ ਨੂੰ ਭੇਜ ਦਿਓ, ਡਾਕਟਰਾਂ ਨਾਲ ਰਿਪੋਰਟਾਂ। ਹਾਂਜੀ, ਇਹ ਪਹਿਲਾਂ ਤਾਂ ਜੀ ਬਹੁਤ ਇਹਨਾਂ ਨੇ ਟੈਂ ਕਰੀ ਵੀ ਨਹੀਂ ਅਸੀਂ ਛੱਡਣਾ ਨਹੀਂ, ਐ ਨਹੀਂ ਕਰਨਾ, ਜੋ ਬਹੁਤ ਧੱਕਾ ਕਰਿਆ ਨਾ ਬਾਈ ਜੀ, ਵੀ ਅਸੀਂ ਤਾਂ ਬਾਈ ਲੈ ਕੇ ਜਾਣਾ। ਕਹਿੰਦੇ ਰਿਸਕ ਆ, ਸਾਈਨ ਕਰ ਦੋ ਵੀ ਲੈ ਜਾਓ। ਅਸੀਂ ਕਿਹਾ ਜੀ ਬਿਜ਼ਨਸ ਕਲਾਸ ਕਰਾ ਲਈ, ਅਸੀਂ ਲੈ ਕੇ ਜਾਵਾਂਗੇ। ਅਸੀਂ ਬਾਈ ਜੀ ਲੈ ਕੇ ਗਏ ਆ, ਪਹੁੰਚੇ ਆ ਪੋਲੋ ਹਸਪਤਾਲ। ਅੱਜ ਜਿਵੇਂ ਪਹੁੰਚੇ ਆ ਤੇ
24 ਘੰਟਿਆਂ ਬਾਅਦ ਬਾਈ ਜੀ ਉਹਨਾਂ ਨੇ ਸਰਜਰੀ ਕਰਤੀ। 6 ਮਣਕਾਂ 'ਚ ਪੱਸ ਸੀਗੀ, ਇੰਨੀ ਜ਼ਿਆਦਾ ਪੱਸ ਸੀ। ਉਹ ਕਹਿੰਦੇ ਵੀ ਜੇ ਤੁਸੀਂ ਥੋੜੇ ਦਿਨ ਹੋਰ ਕੱਢ ਲੈਂਦੇ ਨਾ ਤਾਂ ਤੁਹਾਡੇ ਮਰੀਜ਼ ਨਾਲ ਕੁਝ ਵੀ ਹੋ ਸਕਦਾ, ਲੱਤ ਵੱਢਣੀ ਪੈ ਸਕਦੀ ਸੀ ਜਾਂ ਕੁਝ ਵੀ ਪੈਰਾਲਾਈਜ਼ ਹੋ ਸਕਦੇ ਸੀ ਸਾਰੀ ਉਮਰ ਲਈ। ਠੀਕ ਹੋ ਗਏ ਬਾਈ ਜੀ। ਹੁਣ ਕੱਲ ਜਰਨਲ ਵਾਰਡ ਸ਼ਿਫਟ ਕਰਿਆ, 2 ਦਿਨ ICU 'ਚ ਸੀਗੇ। ਇੰਡੀਆ ਆਪਣੀ ਨਿੱਤ ਗੱਲ ਹੁੰਦੀ ਹੈ, ਮੇਰਾ ਬ੍ਰਦਰ ਉੱਥੇ ਆ, ਤੇ ਉਹ ਹੁਣ ਜਰਨਲ ਵਾਰਡ 'ਚ 4-5 ਦਿਨ ਰੱਖਣ ਤੇ ਫਿਰ ਛੁੱਟੀ ਦੇਣਗੇ। ਮਤਲਬ ਕਹਿਣ ਦਾ ਭਾਵ ਇਹ ਹਜੇ ਕਹਿੰਦੇ ਸੀ ਅਸੀਂ 6 ਵੀਕ ਹਜੇ ਹੋਰ ਮੋਨੀਟਰ ਕਰਾਂਗੇ, ਹਜੇ ਕੰਡੀਸ਼ਨ ਨਹੀਂ ਹੈਗੀ। ਰਿਸੋਰਸਿਸ ਦੀ ਕਮੀ ਆ, ਰਿਸੋਰਸਿਸ ਦੀ ਕਮੀ ਆ। ਧੰਨਵਾਦ ਕੁਲਦੀਪ ਸਿੰਘ ਜੀ ਸਾਰਿਆਂ ਦਾ। ਜਿਹੜੀ ਗੱਲ ਸੱਚ ਆ ਉਹ ਸੱਚ ਆ, ਤੇ ਸਮਾਂ ਅੱਜ ਇੰਨਾ ਹੀ ਸੀ, 1 ਵੱਜ ਗਿਆ। ਗੱਲ ਠੀਕ ਹੈ ਜਸਵੀਰ ਸਿੰਘ ਹੋਣਾ ਦੀ, ਪਰ ਲੋਕਲ ਇਸ਼ੂ ਜਿਹੜੇ ਨੇ ਉਹ ਇੰਨੇ ਨੇ ਤੇ ਉਹਨਾਂ ਨੂੰ ਮੈਂ ਡਾਇਵਰਟ ਕਰਕੇ ਕੁਛ ਕਰਨਾ ਤਾਂ ਚਾਹੁੰਦਾ। ਇੰਟਰਨੈਸ਼ਨਲ ਵੀ ਕਰੀ ਦੀ ਹੈ ਗੱਲ ਜਿਹੜੀ ਕਦੇ ਵੀ, ਪਰ ਲੋਕਲ ਦੁਖੀ ਨੇ ਲੋਕ। ਇਹਨਾਂ ਦਾ ਹੁਣ ਹੱਲ ਮੇਰੇ ਖਿਆਲ ਲੋਕ ਆਪੇ ਕਰਨਗੇ। ਹੁਣ ਜਿਵੇਂ ਤੁਹਾਨੂੰ ਠੀਕ ਲੱਗੇ, ਮੈਂ ਕੋਈ ਗੱਲ ਤਾਂ ਇਹਦੇ 'ਤੇ ਕਰਨੀ ਨਹੀਂ ਚਾਹੁੰਦਾ, ਪਰ ਮੁਸ਼ਕਿਲ ਜ਼ਰੂਰ ਹੈ। ਗਗਨ ਨਾਲ ਕ੍ਰਿਮੀਨਲ ਡਿਫੈਂਸ ਲਾਇਰ 604 527 47 69 202 ਨੰਬਰ ਜੁੜ 6625 152 ਇਸ ਸਟਰੀਟ 'ਤੇ ਕ੍ਰਿਮੀਨਲ ਚਾਰਜਸ ਲੱਗੇ ਤਾਂ ਗਗਨ ਨਾਹਲ ਦੇ ਨਾਲ ਤੁਸੀਂ ਗੱਲਬਾਤ ਕਰਿਓ। ਕ੍ਰਿਮੀਨਲ ਡਿਫੈਂਸ ਲਾਇਰ ਗਗਨ ਨਾਹਲ। 23 ਸਟੋਰ ਫਰੂਟੀ ਕੈਨਾ ਦੇ BC ਤੇ ਅਲਬਰਟਾ ਦੇ ਵਿੱਚ ਸਾਰਾ ਸਮਾਨ ਤੁਸੀਂ ਉਹਨਾਂ ਤੋਂ ਘਰ ਦਾ ਲੈ ਸਕਦੇ ਹੋ। ਤਾਜ਼ੇ ਫਲ, ਸਬਜ਼ੀਆਂ, ਮਸਾਲੇ, ਦਾਲਾਂ ਅਤੇ ਭਾਂਡਾ ਟੀਂਡਾ ਸਭ ਕੁਛ ਉੱਥੋਂ ਮਿਲਦਾ, ਅਤੇ ਜੜੀਆਂ ਬੂਟੀਆਂ ਵੀ ਸਭ ਮਿਲਦੀਆਂ ਨੇ, ਜਿਹੜੀਆਂ ਕਿਤੋਂ ਨਹੀਂ ਮਿਲਦੀਆਂ। ਸਾਰਾ ਕੁਛ ਉੱਥੋਂ ਮਿਲਦਾ, ਸਾਫ ਸੁਥਰਾ। 23 ਲੋਕੇਸ਼ਨਾਂ ਨੇ BC ਤੇ ਅਲਬਰਟਾ ਸਟੋਰ ਨੇ। ਲਓ ਜੀ, ਇਹ ਸੀ ਪ੍ਰੋਗਰਾਮ ਅੱਜ ਦਾ, ਨਿਬੜ ਗਿਆ। ਅਤੇ ਕੱਲ੍ਹ ਨੂੰ ਫੇਰ ਨਵਾਂ ਅਤੇ ਕਹਾਣੀ ਦਾ ਦਿਨ ਹੈ, ਅਤੇ ਕੱਲ੍ਹ ਨੂੰ ਵਾਪਸ ਆਉਣੇ ਆ ਅਤੇ ਤੁਹਾਡੀ ਸੇਵਾ 'ਚ ਸੁਣਦੇ ਰਹੋ ਸ਼ੇਰੇ ਪੰਜਾਬ। ਮੇਰੇ ਤੋਂ ਬਾਅਦ ਸੁਖੀ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਕੁਝ ਗੱਲਾਂ ਕਰੀਏ ਸੁਖੀ ਦੇ ਨਾਲ।